ਸ਼ੇਰੇ ਪੰਜਾਬ 600 AM ਤੇ ਨਿੱਘਾ ਹਾਰਦਿਕ ਸਵਾਗਤ ਹੈ। ਮੈਂ ਤੁਹਾਡਾ ਮੇਜ਼ਬਾਨ ਹਰਜੀਤ ਸਿੰਘ ਗਿੱਲ ਦਾ ਹਰਜੀਤ ਸਿੰਘ ਗਿੱਲ ਸ਼ੋਅ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। 10:12 ਹੋਏ ਨੇ ਤੇ 14 ਜੁਲਾਈ ਦਾ ਦਿਨ ਹੈ, ਵਰਾ 2023 ਦਾ ਸ਼ੁੱਕਰਵਾਰ ਹੈ, ਯੌਮਲ ਯੁਮਾ ਹੈ ਤੇ 30 ਹੋ ਗਿਆ ਹਾੜ ਨਾਨਕਸ਼ੇ ਸਮਤ 555। ਨਿੱਘਾ ਹਾਰਦਿਕ ਸਵਾਗਤ ਹੈ। ਚੱਲਾਂਗੇ ਪੰਜਾਬ ਨੂੰ, ਦੇਸ਼ ਪੰਜਾਬ ਦੇ ਝਰੋਖੇ ਚੋਂ ਸਰਾ ਨਵਕਿਰਨ ਸਿੰਘ ਪੱਤੀ ਦੇ ਨਾਲ ਕਰਾਂਗੇ ਗੱਲਬਾਤ। ਮਹੀਨਾ ਹੋ ਗਿਆ, ਲਗਭਗ ਮਹੀਨੇ ਤੋਂ ਵੱਧ ਹੋ ਗਿਆ, ਤੁਹਾਡਾ ਸਮਾਂ ਨਹੀਂ ਤੁਹਾਨੂੰ ਮਿਲਿਆ। 11 ਤੋਂ 12 ਵਜੇ ਤੱਕ ਤੁਹਾਡਾ ਸਮਾਂ। ਪਿਛਲੇ 1.5 ਮਹੀਨੇ ਦੇ ਵਿੱਚ ਇੱਥੇ ਦੀਆਂ ਘਟਨਾਵਾਂ, ਦੁਨੀਆ ਦੀਆਂ ਘਟਨਾਵਾਂ, ਕੋਈ ਕਿਸੇ ਵਿਸ਼ੇ ਬਾਰੇ ਗੱਲ ਕਰਨੀ ਤੁਹਾਡਾ ਮਨ ਕਰਦਾ ਹੋਵੇ, ਗੱਲ ਰਹਿ ਗਈ ਹੋਵੇ, ਪਿਛਲੇ ਦਿਨੀ ਕਿਸੇ ਵਿਸ਼ੇ ਤੇ ਗੱਲ ਕਰਨੀ ਹੋਵੇ, ਗੱਲ ਟੁੱਕੀ ਗਈ ਹੋਵੇ ਵਿੱਚ, ਤਾਂ ਉਹਦੇ ਲਈ 604 204 0600 ਤੇ ਤੁਸੀਂ ਗੱਲਬਾਤ ਕਰਨੀ। ਅੱਜ 11 ਤੋਂ 12 ਸਾਲਮ ਹੈ ਤੁਹਾਨੂੰ, ਜਿਵੇਂ ਟਾਂਗਾ ਕੀਤਾ ਸੀ ਨਾ ਸਾਲਮ ਪਿਛਲੇ ਦਿਨੀ ਬੁੱਧਵਾਰ ਨੂੰ, ਇਉਂ ਹੀ ਸਾਲਮ ਕਰਤਾ 11 ਤੋਂ 12 ਤੁਹਾਡਾ। 12 ਤੋਂ 1 ਮੇਰਾ ਪਿੰਡ ਮੇਰੇ ਖੇਤ ਦੇ ਵਿੱਚ ਪੰਜਾਬ ਦੀ ਕੋਈ ਗੱਲਬਾਤ ਕਰਾਂਗੇ, ਇੱਥੇ ਦੀ ਗੱਲਬਾਤ ਕਰਾਂਗੇ। ਗਰਮੀ ਦੇ ਮਹੀਨਿਆਂ ਦੇ ਵਿੱਚ ਕਿਵੇਂ ਚੱਲਦੀ ਹੈ ਗੱਲਬਾਤ, ਕੀ ਹੋ ਰਿਹਾ, ਇਹ ਰੁੱਤ ਦੇ ਵਿੱਚ ਫਰਕ ਕੀ ਪੈਂਦਾ। 604 204 0600 6042040600 ਔਨ ਏਅਰ ਨੰਬਰ ਹੈ ਤੇ 604 729 1224 6047291224 WhatsApp ਤੇ ਟੈਕਸਟ ਲਈ ਨੰਬਰ ਹੈ। 12:05 ਤੇ ਆਸ ਹੈ ਕਿ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਮਿਸਟਰ ਪੀਅਰ ਪੋਲੀਐਵ ਆਉਣਗੇ ਤੇ ਉਹਨਾਂ ਨਾਲ ਗੱਲ ਕਰਕੇ ਥੋੜ੍ਹਾ ਜਿਹਾ ਸਮਾਂ, ਡਿਪੈਂਡ ਕਰਦਾ ਉਹਨਾਂ ਕੋਲ ਸਮਾਂ ਕਿੰਨਾ, ਲਾਈਨਾਂ ਜਦੇ ਖੋਲ ਦੇਣੀਆਂ ਨੇ ਤੁਹਾਡੇ ਸਵਾਲ। 604 204 0600। ਦਿਹਾੜੇ ਵਿੱਚ ਰੂਪ ਬਾਲੇ, ਪੁਆਧ ਵਿੱਚ ਕੂਪ ਬਾਲੇ, ਦੁਆਬੇ ਅੰਬ ਚੂਪ ਬਾਲੇ, ਕੀਮਤਾਂ ਨੇ ਰੈਲੀਆਂ। ਰਾਵੀ ਵਿੱਚ ਚੋਰ ਬਾਲੇ, ਮਾਝੇ ਮੱਲ ਜ਼ੋਰ ਬਾਲੇ, ਬਾਈਏ ਵਿੱਚ ਖੋਰ ਬਾਲੇ, ਅੱਖਾਂ ਰਹਿਣ ਮੈਲੀਆਂ। ਬਾਰ 'ਚ ਬਨੋਟੇ ਬਾਲੇ, ਦੰਦੀ ਲੋਕ ਖੋਟੇ ਬਾਲੇ, ਨੈਚ ਬਹਾਉਣ ਝੋਟੇ ਬਾਲੇ, ਹੈ ਕਰੜ ਪੈਲੀਆਂ। ਥਲੀ 'ਚ ਟੱਪ ਵਾਲੇ, ਲਈਏ ਰਹਿਣ ਸੱਪ ਵਾਲੇ, ਸ਼ਹਿਰ ਗਾਉਣ ਗੱਪ ਵਾਲੇ, ਅਸੀਂ ਸੱਚ ਗੱਲਾਂ ਕਹਿ ਲੀਆਂ। ਜੰਗੀ ਰਾਣੇ ਸ਼ਹਿਰ ਤੇ ਬੰਬੀਹੇ ਕਾਨੂੰਨੀ ਵਾਲੇ, ਰਾਏ ਕੇ ਲੁੱਚੜ ਤੇ ਭੁੱਖੜ ਲੋਕ ਮਾਨਾਂ ਦੇ। ਕਾਲ ਝਰਾਨੀ ਪਿੰਡ ਜੂਏ ਦਾ ਬਣਜ ਵਾਲਾ, ਬੀਦੋ ਵਾਲੀ ਬਾਦਲ ਨਗਰ ਖਾਨਦਾਨਾਂ ਦੇ। ਚੱਕ ਦਾ ਨਾੜ ਪੱਧਰ ਲੋਕ ਜੰਡੀਆਂ ਦੇ, ਲੂਲ ਲਾਲ ਬਾਹੀ ਸੀਨੇ ਗੱਜ ਚੌੜੇ ਜਵਾਨਾਂ ਦੇ। ਬੋਲੀ ਚੱਲ ਸਿਆਣੇ ਲੋਕ ਆਖਦੇ ਗਿੱਦੜ ਵੇ, ਰਜਬ ਅਲੀ ਪਿਓਰੀ ਮਿੱਠੇ ਬੋਲ ਇਨਸਾਨਾਂ ਦੇ। ਖਿਓਲੀ ਜੈਣੇ ਸਹਿਣੇ ਖੇੜੇ ਦੇ ਪਿਆਰ ਖੋਰੇ, ਖਿਆਲੀ ਜੈਣੇ ਸਹਿਣੇ ਖੇੜੇ ਦੇ ਪਿਆਰ ਖੋਰੇ। ਸਿੱਖ ਵਾਲੀ ਹੁੰਦਰੀ ਸ਼ਿਕਾਇਤੀ ਲੋਕ ਲੰਮੀ ਦੇ, ਖੁੱਡੀਆਂ ਜਨਾਨੀਆਂ ਤੜੀ ਰੱਖਣ ਮਾਲਕਾਂ ਤੇ। ਖੁੱਡੀਏ ਜਨਾਨੀਆਂ ਤੜੀ ਰੱਖਣ ਮਾਲਕਾਂ ਤੇ, ਚੰਨੂ ਦੇ ਸ਼ਰਾਬੀ ਨਾ ਫਸਾਦੋ ਥੰਮੇ ਥੰਮੀ ਦੇ। ਰਜਬ ਅਲੀ ਆਦਨੀਏ ਕਹੀਆਂ ਦੀ ਮਸ਼ਹੂਰੀ ਵਾਲੀ, ਝੱਲੀਏ ਨਾ ਨਖਰੇ ਪਤੂਹੀ ਖੇੜੇ ਜੰਮੀ ਦੇ। ਸੰਗਤ ਹਿਸਾਬੀ ਲੋਕ ਜੈ ਸਿੰਘ ਵਡਿਆਈ ਖੋਰ, ਜੋਧਪੁਰ ਝਾਗੜੂ ਜਿਆਦਾ ਗਾੜੂ ਦਾਲਾਂ ਦੇ। ਅਤਰ ਸਿੰਘ ਵਾਲਿਆਂ ਵਿੱਚ ਕੁੱਤਿਆਂ ਦੇ ਸ਼ਿਕਾਰੀ ਵਾਲੇ, ਬਾਜਕ ਮੈਂ ਸ਼ੌਂਕ ਤੂੰਬੇ ਬੀਨ ਕੜਤਾਲਾਂ ਦੇ। ਨੀਤ ਨੰਗ ਬਾਂਡੀ ਲੋਕ ਫੁੱਲੋਂ ਦੇ ਗਿਆਨੀ ਵਾਲੇ, ਨੰਦਗੜ੍ਹ ਰੱਜਿਆ ਗੁਰੂ ਕੇ ਮਾਰੇ ਕਾਲਾਂ ਦੇ। ਧੁੰਨੇ ਕਿਆਂ ਦੇ ਲੋਕ ਬੇਸ਼ਕਲ ਕੁੱਲ ਦੁਨੀਆ ਚੋਂ, ਧੁੰਨੀ ਕਿਆਂ ਦੇ ਲੋਕ ਬੇਸ਼ਕਲ ਕੁੱਲ ਦੁਨੀਆ ਚੋਂ। ਰਜਬ ਅਲੀ ਚੰਗੇ ਖਾਣ ਪੀਣ ਨੂੰ ਮਹਾਲਾਂ ਦੇ। ਨਰੂਆਣੇ ਸਖੀ ਪਿੰਡ ਨਵੇਂ ਪਿੰਡ ਦੇ ਨਰਮ ਵਾਲੇ, ਬਹਿਮਣ ਤੇ ਸੀਬੀਏ ਸ਼ਕੀਨਣ ਜਨਾਨੀਆਂ। ਚੁੱਗਿਆਂ 'ਚ ਵੱਲ ਵਾਲੇ ਚੁੱਕਦੇ ਮੁਕਦਰਾਂ ਨੂੰ, ਬੱਲੂਆਂ ਨੇ ਸੇਠ ਕੁੱਲ ਦੇਸ਼ 'ਚ ਨਿਸ਼ਾਨੀ ਹੈ। ਘੁੱਦੇ ਵਿੱਚ ਗੱਪੀ ਲੋਕ, ਝੁੰਬੇ ਦੇ ਚਹੇਡੀ ਵਾਲੇ, ਬਾਬੂ ਹੁੱਕਾ ਪੀਣ ਤੇ ਮੀਏ ਦੇ ਲਾਉਣ ਭਾਨੀਆਂ। ਤਿਉਣੇ ਲੋਕ ਸੂਰਮੇ ਮਦਦ ਦੇਣ ਡਾਕੂਆਂ ਨੂੰ, ਰਜਬ ਅਲੀ ਲੱਕੜਾ ਚਰਾਉਣ ਮੁਲਤਾਨੀਆਂ। ਤੰਗ ਵਾਲੀ ਲੌਂਗੋਵਾਲ ਨਾਂਗੇ ਫੂਸ ਮੰਡੀ ਦੇ ਕਮਾਊ ਵਾਲੇ, ਗਹਿਰੀ ਲੋਕ ਜ਼ਹਿਰੀ ਤੇ ਘਲੋਟੇ ਜ਼ਿਆਦਾ ਜੱਸੀ ਦੇ। ਕੱਚੀ ਪੁੱਛੋਂ ਭਾਈ ਕੀ ਕਸ਼ਹਿਰਿਆਂ ਤੇ ਜ਼ੋਰ ਬਾਲਾ, ਭਾਗੂ ਦੇ ਸਰੋਤੇ ਉਹ ਰੁੱਖੇ ਜੋ ਲੋਕ ਦੱਸੀ ਤੇ। ਬੀਬੀ ਵਾਲੇ ਬਾਲਾ ਦੁੱਧ ਵੇਚਦੇ ਬਾਜ਼ਾਰ ਵਿੱਚ, ਸ਼ਮੀਰ ਵਾਲੇ ਵੈਲਾਂ ਦਾ ਪਿਆਕ ਮਹਿਣੇ ਲੱਸੀ ਦੇ। ਰਜਬ ਅਲੀ ਸੱਤ ਲੈਣਾ ਪੈਂਦੀਆਂ ਬਠਿੰਡੇ ਵਿੱਚ, ਰੌਣਕ ਜ਼ਿਆਦਾ ਜਿਉਂ ਭੰਬੋਰ ਸ਼ਹਿਰ ਸੱਚੀ ਦੇ।
ਰਜ਼ਬ ਅਲੀ ਸੱਤ ਲੈਣਾ ਪੈਂਦੀਆਂ ਬਠਿੰਡੇ ਵਿੱਚ ਰੌਣਕ ਜ਼ਿਆਦਾ ਜਿਉਂ ਭੰਬੋਰ ਸ਼ਹਿਰ ਸੱਸੀ ਦੇ। ਇਉਂ ਲਿਖਦੇ ਨੇ ਸਥਾਨ ਤੇ ਵਿਸ਼ੇਸ਼ਤਾ ਦੇ ਕਵਿਤ ਨੇ ਇਹ ਬਾਬੂ ਰਜਬ ਅਲੀ ਜੀ। ਚੱਲੀਏ ਜੀ ਪੰਜਾਬ ਨੂੰ, ਦੇਸ਼ ਪੰਜਾਬ ਦੇ ਝਰੋਖੇ ਚੋਂ ਸਰਦਾਰ ਨਵਕਿਰਨ ਸਿੰਘ ਪੱਤੀ ਉਹਨਾਂ ਨਾਲ ਕਰਾਂਗੇ ਗੱਲਬਾਤ। ਸਰਦਾਰ ਨਵਕਿਰਨ ਸਿੰਘ ਪੱਤੀ ਜੀ, ਸਵਾਗਤ ਹੈ, ਸਤਿ ਸ੍ਰੀ ਅਕਾਲ। ਵੱਲੋਂ ਵੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ। ਅੱਛਾ ਜੀ, ਹੜ੍ਹਾਂ ਦੀ ਸਥਿਤੀ ਕੀ ਹੈ? ਫੋਟੋਆਂ ਵਾਲਾ ਕੰਮ ਬਾਹਲਾ ਚੱਲਿਆ ਇਹਨਾਂ ਨੂੰ, ਰਾਜਨੀਤਿਕ ਬੰਦਿਆਂ ਨੂੰ ਇਉਂ ਕਿਉਂ ਨਹੀਂ ਸੋਝੀ ਆਉਂਦੀ ਵੀ ਯਾਰ ਜਿਹੜੀਆਂ ਫੋਟੋਆਂ ਖਿਚਾਉਂਦੇ ਹੋ ਤੁਸੀਂ, ਇਹ ਪਤਾ ਲੱਗਦਾ ਵੀ ਫੋਟੋ ਖਿਚਾਈ ਹੈ। ਹੜ੍ਹਾਂ 'ਚ ਤਾਂ ਲੋਕ ਔਖੇ ਨੇ ਤੇ ਤੁਸੀਂ ਫੋਟੋਆਂ ਖਿਚਾਈ ਤੁਰੇ ਜਾਂਦੇ ਹੋ। ਗਿੱਲ ਸਾਹਿਬ, ਲੋਕ ਅੱਕੇ ਪਏ ਨੇ ਇਹਨਾਂ ਤੋਂ। ਅਸਲ ਦੇ ਵਿੱਚ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਆ ਜਿਹੜੀ ਲਗਾਤਾਰ ਵੱਧ ਰਹੀ ਹੈ। ਪੰਜਾਬ 'ਚ ਨੁਕਸਾਨ ਬਹੁਤ ਹੋ ਗਿਆ, ਭਾਵੇਂ ਪੰਜਾਬ ਦੇ ਇੱਕ ਹਿੱਸੇ ਦੇ ਵਿੱਚ ਹੀ ਇਹਦੀ ਮਾਰ ਹੈ, ਕਿਉਂਕਿ ਪੰਜਾਬ 'ਚ ਮੈਂ ਹਰ ਰੋਜ਼ ਕਲੀਅਰ ਕਰਦਾ ਮੀਂਹ ਨਹੀਂ ਪਏ ਉਸ ਰੂਪ ਦੇ। ਪੰਜਾਬ ਕਰਕੇ ਹੜ੍ਹ ਨਹੀਂ ਹਨ, ਇਹ ਹਿਮਾਚਲ ਕਨੀਓ ਪਾਣੀ ਆਇਆ ਔਰ ਪੁਆਧ ਦੇ ਇਲਾਕੇ ਦੇ ਵਿੱਚ ਸਤਲੁਜ ਦੇ ਨੇੜਲੇ, ਬਿਆਸ ਦੇ ਨੇੜਲੇ ਤੇ ਬਾਕੀ ਜਿਹੜੇ ਟੁੱਟ ਰਹੇ ਨੇ ਘੱਗਰ ਵਗੈਰਾ। ਇਹਦੇ 'ਚ ਜਿਹੜਾ ਸਭ ਤੋਂ ਵੱਡਾ ਕਾਰਨ ਗਿੱਲ ਸਾਹਿਬ ਇਹ ਹੈ, ਦੇਖੋ ਜੇ ਨਹਿਰਾਂ, ਸੂਇਆਂ, ਕੱਸੀਆਂ, ਡਰੇਨਾਂ, ਦਰਿਆਵਾਂ ਦੇ ਕੰਢੇ ਮਜ਼ਬੂਤ ਹੁੰਦੇ, ਉਹਨਾਂ ਦੇ ਕਿਨਾਰੇ ਮਜ਼ਬੂਤ ਹੁੰਦੇ, ਮਿੱਟੀ ਲਾਈ ਹੁੰਦੀ JCB ਮਸ਼ੀਨਾਂ ਦੇ ਨਾਲ, ਤਾਂ ਅੱਜ ਇਹ ਦਿਨ ਨਾ ਦੇਖਣੇ ਪੈਂਦੇ। ਇਹ ਜਿਹੜਾ ਹੜ੍ਹ ਆਏ ਨੇ ਪੰਜਾਬ ਦੇ ਵਿੱਚ, ਪਾਣੀ ਆਇਆ ਪੰਜਾਬ 'ਚ ਗਲ-ਗਲ ਤੱਕ 6-6 ਫੁੱਟ ਤੱਕ ਥਾਵਾਂ ਦੇ ਉੱਤੇ ਪਾਣੀ ਭਰਿਆ, ਉਹਦੇ ਲਈ ਕੁਦਰਤੀ ਆਫਤ ਨਹੀਂ ਹੈ, ਨਾ ਇਹ ਰੱਬ ਦਾ ਕਹਿਰ ਹੈ। ਇਹ ਅਸਲ ਦੇ ਵਿੱਚ ਸਰਕਾਰਾਂ ਦੀ ਨਲਾਇਕੀ ਹੈ, ਇਸ ਸਿਸਟਮ ਦੀ ਨਾਕਾਮੀ ਹੈ ਜਿਹਦੇ ਕਰਕੇ ਪਾਣੀ ਆਇਆ। ਔਰ ਤੁਸੀਂ ਦੇਖੋ ਕਿ ਜਿਹੜੇ ਲੋਕਾਂ ਦੀ ਇਹ ਨਾਕਾਮੀ ਕਰਕੇ ਪਾਣੀ ਆਇਆ, ਉਹ ਅੱਜ ਮੋਬਾਈਲ ਲੈ ਕੇ ਫੋਟੋਆਂ ਖਿੱਚ ਕੇ ਫੋਟੋ ਸੈਸ਼ਨ ਚੱਲ ਰਹੇ ਨੇ। ਮੈਂ ਤਾਂ ਹੈਰਾਨ ਹੈ। ਚੰਗੀਆਂ ਪੱਗਾਂ ਬੰਨ੍ਹ ਕੇ, ਮਤਲਬ ਚੰਗਾ ਜਿਹੜਾ ਗਿੱਲ ਸਾਹਿਬ ਕੱਪੜੇ ਪਾ ਕੇ ਥੱਲਿਓਂ 5-5 ਫੁੱਟ ਪਾਣੀ ਦੇ ਵਿੱਚ ਵੜ ਜਾਂਦੇ ਨੇ ਔਰ ਉੱਥੋਂ ਕਹਿੰਦੇ ਨੇ ਵੀ ਲੈ ਵੀ ਹੁਣ ਖਿੱਚ ਫੋਟੋ। ਆ ਕੈਪਟਨ ਅਮਰਿੰਦਰ ਸਿੰਘ ਦੀ ਧੀ ਇਸ ਕਰਕੇ ਚੇਤਨ ਸਿੰਘ ਜੌੜਾ ਮਾਜਰਾ ਨਾਲ ਲੜੀ ਸੀ, ਕਿਸ਼ਤੀ ਮੈਨੂੰ ਦੇ, ਮੈਂ ਸੇਵਾ ਕਰਨੀ ਆ। ਤਾਂ ਅੱਜ ਤੱਕ ਕਿੰਨੀ ਕੁ ਸੇਵਾ ਕੀਤੀ ਉਹ ਮਤਲਬ ਲੋਕਾਂ ਦੇ ਸਾਹਮਣੇ ਆ। ਉਦੋਂ ਬਾਅਦ ਰੱਖ ਕੇ ਸਿਰ ਤੇ 5-7 ਬੋਤਲਾਂ ਪਾਣੀ ਦੀਆਂ, ਮਤਲਬ ਉਹ ਸੈਸ਼ਨ ਚੱਲ ਪਿਆ। ਸੁਖਬੀਰ ਬਾਦਲ ਮਤਲਬ ਉਹਨੂੰ ਇਹ ਨਹੀਂ ਪਤਾ ਲੱਗ ਰਿਹਾ, ਪਟਿਆਲੇ ਜ਼ਿਲ੍ਹੇ ਦੇ ਵਿੱਚ ਜਿੱਥੇ ਘੱਗਰ ਟੁੱਟਿਆ ਉੱਥੇ ਜਾ ਕੇ ਸੁਖਬੀਰ ਬਾਦਲ ਕਹਿੰਦਾ ਵੀ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਬਾਹਲਾ ਔਖਾ ਵੇ ਬਾਈ ਦਾ ਤਾਂ। ਮਤਲਬ ਇਹੀ ਹਾਲਤ ਆ ਜਿਹੜੀ ਆ। ਦੇਵਮਾਨ ਤਾਂ ਇੰਨਾ ਮਸ਼ਹੂਰ ਹੋ ਗਿਆ ਵੀ ਉਹਦੇ ਨਾਲ ਤਾਂ ਮਤਲਬ ਕਿਤੇ ਉਹ ਹਰੀ ਬੂਟੀ ਚੱਕ ਕੇ ਫੋਟੋ ਖਿਚਾ ਰਿਹਾ, ਕਿਤੇ ਉਹ ਐਂ ਝਾਕਦਾ ਮੱਥੇ ਤੇ ਹੱਥ ਰੱਖ ਕੇ, ਕਿਤੇ ਉਹ ਮਤਲਬ ਝੋਨੇ 'ਚ ਬੜਿਆ ਖੜਾ ਫੋਟੋ ਸੈਸ਼ਨ ਕਰਨ ਨੂੰ। ਉਹਦੀ ਤਾਂ ਉਹ ਨੌਬਤ ਆ ਵੀ ਉਹਨੂੰ ਤਾਂ ਪੁਲਿਸ ਵਾਲੇ ਕੱਲ ਫੜ ਕੇ ਲਗਾਏ ਵੀ ਆ ਜਾਓ MLA ਸਾਹਿਬ ਨਿਕਲਿਆ, ਉਹ ਇੱਥੇ ਲੋਕ ਅੱਕੇ ਖੜੇ ਆ। ਤਾਂ ਇਹ ਜਿਹੜੀ ਹਾਲਤ ਬਣੀ ਆ, ਹਾਲਤ ਗਿੱਲ ਸਾਹਿਬ ਪੰਜਾਬ ਦੀ ਜਿਹੜੀ ਪ੍ਰੈਕਟੀਕਲੀ ਇਹ ਹੈ, ਸੈਂਕੜੇ ਪਿੰਡਾਂ 'ਚ ਤਬਾਹੀ ਮੱਚੀ ਹੈ। ਹੁਣ ਤੱਕ 300 ਤੋਂ ਵੱਧ ਮਕਾਨ ਡਿੱਗ ਚੁੱਕੇ ਨੇ, 15 ਤੋਂ ਵੱਧ ਮੌਤਾਂ ਹੋ ਚੁੱਕੀਆਂ ਨੇ। ਪੋਲਟਰੀ ਫਾਰਮਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਸਭ ਤੋਂ ਵੱਧ ਨੁਕਸਾਨ ਲੋਹੀਆਂ ਬਲਾਕ ਦੇ ਵਿੱਚ ਜਿਹੜਾ ਉਹ ਨਜ਼ਰ ਆ ਰਿਹਾ ਪਿਛਲੇ 2 ਦਿਨਾਂ ਤੋਂ। ਜਲੰਧਰ ਜ਼ਿਲ੍ਹੇ ਦੇ ਬਲਾਕ ਲੋਹੀਆਂ ਦੇ ਵਿੱਚ ਸਤਲੁਜ ਦਰਿਆ ਦਾ ਧੁੱਸੀ ਬੰਨ੍ਹ ਟੁੱਟਣ ਦੇ ਕਰਕੇ ਭਾਰੀ ਨੁਕਸਾਨ ਹੋਇਆ। 25 ਸਰਕਾਰੀ ਸਕੂਲ ਜਿਹੜੇ ਨੇ ਉਹ ਪਾਣੀ 'ਚ ਡੁੱਬ ਗਏ। 25 ਪਿੰਡ ਨੇ ਜਿਹੜੇ ਉੱਥੇ ਪਾਣੀ ਭਰਿਆ ਪਿਆ, 8-8 ਫੁੱਟ ਪਾਣੀ ਖੜਾ ਹੈ ਲੋਹੀਆਂ ਦੇ ਨੇੜੇ ਤੇੜੇ। ਔਰ ਇਹ ਹਾਲਤ ਆ ਕਿ ਜਿਹੜੀ ਉੱਥੇ ਬਣੀ ਹੋਈ ਆ। ਇਹ ਤੋਂ ਇਲਾਵਾ ਪਿੰਡ ਮੁੰਡੀ ਚੌਲੀਆਂ, ਮੰਡਾਲਾ, ਛੰਨਾ, ਨਵਾਂ ਪਿੰਡ, ਗਿੱਦੜ ਪਿੰਡੀ ਤੇ ਮਹਾਰਾਜ ਵਾਲਾ, ਇੱਥੇ ਵੀ ਪਾਣੀ ਭਰਿਆ। ਗਿੱਦੜ ਪਿੰਡੀ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਭਰਿਆ ਹੈਗਾ। ਔਰ ਘੱਗਰ ਦੀ ਮਾਰ ਜਿਹੜੀ ਇੱਧਰ ਪਈ ਆ ਸੰਗਰੂਰ ਪਟਿਆਲਾ ਏਰੀਏ ਦੇ ਵਿੱਚ, ਉੱਥੇ ਪੰਜਾਬ ਹਰਿਆਣਾ ਹੱਦ ਤੇ ਪੈਂਦੇ ਜਿਹੜਾ ਖਨੌਰੀ ਪੈਂਦਾ, ਖਨੌਰੀ ਵਾਲਾ ਬਾਰਡਰ ਵੀ ਬੜਾ ਮਸ਼ਹੂਰ ਹੈ। ਖਨੌਰੀ ਏਰੀਏ ਦੇ ਵਿੱਚ ਪਾਣੀ ਨੇ ਬਹੁਤ ਮਾਰ ਪਾਈ ਆ। ਉੱਥੇ ਝੋਨੇ ਕਰਕੇ ਹੋਰ ਬਹੁਤ ਨੁਕਸਾਨ ਹੈਗਾ ਜਿਹੜਾ ਉਹ ਪਾਣੀ ਦੇ ਕਰਕੇ ਹੋਇਆ। ਇੱਧਰ ਸਰਹੱਦ ਚੋਂ ਦੇ ਵਿੱਚ ਵੀ ਜਿਹੜਾ ਪਾਣੀ ਆਉਣ ਕਰਕੇ ਸਨਾਮ ਸੰਗਰੂਰ ਮਾਰਗ ਬੰਦ ਹੋਇਆ ਹੈਗਾ। ਔਰ ਇਹ ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ ਹੈਗਾ ਜਿਹੜਾ ਉਹ 1632 ਫੁੱਟ ਤੋਂ ਉੱਤੇ ਗਿਆ ਹੈਗਾ। ਤਾਂ ਇਹ ਹਾਲਤ ਹੈ ਜਿਹੜੀ ਉਹ ਬਣੀ ਹੈ। ਇੱਧਰ ਰਾਹਤ ਕਾਰਜਾਂ ਦੇ ਵਿੱਚ ਲੋਕ ਲੱਗੇ ਹੋਏ ਨੇ। ਔਰ ਟਾਂਗਰੀ ਨਦੀ ਦਾ ਪਾੜ ਪੂਰਨ ਗਿਆ। ਇੱਕ ਨੌਜਵਾਨ ਆ ਜਿਹੜਾ ਦੇਵੀਗੜ੍ਹ ਦੇ ਨੇੜੇ ਖਤੌਲੀ ਪਿੰਡ ਦਾ, ਉਹ ਸ਼ਾਮ ਨੂੰ ਜਿਹੜਾ ਹੈਗਾ ਪਾਣੀ ਦੇ ਵਿੱਚ ਰੁੜ ਗਿਆ। ਇੱਕ ਖੇਤਾਂ ਦੇ ਵਿੱਚ ਗੇੜਾ ਮਾਰਨ ਗਿਆ ਸੀਗਾ ਰਿਟਾਇਰਡ ਸਬ ਇੰਸਪੈਕਟਰ ਪੁਲਿਸ ਦਾ, ਪਾਤੜਾ ਨੇੜੇ ਜੋਗੇਵਾਲ 'ਚ, ਉਹ ਵੀ ਪਾਣੀ ਦੇ ਵਿੱਚ ਘੱਗਰ ਦੇ ਵਿੱਚ ਰੁੜ ਗਿਆ।
ਹਸੈਨੀ ਵਾਲਾ ਦੇ ਗੱਟੀ ਰਾਜੋ ਦਾ ਜਿਹੜਾ ਪੁਲ ਹੈਗਾ ਉਹ ਟੁੱਟ ਗਿਆ ਔਰ ਸ਼ਹਿਰ ਦੇ ਨਾਲੋਂ 2 ਦਰਜਨ ਪਿੰਡਾਂ ਦਾ ਜਿਹੜਾ ਸੰਪਰਕ ਆ ਫਿਰੋਜ਼ਪੁਰ ਦੇ ਨਾਲੋਂ ਟੁੱਟ ਗਿਆ। ਫੌਜ ਦੇ ਵੱਲੋਂ ਕਈ ਸਾਲ ਪਹਿਲਾਂ ਇਹ ਪੁਲ ਬਣਾਇਆ ਗਿਆ ਸੀ। ਉੱਥੇ ਵੀ ਹਾਲਤ ਹੈਗੀ ਜਿਹੜੀ ਉਹ ਕਾਫੀ ਏਦਾਂ ਦੀ ਬਣੀ ਹੋਈ ਹੈ। ਸ਼ਾਹਕੋਟ ਏਰੀਏ ਦੇ ਵਿੱਚ ਤਾਂ ਹਾਲਤ ਇਹ ਹੈ ਕਿ ਇੱਕ ਪਿੰਡ ਦੇ ਵਿੱਚ ਗਿੱਲ ਸਾਹਿਬ ਕਿਸੇ ਦੀ ਡੈਥ ਹੋ ਗਈ, ਸੰਸਕਾਰ ਕਰਨਾ ਸੀ, ਸ਼ਮਸ਼ਾਨ ਘਾਟ ਦੇ ਵਿੱਚ 6-6 ਫੁੱਟ ਪਾਣੀ ਫਿਰਦਾ ਸੀ। ਸੜਕ ਦਾ ਕਿਨਾਰਾ ਦੇਖ ਕੇ ਕਿਤੇ ਉੱਚਾ ਥਾਂ ਜਿਹੜਾ ਸੜਕ ਕੰਢੇ ਦੇ ਉੱਤੇ ਸੰਸਕਾਰ ਆ ਜਿਹੜਾ ਉਹ ਕੀਤਾ ਗਾ। ਸੋ ਇਹ ਹਾਲਤ ਹੈ। ਇਹ ਹਾਲਤ ਦੇ ਵਿੱਚ ਸਥਿਤੀ ਹੈਗੀ ਜਿਹੜੀ ਉਹ ਕੁਦਰਤੀ ਆਫਤ ਵਾਲੀ ਹੈ ਔਰ ਜਿਨ੍ਹਾਂ ਨੇ ਇਸ਼ਤਿਹਾਰਾਂ ਦੇ ਉੱਤੇ ਪੈਸੇ ਖਰਚੇ, ਅਕਾਲੀਆਂ ਨੇ ਵੀ, ਕਾਂਗਰਸੀਆਂ ਨੇ ਵੀ ਤੇ ਹੁਣ ਆਮ ਵਾਲਿਆਂ ਨੇ ਵੀ, ਉਹ ਇਸ਼ਤਿਹਾਰਾਂ ਤੇ ਪੈਸੇ ਖਰਚਣ ਦੀ ਬਜਾਏ ਜੇ ਕਿਤੇ ਡਰੇਨਾਂ ਸਾਫ਼ ਕਰਾ ਲੈਂਦੇ ਨਾ, ਜਿਹੜੇ ਬਰਸਾਤੀ ਨਾਲੇ ਹੁੰਦੇ ਨੇ ਉਹ ਸਾਫ਼ ਕਰਾ ਲੈਂਦੇ ਤਾਂ ਵੀ ਆਹ ਹਾਲਤ ਨਾ ਬਣਦੀ। ਕਿਸਾਨਾਂ ਦਾ ਠੀਕ ਆ, ਥੋੜਾ ਬਹੁਤਾ ਲਾਲਚ ਦੇ ਵਿੱਚ ਮਤਲਬ ਸੂਇਆਂ ਦੇ, ਕੱਤੀਆਂ ਦੇ ਜਾਂ ਡਰੇਨਾਂ ਦੇ ਜਿਹੜੇ ਕਿਨਾਰੇ ਨੇ, ਕੰਢੇ ਨੇ, ਉਹ ਲਾ ਲਏ ਆਪਦੇ ਖੇਤਾਂ ਦੇ ਵਿੱਚ, ਉੱਥੋਂ ਪਾਣੀ ਜਿਹੜਾ ਉਹ ਟੁੱਟ ਜਾਂਦਾ ਹੈ। ਲੇਕਿਨ ਸਰਕਾਰ ਦੀ ਵੀ ਨਲਾਇਕੀ ਤਾਂ ਹੈ ਨਾ, ਜੇ ਅਸੀਂ ਮਸ਼ੀਨਾਂ ਲਾਈਆਂ ਹੁੰਦੀਆਂ, ਮਨਰੇਗਾ ਮਜ਼ਦੂਰ ਲਾਏ ਹੁੰਦੇ, ਇਸ ਪਾਸੇ ਧਿਆਨ ਦਿੱਤਾ ਹੁੰਦਾ ਤਾਂ ਅੱਜ ਇਹ ਨੌਬਤ ਨਾ ਆਉਂਦੀ। ਤਾਂ ਪਿਛਲੇ ਸਮਿਆਂ ਤੋਂ ਇਹ ਸਥਿਤੀ ਹੈਗੀ ਜਿਹੜੀ ਉਹ ਬਣੀ ਹੋਈ ਆ। ਪਰ ਇੱਕ ਗੱਲ ਜਿਹੜੀ ਸਭ ਤੋਂ ਪੋਜ਼ਿਟਿਵ ਗਿੱਲ ਸਾਹਿਬ ਨਜ਼ਰ ਆ ਰਹੀ ਹੈ, ਜਿਹੜੇ ਪੰਜਾਬ ਦੀ ਜਵਾਨੀ ਨੂੰ ਕਹਿੰਦੇ ਨਾ ਨਸ਼ਿਆਂ 'ਚ ਰੁੜ ਗਈ ਜੀ, ਇਹ ਤਾਂ ਉੜਦਾ ਪੰਜਾਬ ਹੋ ਗਿਆ ਜੀ, ਇਹ ਤਾਂ ਮਾਰੇ ਗਏ ਜੀ, ਇਹ ਤਾਂ ਕਿਸੇ ਜੋਗੇ ਹੈ ਹੀ ਨਹੀਂ। ਅੱਜ ਉਹ ਪੰਜਾਬ ਦੇ ਨੌਜਵਾਨ ਜਿੱਥੇ ਹੜ੍ਹ ਨਹੀਂ ਆਏ, ਸਾਡੇ ਏਰੀਏ 'ਚ ਨਹੀਂ ਆਏ, ਪਾਣੀ ਨਹੀਂ ਭਰਿਆ, ਟਰੈਕਟਰ ਲੈ ਕੇ ਪਿੰਡਾਂ ਦੇ ਵਿੱਚ ਗਲੀਓ ਗਲੀ ਫਿਰਦੇ ਨੇ, ਭਾਈ ਦੇ ਦਿਓ ਰਾਸ਼ਨ, ਕਣਕ ਦੇ ਦਿਓ। ਕੋਈ ਤੂੜੀ ਦੀ ਟਰਾਲੀ ਭਰੀ ਜਾਂਦਾ ਉਧਰ ਨੂੰ ਹੜਾਂ ਵਾਲੇ ਪਾਸੇ ਨੂੰ, ਕੋਈ ਜਿਹੜਾ ਉਹ ਚਰੀ ਦੀ ਭਰੀ ਜਾਂਦਾ, ਕੋਈ ਰਾਸ਼ਨ ਦੀ ਟਰਾਲੀ ਭਰੀ ਜਾਂਦਾ, ਕੋਈ ਪਾਣੀ ਦੀਆਂ ਬੋਤਲਾਂ ਦੀ ਟਰਾਲੀ ਭਰੀ ਜਾਂਦਾ। ਇਹ ਜਿਹੜਾ ਪੰਜਾਬ ਦੀ ਤਸਵੀਰ ਅੱਜ ਦਿਸ ਰਹੀ ਹੈ, ਪੰਜਾਬ ਦੀ ਜਵਾਨੀ ਆਪ ਬੰਨ ਲਾ ਰਹੀ ਹੈ, ਜਿੱਥੇ ਟੁੱਟ ਰਹੀਆਂ ਨੇ ਡਰੇਨਾਂ, ਜਿੱਥੇ ਟੁੱਟ ਰਹੇ ਨੇ ਦਰਿਆਵਾਂ ਦੇ ਬੰਨ, ਔਰ ਉੱਥੇ ਸਰਕਾਰ ਕਿਤੇ ਨਜ਼ਰ ਨਹੀਂ ਆਉਂਦੀ। ਦੇਖੋ ਮੈਂ ਸਾਫ਼ ਕਹਿਣਾ, ਸਰਕਾਰ ਦਾ ਕੰਮ ਫੋਟੋਆਂ ਖਿਚਾਉਣਾ ਨਹੀਂ ਹੁੰਦਾ, ਜਾ ਕੇ ਲੋਕਾਂ ਦੇ ਵਿੱਚ ਮਤਲਬ ਮੁੱਖ ਮੰਤਰੀ ਸਾਹਿਬ ਪਾਣੀ 'ਚ ਤੁਰੇ ਫਿਰਦੇ ਨੇ, ਉਹਨਾਂ ਦਾ ਕੰਮ ਪਾਣੀ 'ਚ ਤੁਰਨਾ ਥੋੜ੍ਹੀ ਆ। ਮੀਟਿੰਗਾਂ ਕਰਨ, ਅਫਸਰਸ਼ਾਹੀ ਨੂੰ ਮਤਲਬ ਸੰਗਠਿਤ ਕਰਨ, ਉਹ ਤਾਂ ਮੈਨੇਜ ਕਰਨ ਪਿੱਛੇ ਰਹਿ ਕੇ ਵੀ ਚਲੋ ਜੀ ਉੱਥੇ। ਮਤਲਬ ਸਰਕਾਰ ਨਹੀਂ ਪਹੁੰਚ ਰਹੀ, ਲੋਕ ਆਪਣੇ ਪੱਧਰ ਦੇ ਉੱਤੇ ਹੱਲ ਜਟਾ ਰਹੇ ਨੇ। ਗੁਰੂ ਘਰਾਂ 'ਚੋਂ ਬੇਨਤੀਆਂ ਬੋਲੀਆਂ ਜਾ ਰਹੀਆਂ, ਆਜੋ ਬੀਬੀਆਂ ਜਿੰਨੀਆਂ ਹੈਗੀਆਂ ਪਿੰਡ ਦੇ ਵਿੱਚ ਲਾਹੋ ਲੰਗਰ ਤੇ ਆਪਾਂ ਉਧਰ ਨੂੰ ਪਹੁੰਚਾਉਣਾ, ਤਾਂ ਲੋਕ ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਜਾ ਰਹੇ ਨੇ। ਇਹ ਮਤਲਬ ਲੋਕਾਂ ਦੀ ਜ਼ਿੰਮੇਵਾਰੀ ਹੈ ਜੀ। ਦੂਜੇ ਸੂਬਿਆਂ 'ਚ ਕਿਵੇਂ ਆ ਹੜ੍ਹਾਂ ਦੀ ਸਥਿਤੀ ਜੀ? ਗਿੱਲ ਸਾਹਿਬ, ਦੂਜੇ ਸੂਬਿਆਂ ਦੇ ਵਿੱਚ ਵੀ ਸਥਿਤੀ ਮਾੜੀ ਹੈਗੀ। ਉੱਤਰਾਖੰਡ ਦੇ ਵਿੱਚ ਵੀ ਹੜ੍ਹਾਂ ਦੇ ਕਰਕੇ ਬਹੁਤ ਨੁਕਸਾਨ ਹੋ ਰਿਹਾ। ਹਿਮਾਚਲ ਪ੍ਰਦੇਸ਼ ਦੇ ਵਿੱਚ ਤਾਂ ਹਜ਼ਾਰਾਂ ਕਰੋੜ ਦਾ ਨੁਕਸਾਨ ਹੋ ਗਿਆ। ਹਿਮਾਚਲ ਦੇ ਤਾਂ ਕਈ ਹੋਟਲ ਰੁੜ ਗਏ, ਕਈ ਵਹੀਕਲ ਰੁੜ ਗਏ, ਕਈ ਰੇਲਵੇ ਲਾਈਨਾਂ ਰੁੜ ਗਈਆਂ। ਮਤਲਬ ਹਿਮਾਚਲ ਪ੍ਰਦੇਸ਼ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਉਹ ਨਜ਼ਰ ਆ ਰਿਹਾ ਹੈ। ਜੇ ਹੁਣ ਦੇਸ਼ ਦੀ ਰਾਜਧਾਨੀ ਦਿੱਲੀ ਦੀਆਂ ਗੱਲ ਕਰਨੀ ਹੋਵੇ ਤਾਂ ਰਾਜਧਾਨੀ ਦੀਆਂ ਸੜਕਾਂ ਦੇ ਉੱਤੇ ਜਮਨਾ ਦਾ ਪਾਣੀ ਤੁਰਿਆ ਫਿਰਦਾ। ਹਰਿਆਣਾ ਦੇ ਵੱਲੋਂ ਹਥਨੀ ਕੁੰਡ ਬਰਾਜ ਤੋਂ ਜਿਹੜਾ ਪਾਣੀ ਛੱਡਣ ਦੇ ਕਰਕੇ ਦਿੱਲੀ ਦੇ ਕਈ ਇਲਾਕੇ ਡੁੱਬ ਚੁੱਕੇ ਨੇ। ਅਰਵਿੰਦ ਕੇਜਰੀਵਾਲ ਦਾ ਜਿਹੜਾ ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਹੈ, ਹੋਰ ਕੈਬਨਿਟ ਮੰਤਰੀਆਂ ਦੇ ਘਰ ਨੇ, ਪਾਣੀ ਫਿਰਦਾ ਉੱਥੇ। ਭਾਵੇਂ NDRF ਤੈਨਾਤ ਕਰ ਦਿੱਤੀ ਹੈ, ਲੇਕਿਨ ਲਾਲ ਕਿਲੇ ਸਮੇਤ ਕਈ ਅਹਿਮ ਥਾਵਾਂ ਦੇ ਉੱਤੇ ਪਾਣੀ ਭਰਿਆ ਖੜਾ ਹੈ। ਲਾਲ ਕਿਲੇ ਦੀ ਕੰਧ ਦੇ ਕੋਲੇ ਪਾਣੀ ਫਿਰਦਾਗਾ ਜਿਵੇਂ ਕੋਈ ਮਤਲਬ ਕਿਸ਼ਤੀਆਂ ਛੱਡਣੀਆਂ ਹੋਣ। ਇਹ ਜਿਹੜੀ ਹਾਲਤ ਹੈ ਦਿੱਲੀ ਦੀ, ਦਿੱਲੀ ਦੇ ਦੇਖੋ ਪੰਜਾਬ ਦਾ ਇੱਕ ਵੱਖਰਾ ਵਰਤਾਂਤ ਹੈ। ਪੰਜਾਬ ਦੇ ਵਿੱਚ ਤਾਂ ਹੜ੍ਹ ਆਏ ਨੇ, ਅਰਬਨ ਸਟੇਟ ਇਲਾਕੇ ਦੇ, ਪਟਿਆਲੇ ਦੇ ਅਰਬਨ ਸਟੇਟ ਏਰੀਏ 'ਚ ਹੜ੍ਹ ਆਇਆ, ਪੰਜਾਬ ਯੂਨੀਵਰਸਿਟੀ ਦੇ ਮੂਹਰੇ ਪਾਣੀ ਭਰ ਗਿਆ ਉੱਥੇ, ਔਰ ਉੱਥੇ ਲੋਕ ਟਰਾਲੀਆਂ ਭਰ ਕੇ ਪਹੁੰਚ ਗਏ। ਪੰਜਾਬ 'ਚ ਤਾਂ ਚੀਜ਼ਾਂ ਫ੍ਰੀ ਹੋ ਗਈਆਂ। ਗਿੱਲ ਸਾਹਿਬ ਕਹਿੰਦੇ ਹਿਮਾਚਲ ਪ੍ਰਦੇਸ਼ ਜਿਹੜੇ ਕੋਈ ਸੈਲਾਨੀ ਫਸੇ ਹੋਏ ਨੇ ਇੱਥੋਂ ਪੰਜਾਬ ਦੇ ਜਾਂ ਹੋਰ ਸੂਬਿਆਂ ਦੇ, ਉਹ ਦੱਸਦੇ ਆ, ਕਹਿੰਦੇ 500 ਦੀ ਪਾਣੀ ਵਾਲੀ ਬੋਤਲ ਮਿਲਦੀ ਹੈ ਜਿਹੜੀ 20 ਰੁਪਈਆਂ ਦੀ ਹੈ। ਪੰਜਾਬ 'ਚ ਫ੍ਰੀ ਦਿੰਦੇ ਨੇ ਜਾ ਕੇ ਵੀ ਆਹ ਚੱਕ ਕਿੰਨੀਆਂ ਚਾਹੀਦੀਆਂ ਬੋਲ। ਉਹ ਕਹਿੰਦਾ ਬਸ, ਕਹਿੰਦੇ ਨਾ ਹੋਰ ਚੱਕ, ਜਿਵੇਂ ਕਿਸਾਨ ਅੰਦੋਲਨ ਵੇਲੇ ਸੀ। ਦਿੱਲੀ ਦੀ ਜਿਹੜੀ ਹਾਲਤ ਹੈ, ਦਿੱਲੀ ਦੇ ਵਿੱਚ ਤਾਂ ਮਤਲਬ ਪਾਣੀ ਭਰਿਆ ਫਿਰਦਾ, ਲੋਕਾਂ ਨੂੰ ਉੱਥੇ ਲੈਟਰੀਨ ਜਾਣ ਦੀ ਸਮੱਸਿਆ ਆਈ ਪਈ ਹੈ ਵੀ ਜਾਣ ਤਾਂ ਜਾਣ ਕਿੱਥੇ, ਬਾਕੀ ਗੱਲਾਂ ਤਾਂ ਬਾਅਦ ਦੀਆਂ। ਪਾਣੀ ਦਿੱਲੀ 'ਚ ਨਹੀਂ ਲੋਕਾਂ ਕੋਲੇ ਪਹੁੰਚ ਰਿਹਾ, ਹੋਰ ਸਹੂਲਤਾਂ ਨੇ ਜਿਹੜੀਆਂ ਉਹ ਉੱਥੇ ਨਹੀਂ ਪਹੁੰਚ ਰਹੀਆਂ। ਮਤਲਬ ਇਹ ਤਾਂ ਪੰਜਾਬ ਦੀ ਇੱਕ ਵੱਖਰੀ ਤਰ੍ਹਾਂ ਦੀ ਤਸਵੀਰ ਹੈ। ਦਿੱਲੀ ਦਾ ਰਾਜਘਾਟ, ਦਿੱਲੀ ਸੈਕਟਰੇਟ, ਕਸ਼ਮੀਰੀ ਗੇਟ, ਲਾਲ ਕਿਲੇ ਦਾ ਨੇੜਲਾ ਇਲਾਕਾ, ਯਮੁਨਾ ਨਦੀ ਦੇ ਨੇੜੇ ਜਿੰਨਾ ਵੀ ਇਲਾਕਾ ਗਾ ਜਿਹੜਾ ਪਾਣੀ ਦੇ ਵਿੱਚ ਭਰਿਆ ਫਿਰਦਾ ਗਾ, ਸਿਵਲ ਲਾਈਨਜ਼, ਦਿੱਲੀ ਦੀ ਵਿਕਾਸ ਮਾਰਗ, ਲੋਹਾ ਬ੍ਰਿਜ, ਸ਼ਾਸਤਰੀ ਪਾਰਕ, ਆਊਟਰ ਰਿੰਗ ਰੋਡ, ਮਤਲਬ ਇੱਥੇ ਕਾਫੀ ਪ੍ਰਭਾਵ ਹੈਗਾ ਜਿਹੜਾ ਪਾਣੀ ਦਾ ਉਹ ਨਜ਼ਰ ਆ ਰਿਹਾ ਹੈਗਾ। ਕਸ਼ਮੀਰੀ ਗੇਟ ਤੇ ਲਾਲ ਕਿਲੇ ਦੇ ਪਾਣੀ ਭਰਨਾ ਮਤਲਬ ਕਈ ਸਵਾਲ ਖੜੇ ਕਰਦਾ ਗਾ ਜੀ।
PRTC ਦੇ ਮੁਲਾਜ਼ਮਾਂ ਨੂੰ ਘੋੜੇ ਵਾਲੀਆਂ ਜਿਹੜੀਆਂ ਬੱਸਾਂ ਚਲਾਉਂਦੇ ਨੇ ਉਹ ਧਰਨੇ ਦੇ ਹੀ ਬੈਠੇ ਨੇ ਆਪਣੇ ਬੱਸ ਅੱਡਿਆਂ ਦੇ ਮੂਹਰੇ। ਗਿੱਲ ਸਾਹਿਬ ਉਹਨਾਂ ਨੇ ਨਾ ਸਵਾਲ ਬੜਾ ਵਧੀਆ ਉਠਾਇਆ। ਉਹ ਕਹਿੰਦੇ ਕੁੱਲੂ ਮਨਾਲੀ ਜਿਹੜੀ ਆਪਾਂ ਬੱਸ ਦਾ ਪਿਛਲੇ 2 ਦਿਨਾਂ ਤੋਂ ਲਗਾਤਾਰ ਜ਼ਿਕਰ ਕੀਤਾ ਹੈ, ਉਹ PRTC ਦੀ ਬੱਸ ਸੀਗੀ ਔਰ ਉਹ ਬੱਸ ਕੁੱਲੂ ਮਨਾਲੀ ਨੂੰ ਸਵਾਰੀਆਂ ਲੈ ਕੇ ਗਈ ਸੀ। ਬੱਸ ਦੇ ਡਰਾਈਵਰ ਦੀ ਵੀ ਮੌਤ ਹੋ ਗਈ, ਕੰਡਕਟਰ ਦੀ ਵੀ ਮੌਤ ਹੋ ਗਈ। ਡਰਾਈਵਰ ਦੀ ਡੈੱਡ ਬੋਡੀ 1 ਦਿਨ ਪਹਿਲਾਂ ਲੱਭ ਗਈ, ਕੰਡਕਟਰ ਦੀ ਡੈੱਡ ਬੋਡੀ ਹੈ ਜਿਹੜੀ 1 ਦਿਨ ਬਾਅਦ ਲੱਭੀ। ਬੱਸ ਦੇ ਵਿੱਚ ਕਈ ਸਵਾਰੀਆਂ ਰੁੜ ਗਈਆਂ। ਹੁਣ ਇਹ PRTC ਦੇ ਡਰਾਈਵਰ ਕੰਡਕਟਰਾਂ ਨੇ ਅੱਜ ਪੂਰਾ ਦਿਨ ਹੜਤਾਲ ਕੀਤੀ। ਪਟਿਆਲੇ ਦੇ ਬੱਸ ਅੱਡੇ ਮੂਹਰੇ ਵੀ ਧਰਨਾ ਦਿੱਤਾ, ਸੰਗਰੂਰ ਵੀ ਦਿੱਤਾ, ਹੋਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਦਿੱਤੇ। ਉਹਨਾਂ ਨੇ ਮੰਗ ਕੀਤੀ, ਉਹ ਕਹਿੰਦੇ ਦੇਖੋ ਜੀ ਜਿਹੜੇ ਸਾਡੇ PRTC ਦੇ ਡਰਾਈਵਰ ਤੇ ਕੰਡਕਟਰ ਸੀਗੇ ਉਹ ਸਰਕਾਰੀ ਡਿਊਟੀ ਦੇ ਉੱਤੇ ਔਨ ਡਿਊਟੀ ਗਏ ਸੀਗੇ ਕੁੱਲੂ ਮਨਾਲੀ ਦੇ ਵਿੱਚ। ਜੇ ਬੱਸ ਰੁੜ ਗਈ ਤਾਂ ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਸਰਕਾਰੀ ਨੌਕਰੀਆਂ ਦਿਓ, ਮੁਆਵਜ਼ਾ ਦਿਓ। ਇਹ ਬਣਦਾ ਤਾਂ ਦੇਖੋ ਗਿੱਲ ਸਾਹਿਬ ਇਹ ਸੀ, ਉਹਨਾਂ ਨੂੰ ਧਰਨਾ ਲਾਉਣ ਦੀ ਨੌਬਤ ਹੀ ਨਹੀਂ ਸੀ ਆਉਣ ਦੇਣੀ ਚਾਹੀਦੀ। ਉਹ ਗਵਰਨਮੈਂਟ ਡਿਊਟੀ ਦੇ ਉੱਤੇ ਔਨ ਡਿਊਟੀ ਸਵਾਰੀਆਂ ਲੈ ਕੇ ਗਏ ਸੀ ਤਾਂ ਸਰਕਾਰ ਦੀ ਇਹ ਫਸਟਲੀ ਜ਼ਿੰਮੇਵਾਰੀ ਬਣਦੀ ਹੈ ਨਾਲ ਦੀ ਨਾਲ ਅਨਾਊਂਸ ਕਰਦੇ ਕਿ ਭਾਈ ਇਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਤੇ ਆ ਚੱਕੋ ਮੁਆਵਜ਼ਾ। ਇਹ ਕੁਦਰਤੀ ਆਫਤ ਦੇ ਦੌਰਾਨ ਇਹ ਸਮੱਸਿਆ ਆਈ ਆ। ਲੇਕਿਨ ਉਹ ਜਿਹੜੇ ਕਿਉਂਕਿ ਅੱਜ ਕੱਲ੍ਹ ਜਿਹੜੇ ਮੁਲਾਜ਼ਮ ਨੇ ਮੋਸਟਲੀ ਠੇਕੇ ਵਾਲੇ ਨੇ, ਕਿਸੇ ਨੂੰ 10,000 ਮਿਲਦਾ, ਕਿਸੇ ਨੂੰ 12 ਮਿਲਦਾ, ਕੋਈ ਆਊਟਸੋਰਸ ਤਹਿਤ ਆ, ਕੋਈ ਕੰਪਨੀ ਤਹਿਤ ਰੱਖਿਆ ਹੋਇਆ, ਕੋਈ ਜਿਹੜਾ ਡੇਲੀ ਵੇਜ ਆ। ਮਤਲਬ ਉਹ ਜਿਹੜੇ ਡਰਾਈਵਰ ਕੰਡਕਟਰ ਸੀਗੇ ਉਹ ਵੀ ਵਿਚਾਰੇ ਠੇਕਾ ਆਧਾਰਿਤ ਕਰਮਚਾਰੀ ਸੀਗੇ। ਤਾਂ ਹੁਣ ਸ਼ਾਮ ਨੂੰ ਜਾ ਕੇ ਜਿਹੜਾ ਸਰਕਾਰ ਉਹਨਾਂ ਦੀ ਮੰਗ ਮੰਨੀ ਹੈ ਕਿ ਹਾਂ ਅਸੀਂ ਜਿਹੜਾ ਇਹਨਾਂ ਦੇ ਪਰਿਵਾਰਾਂ ਦੀ ਖਾਤਰ ਕੁਛ ਕਰਦੇ ਹਾਂ, ਤਾਂ ਜਾ ਕੇ ਧਰਨੇ ਉਹਨਾਂ ਨੇ ਸ਼ਾਮ ਨੂੰ ਚੱਕੇ ਨੇ। ਅਦਰਵਾਈਜ਼ ਪੂਰਾ ਦਿਨ ਜਿਹੜੇ ਧਰਨਿਆਂ ਦੇ ਉੱਤੇ ਮੁਲਾਜ਼ਮ PRTC ਦੇ ਉਹ ਬੈਠੇ ਰਹੇ ਜੀ। ਅੱਛਾ ਜੀ, ਇਹ ਦੱਸਿਓ ਵੀ ਤਰਨਤਾਰਨ ਕਹਿੰਦੇ ਲਟੇਰਿਆਂ ਨਾਲ ਪੁਲਿਸ ਦੀਆਂ ਸਿੱਧੀਆਂ ਚੱਲੀਆਂ ਫਿਰ। ਜੀ ਗਿੱਲ ਸਾਹਿਬ, ਤਰਨਤਾਰਨ ਦੇ ਵਿੱਚ ਇਹ ਸਥਿਤੀ ਹੈ ਜਿਹੜੀ ਉਹ ਅੱਜ ਬਣੀ ਹੈ। ਦਰਅਸਲ ਹੋਇਆ ਇਹ ਕਿ ਉੱਥੇ ਇੱਕ ਪੈਟਰੋਲ ਪੰਪ ਲੁੱਟ ਕੇ ਜਿਹੜਾ ਗਾ ਉਹ ਗਰੋਹ ਭੱਜ ਰਿਹਾ ਸੀਗਾ ਔਰ ਉੱਥੇ ਜਾ ਕੇ ਜਿਹੜਾ ਪੁਲਿਸ ਤੇ ਉਹਨਾਂ ਦੇ ਵਿਚਾਲੇ ਮੁੱਠਭੇੜ ਹੋਈ ਹੈ, ਜਿਹਦੇ ਦੌਰਾਨ ਇੱਕ ਜਿਹੜਾ ਲੁਟੇਰੇ ਦੀ ਮੌਤ ਵੀ ਹੋਈ ਹੈ। ਇਹ ਅੱਜ ਸ਼ਾਮ ਦੀ ਘਟਨਾ ਗਈ ਔਰ ਪਿੰਡ ਸਰਾਏ ਇਮਾਨਤ ਖਾਂ ਤਰਨਤਾਰਨ ਦੇ ਵਿੱਚ ਪੈਂਦਾ ਤੇ ਸੁਰ ਸਿੰਘ ਵਾਲਾ, ਉਹਦੇ ਵਿਚਾਲੇ ਜੇ ਇੱਕ ਪੈਟਰੋਲ ਪੰਪ ਹੈ, ਉਹਨੂੰ ਲੁੱਟ ਕੇ ਸਵਿਫਟ ਕਾਰ ਦੇ ਉੱਤੇ ਲੁਟੇਰੇ ਭੱਜੇ ਸੀ। ਪੁਲਿਸ ਨੇ ਦੋਨਾਂ ਪਾਸਿਆਂ ਤੋਂ ਘੇਰ ਲਏ। ਜਦੋਂ ਉਹਨੂੰ ਲੱਗਿਆ ਘਿਰ ਗਏ, ਉਹਨਾਂ ਨੇ ਗੋਲੀਆਂ ਚਲਾਤੀਆਂ ਔਰ ਉਹਦੇ ਵਿੱਚ ਇੱਕ ਵਿਅਕਤੀ ਹੈ ਜਿਹੜਾ ਮਨਪ੍ਰੀਤ ਸਿੰਘ, ਉਹ ਤੇ ਜ਼ਖਮੀ ਹੋਇਆ ਕਿ ਜੋਬਨਪ੍ਰੀਤ ਸਿੰਘ। ਦੋਨੇ ਪਿੰਡ ਭੋਜੀਆਂ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ ਔਰ ਝਬਾਲ ਥਾਣੇ ਦੇ ਵਿੱਚ ਹੁਣ ਮਸਲਾ ਗਾ ਜਿਹੜਾ ਉਹ ਦਰਜ ਕਰ ਲਿਆ ਗਾ। ਪੁਲਿਸ ਦਾ ਦਾਅਵਾ ਗਾ ਕਿ ਸਵਿਫਟ ਕਾਰ ਸਵਾਰ 2 ਨੌਜਵਾਨਾਂ ਨੇ ਪਹਿਲਾਂ ਤਰਨਤਾਰਨ ਦੇ ਪਿੰਡ ਸਰਾਏ ਮਾਨਤ ਖਾਂ ਦਾ ਪੈਟਰੋਲ ਪੰਪ ਲੁੱਟਿਆ ਤੇ ਫਿਰ ਸੁਰ ਸਿੰਘ ਦੇ ਪੈਟਰੋਲ ਪੰਪ ਤੇ ਕਰਿੰਦੇ ਕੋਲੋਂ ਨਕਦੀ ਲੁੱਟਣ ਦੀ ਕੋਸ਼ਿਸ਼ ਕੀਤੀ। ਕਰਿੰਦਾ ਇਹਨਾਂ ਨਾਲ ਭਿੜ ਗਿਆ ਤਾਂ ਇਹ ਗੋਲੀ ਚਲਾਉਂਦੇ ਉੱਥੋਂ ਭੱਜ ਗਏ। ਉਸ ਤੋਂ ਬਾਅਦ ਪੁਲਿਸ ਨੇ ਇਹਨਾਂ ਨੂੰ ਘੇਰਿਆ ਤਾਂ ਇਹਨਾਂ ਨੇ ਪੁਲਿਸ ਦੇ ਉੱਤੇ ਗੋਲੀ ਆ ਜਿਹੜੀ ਉਹ ਚਲਾਈ, ਜਿਸ ਤੋਂ ਬਾਅਦ ਪੁਲਿਸ ਦਾ ਦਾਅਵਾ ਹੈਗਾ ਕਿ ਇੱਕ ਦੀ ਜਿਹੜੀ ਮੌਤ ਹੈਗੀ ਉਹ ਹੋ ਚੁੱਕੀ ਹੈ ਮਨਪ੍ਰੀਤ ਸਿੰਘ ਦੀ। ਜੋਬਨਪ੍ਰੀਤ ਸਿੰਘ ਆ ਜਿਹੜਾ ਜ਼ਖਮੀ ਹਾਲਤ ਦੇ ਵਿੱਚ ਹਸਪੀਟਲ ਦਾਖਲ ਹੈਗਾ ਜੀ। ਸ਼੍ਰੋਮਣੀ ਕਮੇਟੀ ਵੱਲੋਂ YouTube ਚੈਨਲ ਫਿਰ ਆਪਣਾ ਸ਼ੁਰੂ ਕੀਤਾ ਜਾ ਰਿਹਾ ਜੀ। ਜੀ ਗਿੱਲ ਸਾਹਿਬ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੂਰੀ ਤਿਆਰੀ ਕਰ ਲਈ ਹੈ ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਹੁਣ ਆਪਣਾ YouTube ਚੈਨਲ ਹੈਗਾ ਜਿਹੜਾ ਉਹ ਸ਼ੁਰੂ ਕੀਤਾ ਜਾ ਰਿਹਾ। ਅੱਜ ਇਹਦੇ ਸਾਰੇ ਪ੍ਰਬੰਧ ਹੋ ਚੁੱਕੇ ਨੇ। 24 ਜੁਲਾਈ ਨੂੰ YouTube ਚੈਨਲ ਆ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਉਹ ਚੱਲ ਪੂਗਾ। ਇੱਕ ਹੋਰ ਚਰਚਾ ਚੱਲ ਰਹੀ ਸੀ ਕਿ SGPC ਦਾ ਜਿੰਨਾ ਬਜਟ ਹੈ ਜਾਂ ਜਿੱਡੀ ਵੱਡੀ SGPC ਦਾ ਦਾਇਰਾ ਹੈਗਾ ਤਾਂ ਇਹਨਾਂ ਨੂੰ YouTube ਚੈਨਲ ਦੀ ਥਾਂ ਦੇ ਉੱਤੇ ਸੈਟੇਲਾਈਟ ਚੈਨਲ ਹੀ ਆਪਦਾ ਲਾਂਚ ਕਰ ਦੇਣਾ ਚਾਹੀਦਾ। ਜੇ PTC ਚੈਨਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਿਰ ਤੇ ਅੱਜ ਦੁਨੀਆ ਦੇ ਵਿੱਚ ਇੱਕ ਵੱਡਾ ਸੈਟੇਲਾਈਟ ਚੈਨਲ ਬਣ ਚੁੱਕਿਆ ਹੈਗਾ ਤਾਂ SGPC ਕਿਉਂ ਨਹੀਂ ਕਰ ਸਕਦੀ? ਤਾਂ ਇਹਦੇ ਤੇ ਵੀ SGPC ਦੇ ਵਿੱਚ ਅੱਜ ਚਰਚਾ ਜਿਹੜੀ ਆ ਉਹ ਮੀਟਿੰਗ ਦੇ ਵਿੱਚ ਹੋਈ ਆ ਔਰ ਉਹਨਾਂ ਨੇ ਸੈਟੇਲਾਈਟ ਚੈਨਲ ਚਲਾਉਣ ਲਈ ਵੀ ਯਤਨ ਆਰੰਭ ਦਿੱਤੇ ਨੇ। ਕੇਂਦਰੀ ਸੂਚਨਾ ਪ੍ਰਸਾਰਣ ਮੰਤਰੀ ਨੂੰ ਪੱਤਰ ਲਿਖਿਆ ਗਾ ਔਰ ਪੱਤਰ ਲਿਖ ਕੇ ਮਤਲਬ ਇਹ ਕਿਹਾ ਗਾ ਕਿ ਅਸੀਂ ਸੈਟੇਲਾਈਟ ਚੈਨਲ ਆਗਾ ਜਿਹੜਾ ਉਹ ਚਲਾਉਣਾ ਚਾਹੁੰਦੇ ਹਾਂ। ਉਂਝ ਹੁਣ 24 ਜੁਲਾਈ ਤੋਂ ਜਿਹੜਾ ਗਾ ਇਸੇ ਮਹੀਨੇ ਤੋਂ ਵੈਬ ਚੈਨਲ ਆ ਜਿਹੜਾ SGPC ਦਾ YouTube ਦੇ ਉੱਤੇ ਉਹ ਗੁਰਬਾਣੀ ਪ੍ਰਸਾਰਣ ਸ਼ੁਰੂ ਕਰੇਗਾ। 23 ਜੁਲਾਈ ਨੂੰ ਜਿਹੜਾ PTC ਨਾਲ ਇਹਨਾਂ ਦਾ ਸਮਝੌਤਾ ਗਾ ਉਹ ਸਮਾਪਤ ਹੋ ਰਿਹਾ ਔਰ ਅਗਲੇ ਦਿਨ 24 ਜੁਲਾਈ ਤੋਂ ਸ਼੍ਰੋਮਣੀ ਕਮੇਟੀ ਦਾ YouTube ਚੈਨਲ ਆਗਾ ਜਿਹੜਾ ਉਹ ਚੱਲੂਗਾ। ਪਰ ਇਹਦੇ 'ਚ SGPC ਦਾ ਇਹ ਕਹਿਣਾ ਗਾ ਕਿ ਗੁਰਬਾਣੀ ਪ੍ਰਸਾਰਣ ਦੇ ਸਾਰੇ ਅਧਿਕਾਰ ਨੇ ਜਿਹੜੇ ਉਹ ਸ਼੍ਰੋਮਣੀ ਕਮੇਟੀ ਪਾਸ ਰਹਿਣਗੇ ਤੇ ਆਪਣੀ ਮਰਜ਼ੀ ਨਾਲ ਕੋਈ ਵੀ YouTube ਚੈਨਲ, ਵੈਬਸਾਈਟ ਜਾਂ ਸੋਸ਼ਲ ਮੀਡੀਆ ਮੰਚ ਗੁਰਬਾਣੀ ਪ੍ਰਸਾਰਣ ਨਹੀਂ ਚਲਾ ਸਕੂਗਾ। ਉਹਦੀ ਰੀਸਟ੍ਰੀਮਿੰਗ ਨਹੀਂ ਕੀਤੀ ਜਾ ਸਕਦੀ ਜੀ, ਜਿਵੇਂ ਇੱਕ ਤੋਂ ਚੱਕ ਕੇ ਦੂਜੇ ਤੇ ਪਾਉਂਦੇ ਆ YouTube ਚੈਨਲਾਂ ਵਾਲੇ। ਉਹ ਸਿਰਫ SGPC ਦੇ YouTube ਚੈਨਲ ਦੇ ਉੱਤੇ ਹੀ ਚੱਲੂਗਾ ਜੀ।
ਸੁਧੀਰ ਸੂਰੀ ਦੇ ਕਤਲ ਕੇਸ ਦੇ ਵਿੱਚ ਜੇਲ੍ਹ 'ਚ ਬੰਦ ਸੰਦੀਪ ਸਿੰਘ ਨੇ ਭੁੱਖ ਹੜਤਾਲ ਕਰਤੀ। ਜੀ ਗੱਲ ਸਾਹਿਬ, ਸੰਦੀਪ ਸਿੰਘ ਸੋਨੀ ਜਿਹੜਾ ਗਾ ਸੁਧੀਰ ਸੂਰੀ ਜਿਹੜਾ ਬਹੁਤ ਜ਼ਿਆਦਾ ਬੋਲਦਾ ਸੀਗਾ ਸਿੱਖ ਧਰਮ ਦੇ ਖਿਲਾਫ, ਉਹਦਾ ਕਤਲ ਕੀਤਾ ਸੀਗਾ। ਆਪਾਂ ਨੂੰ ਪਤਾ ਹੈ ਕਿ ਅੰਮ੍ਰਿਤਸਰ ਸਾਹਿਬ ਦੇ ਵਿੱਚ ਕਿਸ ਤਰੀਕੇ ਦੇ ਨਾਲ ਉਹਦਾ ਕਤਲ ਹੈਗਾ ਜਿਹੜਾ ਉਹ ਹੋਇਆ ਸੀਗਾ। ਸੁਧੀਰ ਸੂਰੀ ਦੇ ਕਤਲ ਤੋਂ ਬਾਅਦ ਸੰਦੀਪ ਸਿੰਘ ਅੰਮ੍ਰਿਤਸਰ ਸਾਹਿਬ ਦੀ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਹੈ, ਉੱਥੇ ਨਜ਼ਰਬੰਦ ਹੈ। ਔਰ ਸੰਦੀਪ ਸਿੰਘ ਨੇ ਕਿਹਾ ਕਿ ਉਹਨੂੰ ਜੇਲ੍ਹ ਦੇ ਅੰਦਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਸੰਦੀਪ ਸਿੰਘ ਦਾ ਦਾਵਾ ਗਿੱਲ ਸਾਹਿਬ ਇਹ ਹੈਗਾ, ਉਹਦੇ ਭਰਾ ਨੂੰ ਵੀ ਉਹਨੇ ਆਪਣੇ ਬ੍ਰਦਰ ਨੂੰ ਚਿੱਠੀ ਲਿਖੀ ਆ, ਉਹਦੇ ਵਿੱਚ ਵੀ ਉਹਨੇ ਕਿਹਾ ਗਾ ਕਿ ਜੇਲ੍ਹ ਦੇ ਵਿੱਚ ਜਿਹੜੇ ਗੈਂਗਸਟਰ ਨੇ ਇਹ ਕੈਟਾਗਰੀ ਦੇ, ਜਾਂ ਮਤਲਬ ਕਹਿਣਾ ਹੋਵੇ ਜਿਹੜੇ ਹਾਰਡਕੋਰ ਕ੍ਰਿਮੀਨਲ ਨੇ, ਉਹਨਾਂ ਦੇ ਨਾਲ ਬੈਰਕ ਦੇ ਵਿੱਚ ਸੰਦੀਪ ਸਿੰਘ ਨੂੰ ਰੱਖਿਆ ਹੋਇਆ ਗਾ। ਹੁਣ ਇਹ ਸੰਦੀਪ ਸਿੰਘ ਦਾ ਮਤਲਬ ਕੋਈ ਐਂ ਤਾਂ ਹੈ ਨੀ ਗਾ ਕਿ ਇਹਨੇ ਕੋਈ ਮਤਲਬ ਲੁੱਟ ਖੋਹ ਜਾਂ ਕੋਈ ਏਦਾਂ ਦਾ ਮਤਲਬ ਬੈਕਗਰਾਉਂਡ ਹੈ ਇਹਦੀ। ਇਹ ਤਾਂ ਇੱਕ ਆਮ ਸਿੱਖ ਨੌਜਵਾਨ ਹੈ ਜਿਹਨੇ ਮਤਲਬ ਸੁਧੀਰ ਸੂਰੀ ਦਾ ਕਤਲ ਆ ਜਿਹੜਾ ਕੀਤਾ, ਇਹਦਾ ਫਸਟ ਹੀ ਕਤਲ ਆ ਇਹ। ਤਾਂ ਉਹਨੂੰ ਐਡੇ ਹਾਰਡਕੋਰ ਕ੍ਰਿਮੀਨਲ ਦੇ ਨਾਲ ਰੱਖਣਾ, ਉਹਦੇ ਡੈਮੋਕ੍ਰੇਟਿਕ ਰਾਈਟਸ ਦੀ ਵੀ ਲੰਘਣਾ ਗਈ। ਤਾਂ ਉਸਨੇ ਜੇਲ੍ਹ ਦੇ ਅੰਦਰ ਹੁਣ ਭੁੱਖ ਹੜਤਾਲ ਆ ਜਿਹੜੀ ਸ਼ੁਰੂ ਕੀਤੀ ਹੈ। ਔਰ ਬਿਰਸਾ ਸਿੰਘ ਬਲਟੋਹਾ ਨੇ ਵੀ ਇਸ ਵਿਸ਼ੇ ਦੇ ਉੱਤੇ ਸੋਸ਼ਲ ਮੀਡੀਆ ਪੋਸਟ ਪਾਈ ਹੋਈ ਹੈ। ਔਰ ਸੰਦੀਪ ਸਿੰਘ ਸਨੀ ਦਾ ਕਹਿਣਾ ਇਹ ਆ ਕਿ ਹਾਈ ਸਿਕਿਉਰਿਟੀ ਜ਼ੋਨ ਦੇ ਵਿੱਚ ਖਤਰਨਾਕ ਅਪਰਾਧੀਆਂ ਤੇ ਗੈਂਗਸਟਰਾਂ ਦੇ ਨਾਲ ਉਹਨੂੰ ਰੱਖਿਆ ਗਿਆ ਹੈਗਾ, ਜਿੱਥੇ ਉਹਦੀ ਜਾਨ ਨੂੰ ਖਤਰਾ ਹੈਗਾ। ਉਹਨੇ ਇਹ ਵੀ ਖਦਸ਼ਾ ਜ਼ਾਹਰ ਕੀਤਾ ਕਿ ਉਹਦੇ ਖਾਣੇ ਦੇ ਵਿੱਚ ਕਿਸੇ ਵੱਲੋਂ ਜ਼ਹਿਰ ਮਿਲਾਇਆ ਜਾ ਸਕਦਾ, ਇਸ ਕਰਕੇ ਉਹਦੇ ਖਾਣੇ ਦਾ ਵੱਖਰਾ ਪ੍ਰਬੰਧ ਕੀਤਾ ਜਾਵੇ। ਸੰਦੀਪ ਸਿੰਘ ਸਨੀ ਦੇ ਵੱਡੇ ਭਰਾ ਸਰਦਾਰ ਹਰਦੀਪ ਸਿੰਘ ਵੱਲੋਂ ਜੇਲ੍ਹ ਸੁਪਰਡੈਂਟ ਅੰਮ੍ਰਿਤਸਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ IG ਜੇਲ੍ਹਾਂ ਪੰਜਾਬ ਨੂੰ ਇੱਕ ਪੱਤਰ ਵੀ ਲਿਖਿਆ ਗਿਆ ਹੈਗਾ, ਜਿਹਦੇ 'ਚ SGPC ਨੇ ਵੀ ਮੰਗ ਕੀਤੀ ਆ ਔਰ ਸੰਦੀਪ ਸਿੰਘ ਸਨੀ ਦੇ ਭਰਾ ਨੇ ਵੀ ਮੰਗ ਕੀਤੀ ਆ ਕਿ ਜੇਲ੍ਹ ਦੇ ਵਿੱਚ ਉਸ ਨਾਲ ਜਿਹੜੀ ਧੱਕੇਸ਼ਾਹੀ ਹੋ ਰਹੀ ਹੈ ਜਾਂ ਜੋ ਉਸ ਦੀ ਜਾਨ ਨੂੰ ਖਤਰਾ ਗਾ, ਉਸ ਵਿਸ਼ੇ ਵੱਲ ਧਿਆਨ ਦਿੱਤਾ ਜਾਵੇ। ਜੀ, ਫਰੀਦਕੋਟ ਜ਼ਿਲ੍ਹੇ ਦੇ ਔਲਖ ਪਿੰਡ 'ਚ ਕਤਲ ਹੋਇਆ ਜੀ। ਜੀ ਗੱਲ ਸਾਹਿਬ, ਬੜੀ ਬੇਰਹਿਮੀ ਦੇ ਨਾਲ ਉੱਥੇ ਕਤਲ ਹੈਗਾ ਜਿਹੜਾ ਉਹ ਹੋਇਆਗਾ। ਉਹ ਕਤਲ ਦੀ ਜਿਹੜੀ ਕਹਾਣੀ ਹੈਗੀ ਉਹ ਵੀ ਕਈ ਸਵਾਲ ਖੜੇ ਕਰਦੀ ਆ। ਦਰਅਸਲ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਔਲਖ ਦੇ ਵਿੱਚ ਇੱਕ ਨੌਜਵਾਨ ਦਾ ਰਾਤ ਨੂੰ ਕਤਲ ਹੋਇਆ ਔਰ ਨੌਜਵਾਨ ਉਸੇ ਪਿੰਡ ਦਾ ਹੈਗਾ, ਜਿਹਦੇ ਘਰ ਗਿਆ ਸੀ ਉਹ ਕੁੜੀ ਵੀ ਉਸੇ ਪਿੰਡ ਦੀ ਹੈ। ਪਤਾ ਇਹ ਲੱਗਿਆ ਗਾ ਕਿ ਇਹਨਾਂ ਦੋਨਾਂ ਨੇ ਪਿੱਛੇ ਜੇ ਪਿੰਡ ਦੇ ਨੌਜਵਾਨ ਨੇ ਪਿੰਡ ਦੀ ਕੁੜੀ ਦੇ ਨਾਲ ਹੀ ਜਿਹੜਾ ਵਿਆਹ ਗਾ ਉਹ ਕਰਵਾਇਆ ਸੀ। ਉਸ ਤੋਂ ਬਾਅਦ ਦੋਨਾਂ ਦੇ ਪਰਿਵਾਰਾਂ ਦੇ ਵਿੱਚ ਇਸ ਵਿਸ਼ੇ ਨੂੰ ਲੈ ਕੇ ਕਾਫੀ ਗਹਿਮਾ ਗਹਿਮੀ ਹੋਈ ਸੀ। ਕੁੜੀ ਦੇ ਪਰਿਵਾਰ ਵਿਆਹ ਦੇ ਲਈ ਰਜਾਮੰਦ ਨਹੀਂ ਸੀ ਹੋਇਆ, ਜਿਸ ਤੋਂ ਬਾਅਦ ਉਹ ਕੁੜੀ ਨੂੰ ਆਪਣੇ ਘਰ ਲੈ ਆਏ ਸੀ। ਪਰ ਹੁਣ ਨੌਜਵਾਨ ਆ ਜਿਹੜਾ ਉਹ ਕੁੜੀ ਦੇ ਘਰ ਗਿਆ, ਜਿੱਥੇ ਉਸ ਦਾ ਕਤਲ ਹੈਗਾ ਜਿਹੜਾ ਉਹ ਕਰ ਦਿੱਤਾ ਗਿਆ। ਹੁਣ ਮੁੰਡੇ ਦੇ ਪਰਿਵਾਰ ਦਾ ਕਹਿਣਾ ਤਾਂ ਇਹ ਹੈਗਾ ਕਿ ਮੁੰਡਾ ਮੋਬਾਈਲ ਫੋਨ ਹੈਗਾ ਜਿਹੜਾ ਉਹ ਲੈਣ ਉਹਨਾਂ ਦੇ ਘਰ ਗਿਆ ਸੀ ਤੇ ਉੱਥੇ ਬੇਰਹਿਮੀ ਦੇ ਨਾਲ ਕੁੱਟਮਾਰ ਕਰਕੇ ਉਹਦੇ ਹੱਥ ਪੈਰ ਬੰਨ੍ਹ ਕੇ ਜਿਹੜਾ ਉਹਦਾ ਕਤਲ ਕਰ ਦਿੱਤਾ ਗਿਆ ਹੈਗਾ। ਦੂਜੇ ਪਾਸੇ ਮਤਲਬ ਇਸ ਕਤਲ ਤੋਂ ਬਾਅਦ ਪਿੰਡ ਦੇ ਵਿੱਚ ਕਾਫੀ ਜਿਹੜਾ ਤਣਾਅਪੂਰਨ ਮਾਹੌਲ ਉਹ ਨਜ਼ਰ ਆ ਰਿਹਾ ਹੈਗਾ। ਇਹ ਵੀ ਪਤਾ ਲੱਗਿਆ ਹੈਗਾ ਕਿ ਅਰਸ਼ਦੀਪ ਕੌਰ ਤੇ ਗੁਰਕਵਾਲ ਸਿੰਘ ਜਿਹੜਾ ਮੁੰਡਾ, ਇਹਨਾਂ ਦੀ ਆਪਸੀ ਸਾਂਝ ਕਰੀਬ 2.5 ਸਾਲ ਪਹਿਲਾਂ ਸ਼ੁਰੂ ਹੋਈ ਸੀ ਔਰ ਦੋਨੇ ਇੱਕ ਦੂਜੇ ਨੂੰ ਪਸੰਦ ਕਰਦੇ ਸੀ, ਵਿਆਹ ਕਰਾਉਣਾ ਚਾਹੁੰਦੇ ਸੀ, ਪਰ ਕੁੜੀ ਦਾ ਪਰਿਵਾਰ ਇਸ ਵਿਆਹ ਦੇ ਲਈ ਰਜਾਮੰਦ ਨਹੀਂ ਸੀਗਾ। ਪਿੰਡ ਵਾਲਿਆਂ ਦੇ ਦੱਸਣ ਮੁਤਾਬਕ 1 ਜਨਵਰੀ ਨੂੰ ਅਰਸ਼ਦੀਪ ਕੌਰ ਸਵੇਰੇ ਪਿੰਡ ਦੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਈ ਸੀ, ਉੱਥੇ ਹੀ ਗੁਰਕਵਾਲ ਸਿੰਘ ਨਾਲ ਰਵਾਨਾ ਹੋ ਗਈ ਸੀ। ਇਹ ਤੋਂ ਬਾਅਦ ਪਰਿਵਾਰ ਨੇ ਕਈ ਮਹੀਨਿਆਂ ਤੱਕ ਅਰਸ਼ਦੀਪ ਦੀ ਭਾਲ ਕੀਤੀ, ਪਰ ਉਹਦਾ ਪਤਾ ਨਹੀਂ ਸੀ ਲੱਗ ਸਕਿਆ। ਕਰੀਬ 5 ਮਹੀਨਿਆਂ ਬਾਅਦ ਅਰਸ਼ਦੀਪ ਕੌਰ ਆਪਣੇ ਪਿੰਡ ਪਰਿਵਾਰ ਕੋਲੇ ਆ ਗਈ ਸੀ ਔਰ ਉਸ ਤੋਂ ਬਾਅਦ ਉਹ ਆਪਦੇ ਘਰ ਹੀ ਰਹਿ ਰਹੀ ਸੀ। ਉਹ ਤੋਂ ਬਾਅਦ ਇਹ ਮੁੰਡਾ ਹੁਣ ਗਿਆ ਸੀਗਾ, ਜਿਸ ਤੋਂ ਬਾਅਦ ਉਹਦਾ ਕਤਲ ਹੈਗਾ ਜਿਹੜਾ ਉਹ ਹੋ ਗਿਆ ਹੈਗਾ। ਜੀ, ਕਿੱਕੀ ਢਿੱਲੋਂ ਦੀ ਜੁਲਾਈ ਦੇ ਵਿੱਚ ਰਿਹਾਈ ਹੋ ਜਾਣੀ ਹੈ, ਚਲਾਨ ਹੋ ਗਿਆ ਪੇਸ਼। ਜੀ ਗਿੱਲ ਸਾਹਿਬ, ਉਹਦਾ ਚਲਾਨ ਪੇਸ਼ ਹੋ ਗਿਆ। 60 ਦਿਨਾਂ ਦੇ ਵਿੱਚ ਆਮ ਤੌਰ ਦੇ ਉੱਤੇ ਹੁੰਦਾ ਕਿ ਚਲਾਨ ਪੇਸ਼ ਕਰਨਾ ਹੁੰਦਾ, ਜੇ ਬੰਦਾ ਜੇਲ੍ਹ ਦੇ ਵਿੱਚ ਹੋਵੇ ਤਾਂ 2 ਦਿਨ ਰਹਿੰਦੇ ਸੀ 60 ਦਿਨਾਂ ਦੇ ਵਿੱਚ, ਤੇ ਕਿੱਕੀ ਢਿੱਲੋਂ ਦਾ ਚਲਾਨ ਹੈਗਾ ਜਿਹੜਾ ਉਹ ਪੇਸ਼ ਕਰ ਦਿੱਤਾ ਗਿਆ ਹੈਗਾ। 1158 ਪੰਨਿਆਂ ਦਾ ਇਹ ਚਲਾਨ ਹੈ ਜਿਹੜਾ ਫਰੀਦਕੋਟ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈਗਾ ਔਰ ਕੇਸ ਦੀ ਅਗਲੀ ਸੁਣਵਾਈ ਹੁਣ 19 ਜੁਲਾਈ ਨੂੰ ਹੋ। ਬੜਾ ਫਾਸਟ ਸੁਣਵਾਈ ਹੋ ਰਹੀ ਹੈ, ਜਿਵੇਂ ਤੁਸੀਂ ਜ਼ਿਕਰ ਹੀ ਕੀਤਾ ਹੈਗਾ। ਔਰ ਕਿੱਕੀ ਢਿੱਲੋਂ ਇਸ ਵਕਤ ਨਾਭਾ ਜੇਲ੍ਹ ਦੇ ਵਿੱਚ ਨਜ਼ਰਬੰਦ ਹੈ ਤੇ ਫਰੀਦਕੋਟ ਅਦਾਲਤ ਉਹਨਾਂ ਦੀ ਜਿਹੜੀ ਜ਼ਮਾਨਤ ਦੀ ਅਰਜ਼ੀ ਹੈ ਉਹ ਰੱਦ ਕਰ ਚੁੱਕੀ ਹੈ। ਵਿਜੀਲੈਂਸ ਨੇ ਚਲਾਨ ਦੇ ਵਿੱਚ ਖੁਲਾਸਾ ਕੀਤਾ ਹੈ ਕਿ ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ ਨੇ ਆਪਣੇ ਸਰੋਤਾਂ ਦੇ ਨਾਲੋਂ 8 ਕਰੋੜ ਰੁਪਏ ਦੀ ਜਾਇਦਾਦ ਵੱਧ ਬਣਾਈ ਆ
ਤੇ ਇਹ ਤੋਂ ਇਲਾਵਾ ਪਿੰਡ ਮੁਮਾਰਾ ਦੇ ਵਿੱਚ 42 ਏਕੜ ਬੇਨਾਮੀ ਜਾਇਦਾਦ ਖਰੀਦੀ ਆ। ਇਸ ਕੇਸ ਦੇ ਵਿੱਚ ਕਿੱਕੀ ਢਿੱਲੋਂ ਦੇ ਕਰੀਬੀ ਗੁਰਸੇਵਕ ਸਿੰਘ ਨੀਲਾ ਤੇ ਰਾਜਵਿੰਦਰ ਸਿੰਘ ਖਿਲਾਫ ਵੀ ਪਰਚਾ ਦਰਜ ਕੀਤਾ ਗਿਆ ਸੀ, ਪਰ ਵਿਜੀਲੈਂਸ ਅਜੇ ਤੱਕ ਦੋਹਾਂ ਵਿਅਕਤੀਆਂ ਨੂੰ ਗ੍ਰਿਫਤਾਰ ਨਹੀਂ ਕਰ ਸਕੀ। ਇਹ ਵੀ ਪਤਾ ਲੱਗਿਆ ਗਿੱਲ ਸਾਹਿਬ ਕਿ ਵਿਜੀਲੈਂਸ ਇਹਨਾਂ ਦੋਨਾਂ ਦੇ ਵਿੱਚੋਂ ਇੱਕ ਨੂੰ ਵਾਅਦਾ ਮੁਆਫ ਗਵਾਹ ਬਣਾਉਣ ਲਈ ਚਾਰਾਜੋਈ ਕਰ ਰਹੀ ਆ, ਤਾਂ ਜੋ ਜਿਹੜੀ ਇਹ ਬੇਨਾਮੀ ਜਾਇਦਾਦ ਆ ਉਹਦੇ ਸੰਬੰਧ ਦੇ ਵਿੱਚ ਸਾਬਕਾ ਵਿਧਾਇਕ ਦੇ ਨਾਲ ਕਿੱਕੀ ਢਿੱਲੋਂ ਨਾਲ ਇਹਦੇ ਤਾਰ ਆ ਜਿਹੜੇ ਬੇਨਾਮੀ ਜਾਇਦਾਦ ਦੇ ਜੋੜੇ ਜਾ ਸਕਣ, ਕਿਉਂਕਿ ਵਿਜੀਲੈਂਸ ਇਹ ਪ੍ਰੂਵ ਨਹੀਂ ਕਰ ਸਕੀ ਅਜੇ ਤੱਕ ਕਿ ਇਹ ਜਾਇਦਾਦ ਦਾ ਸੰਬੰਧ ਆ ਜਿਹੜਾ ਉਹ ਕਿੱਕੀ ਢਿੱਲੋਂ ਦੇ ਨਾਲ ਹੈ। ਦੂਜੇ ਪਾਸੇ ਇਹ ਵੀ ਪਤਾ ਲੱਗਿਆ ਕਿ ਸਾਬਕਾ ਵਿਧਾਇਕ ਕੁਲਦੀਪ ਸਿੰਘ ਬੈਦ ਉਹ ਵੀ ਵਿਜੀਲੈਂਸ ਅੱਗੇ ਪੇਸ਼ ਹੋਏ ਨੇ। ਕੁਲਦੀਪ ਸਿੰਘ ਬੈਦ ਦੇ ਉੱਤੇ ਵੀ ਜਿਹੜਾ ਇਹ ਇਲਜ਼ਾਮ ਆ ਕਿ ਉਹਨਾਂ ਦੇ ਨੇ ਵੀ ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦ ਆ ਗਈ ਜਿਹੜੀ ਉਹ ਬਣਾਈ ਹੈ। ਕੁਲਦੀਪ ਸਿੰਘ ਬੈਦ ਕਈ ਸਵਾਲਾਂ ਨੂੰ ਟਾਲਦੇ ਨਜ਼ਰ ਆਏ ਵਿਜੀਲੈਂਸ ਕੋਲੇ। ਵਿਜੀਲੈਂਸ ਵੱਲੋਂ ਮੰਗੇ ਕਾਗਜ਼ਾਤ ਤੋਂ ਨਾਲ ਲਿਆਏ ਸੀ, ਪਰ ਕੁਝ ਬੈਂਕ ਡਿਟੇਲਾਂ ਜਿਹੜੀਆਂ ਉਹਨਾਂ ਨੇ ਦਿੱਤੀਆਂ ਨਹੀਂ। ਉਹਨਾਂ ਨੇ 7 ਦਿਨ ਦਾ ਸਮਾਂ ਹੋਰ ਮੰਗਿਆ। ਹੁਣ ਵਿਜੀਲੈਂਸ ਨੇ ਜਿਹੜਾ ਕੁਲਦੀਪ ਸਿੰਘ ਬੈਦ ਨੂੰ ਦੁਬਾਰੇ 7 ਦਿਨ ਦਾ ਸਮਾਂ ਦਿੱਤਾ ਔਰ ਕਾਗਜ਼ਾਤ ਨਾਲ ਲਿਆਉਣ ਦੇ ਲਈ ਕਿਹਾ ਗਾ। ਇਹਦੇ ਤੇ ਉੱਤੇ ਵੀ ਕੁਲਦੀਪ ਸਿੰਘ ਬੈਦ ਦੇ ਉੱਤੇ ਵੀ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੀ ਜਾਂਚ ਚੱਲ ਰਹੀ ਆ। ਕਾਫੀ ਸਮੇਂ ਤੋਂ ਇਸ ਮਾਮਲੇ ਦੀ ਜਾਂਚ ਜਾਰੀ ਹੈ ਔਰ ਇਹ ਪਤਾ ਲੱਗਿਆਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਤੇ ਵੀ ਸਖਤੀ ਕੀਤੀ ਜਾ ਸਕਦੀ ਹੈ। 21 ਜੁਲਾਈ ਨੂੰ ਕੁਲਦੀਪ ਬੈਦ ਨੂੰ ਮੁੜ ਬੁਲਾ ਲਿਆ। ਉਧਰ ਓਪੀ ਸੋਨੀ ਦਾ ਆਪਾਂ ਜ਼ਿਕਰ ਕੀਤਾ ਹੀ ਆ, ਜਿਹੜਾ ਸਾਬਕਾ ਉਪ ਮੁੱਖ ਮੰਤਰੀ ਰਿਹਾ, ਸਿਹਤ ਵਿਭਾਗ ਉਹਦੇ ਕੋਲੇ ਸੀ। ਬੜੀ ਚੜ੍ਹ ਮੱਚੀ ਆ ਉਦੋਂ, ਕਿਉਂਕਿ ਜਦੋਂ ਉਹਦੇ ਕੋਲੇ ਸਿਹਤ ਵਿਭਾਗ ਸੀ ਨਾ ਓਪੀ ਸੋਨੀ ਕੋਲੇ, ਉਹਨਾਂ ਦਿਨਾਂ 'ਚ ਕੋਵਿਡ ਦਾ ਦੌਰ ਸੀ, ਕਰੋਨਾ ਵਾਇਰਸ ਦਾ। ਉਦੋਂ ਤਾਂ ਮਾਸਕ ਹੀ ਕਹਿੰਦੇ ਬੜੇ ਮਹਿੰਗੇ ਖਰੀਦੇ, ਬੜਾ ਕੁਝ ਹੋਇਆ, ਸੈਨੇਟਾਈਜ਼ਰਾਂ ਦੇ ਮਸਲੇ ਠੀਕ ਖਾਸਾ ਕੁਝ ਬਣ ਗਿਆ। ਤਾਂ ਉਹ ਤਾਂ ਬਿਮਾਰ ਹੀ ਹੋ ਗਿਆ ਸੀ। ਹੁਣ ਉਹਨੂੰ ਵੀ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜਿਆ ਹੋਇਆ ਜੀ। ਤੁਸੀਂ ਇੱਧਰ ਵਾਲਿਆਂ ਨੂੰ ਕਹਿੰਦੇ ਆ ਇੱਥੇ ਵੈਂਟੀਲੇਟਰ ਬਹੁਤ ਮਹਿੰਗੇ ਵਿਕੇ ਨੇ, ਤੁਸੀਂ ਉਹ ਤਾਂ ਘਿਓ ਵਾਂਗੂ ਲੱਗਿਆ ਬਹੁਤਾਂ ਨੂੰ। ਨਰਿੰਦਰ ਮੋਦੀ ਪ੍ਰਧਾਨ ਮੰਤਰੀ ਜੀ ਤੇ ਫਰਾਂਸ ਦੇ ਵਿੱਚ ਲਾਲ ਕਾਰਪੈਟ ਤੇ ਤੁਰੇ ਫਿਰਦੇ ਆ ਤੇ ਸਤਿਕਾਰ ਬਹੁਤ ਹੈ। ਉਧਰੋਂ ਚੰਦਰਯਾਨ 3 ਜਿਹੜਾ ਛੱਡਤਾ ਭਾਰਤ ਨੇ, ਤੇ ਬਹੁਤ ਮਾਣ ਦੀ ਗੱਲ ਹੈ, ਦੇਸ਼ ਨੇ ਚੰਦਰਮਾ ਤੇ ਇਹ ਚੰਦਰਯਾਨ ਭੇਜਿਆ ਜੀ। ਵਾਕਈ ਗੱਲ ਸਾਹਿਬ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਫਰਾਂਸ ਦੌਰੇ ਦੇ ਉੱਤੇ ਨੇ। ਫਰਾਂਸ ਦੌਰਾ ਵੀ ਉਹਨਾਂ ਦਾ 26 ਰਫੇਲ ਤੇ 3 ਸਕਾਰਪੀਨ ਪਣਡੁੱਬੀਆਂ ਦੀ ਖਰੀਦ ਨੂੰ ਮਨਜ਼ੂਰੀ ਮਿਲੀ ਹੈ ਔਰ ਭਾਰਤ ਦੇ ਪ੍ਰਧਾਨ ਮੰਤਰੀ ਦਾ ਫਰਾਂਸ ਦੌਰਾ ਗਾ ਜਿਹੜਾ ਉਹ ਕਿਤੇ ਨਾ ਕਿਤੇ ਰਫੇਲ ਲੜਾਕੂ ਜਹਾਜ਼ਾਂ ਦੇ ਜਿਹੜੇ 26 ਨੇਵਲ ਵੇਰੀਐਂਟ ਜਿਹੜੇ ਜਲ ਸੈਨਾ ਲਈ ਵਰਤੇ ਜਾਣ ਵਾਲੇ ਪ੍ਰਾਰੂਪ ਕਹੇ ਜਾਂਦੇ ਨੇ, 3 ਸਕਾਰਪੀਨ ਸ਼੍ਰੇਣੀ ਦੀਆਂ ਪਣਡੁੱਬੀਆਂ ਇਹਨੂੰ ਮਨਜ਼ੂਰੀ ਮਿਲੀ ਹੈ ਜੀ। ਸੋ ਖਾਸੇ ਹਥਿਆਰ ਹਥੂਰ ਖਾਸਾ ਮਤਲਬ ਏਦਾਂ ਦਾ ਸਮਾਨ ਆ ਜਿਹੜਾ ਉਧਰ ਖਰੀਦਿਆ ਜਾ ਰਿਹਾ ਹੈ। ਇਹ ਸਮਝੌਤੇ ਕੀਤੇ ਜਾ ਰਹੇ ਨੇ, ਤਾਂਹੀਓ ਰੈੱਡ ਕਾਰਪੇਟ ਵਿਛ ਰਹੇ ਨੇ ਅਗਲਿਆਂ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹ ਸਾਰਾ ਕੁਝ ਹੋਣਾ ਗਾ। ਇੱਧਰ ਚੰਦਰਯਾਨ 3 ਬੜੀ ਉਪਲਬਧੀ ਹੈ ਇਹ ਇਸਰੋ ਦੀ ਜੀ। ਬੜਾ ਵੱਡਾ ਮਤਲਬ ਮਾਰਕਾ ਮਾਰਿਆ, ਤੀਜੀ ਵਾਰ ਮਤਲਬ ਇਸ ਪਾਸੇ ਨੂੰ ਤੁਰੇ ਨੇ ਔਰ ਮਿਸ਼ਨ ਦੀ ਲਾਂਚਿੰਗ ਦੇ ਲਈ 25-30 ਘੰਟਿਆਂ ਦਾ ਮਤਲਬ ਦੌਰ ਆ ਜਿਹੜਾ ਪਿਛਲੇ ਕੱਲ ਤੋਂ ਚੱਲ ਰਿਹਾ ਸੀਗਾ ਔਰ ਅੱਜ ਭਾਰਤ ਦੇ ਵਿੱਚ ਚੰਦਰਯਾਨ 3 ਲਾਂਚ ਕਰ ਦਿੱਤਾ ਗਿਆ ਗਾ। ਕਈ ਚੁਣੌਤੀਆਂ ਨੇ, ਲਗਭਗ 40 ਦਿਨਾਂ ਦੇ ਵਿੱਚ ਇਹ ਚੰਦਰਮਾ ਦੇ ਉੱਤੇ ਜਾ ਕੇ ਸਥਾਪਿਤ ਹੋਊਗਾ। ਤਾਂ ਇਹ ਇੱਕ ਵੱਡੀ ਜਿਹੜੀ ਹੈਗੀ ਉਹ ਉਪਲਬਧੀ ਕਹੀ ਜਾ ਸਕਦੀ ਹੈ। ਇਹਦੀ ਜਿੱਥੋਂ ਗਿੱਲ ਸਾਹਿਬ ਲਾਂਚਿੰਗ ਹੋਈ ਤਾਂ ਬਹੁਤ ਸਾਰੇ ਵਿਦਿਆਰਥੀ ਗਏ। ਆਂਧਰਾ ਪ੍ਰਦੇਸ਼ ਦੇ ਸ਼੍ਰੀ ਹਰੀਕੋਟਾ ਤੋਂ ਜਿਹੜਾ ਉਡਾਨ ਚੰਦਰਯਾਨ 3 ਨੇ ਭਰੀ ਹੈਗੀ ਔਰ ਇਹ ਇੱਕ ਵੱਡੀ ਪ੍ਰਾਪਤੀ ਕਹੀ ਜਾ ਸਕਦੀ ਹੈ ਜੀ। ਲਓ ਜੀ, ਧੰਨਵਾਦ। ਫਿਰ ਸੋਮਵਾਰ ਨੂੰ ਹੋਊਗੀ ਮੁਲਾਕਾਤੀ। ਆਪਣਾ ਖਿਆਲ ਰੱਖਿਓ, ਵੀਕਐਂਡ ਤੁਹਾਡਾ ਵਧੀਆ ਗੁਜ਼ਰੇ। ਵਾਰ ਐਤਵਾਰ ਤੇ ਸਵਾਦ ਦੀ ਗੱਲ ਹੈ, ਪਿੰਡਾਂ ਦੇ ਪੁੱਤ ਜਿਹੜੇ ਨੇ ਮਦਦ ਕਰ ਰਹੇ ਨੇ। ਜਿੱਥੇ ਸੁੱਕ ਪਕਾ ਉਹ ਪਾਣੀ ਵਾਲੇ ਪਾਸੇ ਨੂੰ ਟਰਾਲੀਆਂ ਜੋੜੀ ਫਿਰਦੇ ਨੇ। 855 ਘੂਕਰਾਂ ਪਾਉਂਦਾ ਜਾਂਦਾ, 59-11 ਤੇ ਚੜ੍ਹੇ ਫਿਰਦੇ ਨੇ। ਤੇ ਰਵੇਸਲੇ ਪਿੰਡਾਂ ਦੀ ਜਿੱਥੇ ਜ਼ਮੀਨ ਆ ਉੱਥੋਂ ਕਹਿੰਦੇ ਸਾਡੇ ਤਾਂ ਪਾਣੀ ਨਹੀਂ ਆਇਆ, ਜਿੱਥੇ ਪਾਣੀ ਆਇਆ ਉੱਥੇ ਨੂੰ ਚਲੋ। ਇਹੀ ਬਸ ਫਰਕ ਹੈ, ਇਹਨੂੰ ਹੀ ਪੰਜਾਬ ਕਹਿੰਦੇ ਨੇ। ਬਸ ਟੀ ਨਹੀਂ ਕਿਸੇ ਨੂੰ ਕਹਿਣ ਦਿੰਦੇ, ਫਿਰ ਰਹਿੰਦਾ ਵੀ ਗੁਰੂਆਂ ਦੇ ਨਾਂ ਤੇ ਤੇ ਮੋਢੇ ਤੇ ਫਿਰ ਡਾਂਗਾ ਉਲਾਰ ਕੇ ਖੜ ਜਾਂਦਾ। ਧੰਨਵਾਦ, ਜਿਉਂਦੇ ਵਸਦੇ ਰਹੋ। ਸ਼ੁਕਰੀਆ ਜੀ। ਨਮਕਿਨ ਸਿੰਘ ਪੱਤੀ ਸੇਖਵਾਂ ਬਰਨਾਲਿਓਂ ਗੱਲਬਾਤ। ਕੱਲ ਜਿਹੜੀ ਬੇਨਤੀ ਕੀਤੀ ਸੀ ਅਮਰੀਕ ਸਿੰਘ ਵਾਂਦਰ ਉਹਨਾਂ ਦੇ ਲਈ ਤੇ ਨਾਲ ਅਰਵਿੰਦ ਮੁੰਡਾ ਜਿਨ੍ਹਾਂ ਦੀ ਮੌਤ ਹੋਈ ਟਰੇਸੀ 'ਚ, ਉਹਨਾਂ ਦੇ ਲਈ ਕਿਰਪਾ ਕਰਕੇ ਜਿੰਨੇ ਵੀ ਫੇਸਬੁੱਕ ਤੋਂ ਜਿਨ੍ਹਾਂ ਨੇ ਵੇਖਿਆ ਤੇ ਉਹ ਜ਼ਰੂਰ ਗੋਫੰਡਮੀ ਦੇ ਵਿੱਚ ਆਪਣਾ ਹਿੱਸਾ ਪਾਇਓ।
ਪਰਿਵਾਰ ਨੂੰ ਇਹੋ ਜਿਹੇ ਸਮੇਂ ਦੇ ਵਿੱਚ ਆਪਾਂ ਨੂੰ 10-20-50 ਨਾਲ ਕੋਈ ਫਰਕ ਨਹੀਂ, ਅਤੇ ਪਤਾ ਨਹੀਂ ਆਪਾਂ ਨੂੰ ਕਦ ਲੋੜ ਪੈ ਜਾਣੀ ਹੈ। ਡਰਦੇ ਤੋਂ ਡਰ ਲੱਗਦਾ। ਸੋ ਇਹ ਜ਼ਰੂਰੀ ਹੈ ਕਿ ਆਪਾਂ ਜਦ ਵੀ ਕੋਈ ਸੁਨੇਹਾ ਤੁਹਾਨੂੰ ਬੇਨਤੀ ਕਰਦੇ ਹਾਂ ਤਾਂ ਇਹ ਜ਼ਰੂਰ ਮੰਨਿਓ। ਟੂਰਨਾਮੈਂਟ ਬਹੁਤ ਵੱਡਾ ਵੀਕਐਂਡ 'ਤੇ ਐਤਵਾਰ ਨੂੰ ਪੰਜਾਬ ਟਾਈਗਰਸ ਕਬੱਡੀ ਕਲੱਬ ਐਬਸਫੋਰਡ ਵੱਲੋਂ ਹੋ ਰਿਹਾ 16 ਜੁਲਾਈ ਨੂੰ ਰੋਟਰੀ ਸਟੇਡੀਅਮ 'ਚ। $20 ਦੀ ਟਿਕਟ ਹੈ ਅਤੇ ਬੇਨਤੀ ਆ ਕਿ ਬਾਹਰ ਨਾ ਖੜ੍ਹਿਓ। ਜਿੱਥੇ ਜਾਲੀ ਲਾਈ ਹੈ ਅਤੇ ਉਹ ਚੰਗਾ ਜਿਹਾ ਨਹੀਂ ਲੱਗਦਾ, ਉਹ ਜਾਲੀ ਨੂੰ ਢੱਕਦੇ ਫਿਰਦੇ ਆ, ਤੁਸੀਂ ਬਾਹਰ ਖੜ੍ਹਦੇ ਹੋ, ਸੜਕ 'ਤੇ ਖੜ੍ਹੇ ਹੋ, ਗਰਮੀ ਹੈ, ਕੀ ਆ $20 ਟਿਕਟ ਲਾਓ ਅਤੇ ਮਾਣ ਦੇ ਨਾਲ ਛਾਂ 'ਚ ਬੈਠੋ, ਪਾਣੀ ਧਾਣੀ ਪੀਓ ਆਪਣਾ ਅਤੇ ਵਧੀਆ ਮੈਚ ਵੇਖੋ। ਅਤੇ ਇਹਦੇ ਵਿੱਚ 2 ਜਿਹੜੇ ਭਲਵਾਨ ਨੇ ਗੋਲਡ ਮੈਡਲ ਅਤੇ ਸਿਲਵਰ ਮੈਡਲ ਲੈ ਕੇ ਆਏ ਨੇ, ਮਾਈਕਲ ਗਰੇਵਾਲ ਅਤੇ ਜਗਰੂਪ ਢੀਂਡਸਾ ਨੂੰ ਸਨਮਾਨਿਤ ਕਰਨਾ। ਹਰਦੀਪ ਫੁੱਲ ਉਹਨਾਂ ਨੇ ਦੱਸਿਆ। ਅਤੇ ਕੋਈ ਜਾਣਕਾਰੀ ਲੈਣੀ ਹੈ ਹਰਦੀਪ ਢਿੱਲੋਂ ਫੂਲ ਦਾ ਅਸਲ ਮੁੰਡਾ ਅਸੀਂ ਫੁੱਲ ਕਹਿਣ ਲੱਗ ਗਏ। 604 825 0686 ਬਿੰਦਰ ਜਗਰਾਓਂ 604 825 2642 ਨੀਟਾ ਰਾਊਕੇ 604 614 000090। ਐਤਵਾਰ ਨੂੰ ਤੁਹਾਡੇ ਦਰਸ਼ਨ ਕਰਾਂਗੇ। ਵੱਡਾ ਜਿਹੜਾ ਐਬਸਫੋਰਡ ਦਾ ਇਹ ਰੋਟਰੀ ਸਟੇਡੀਅਮ ਦੇ ਵਿੱਚ ਜਿਹੜਾ ਕਬੱਡੀ ਦਾ ਮਹਾਕੁੰਭ ਇਹਨੂੰ ਕਹਾਂ ਹੋ ਰਿਹਾ। ਅਤੇ ਨਾਲ ਜਾਣਕਾਰੀਆਂ ਫਿਰ ਰਹਿ ਜਾਂਦੀਆਂ ਨੇ। ਸੁਖਜਿੰਦਰ ਸਿੰਘ ਦੂੜੇ ਉਹਨਾਂ ਨੇ ਕਿਹਾ ਵੀ ਪਿੰਡ ਦੂੜੇ ਜ਼ਿਲ੍ਹਾ ਜਲੰਧਰ ਦੀ ਸਰੀ ਵੈਨਕੂਵਰ ਏਰੀਏ ਦੀ ਸਮੂਹ ਸਾਧ ਸੰਗਤ ਵੱਲੋਂ ਅਖੰਡ ਪਾਠ ਸਾਹਿਬ ਅੱਜ ਆਰੰਭ ਕਰ ਦਿੱਤੇ ਨੇ ਏਰੀਏ ਦੀ ਅਤੇ ਕੌਮ ਦੀ ਚੜ੍ਹਦੀ ਕਲਾ ਲਈ 14 ਜੁਲਾਈ ਨੂੰ। ਅਤੇ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ 'ਚ 16 ਨੂੰ ਐਤਵਾਰ ਨੂੰ ਭੋਗ ਪੈਣੇ ਨੇ। ਜਾਣਕਾਰੀ ਲਈ ਸਰਜਿੰਦਰ ਸਿੰਘ ਦੂੜਾ ਲਾਈਵ 778 878 1235, ਰਜਿੰਦਰ ਸਿੰਘ ਲੱਕੀ ਦੂੜਾ 604 754 7677, ਸਤਨਾਮ ਸਿੰਘ ਦੂੜਾ 604 500 0018, ਨਿੰਦਾ ਦੂੜਾ 604 440 2763 ਦੂੜੇ ਦੀ ਸੰਗਤ ਵੱਲੋਂ। ਲੱਕੀ ਧਾਲੀਵਾਲ ਜੀ ਕੀ ਕਹਿਣਾ ਚਾਹੁੰਦੇ ਹੋ? ਹਾਂਜੀ ਗੱਲ ਸਾਹਿਬ ਵੀਰ ਜੀ ਸਤਿ ਸ੍ਰੀ ਅਕਾਲ। ਜੀ ਸਤਿ ਸ੍ਰੀ ਅਕਾਲ। ਅੱਜ ਤਾਂ 2-3 ਬੇਨਤੀਆਂ ਕਰਨੀਆਂ ਕਰ ਦਿਓ ਜੀ। ਤੁਸੀਂ ਤੁਹਾਡਾ ਧੰਨਵਾਦ ਜਿਹੜਾ ਅਮਰੀਕ ਸਿੰਘ ਦੇ ਲਈ ਤੁਸੀਂ ਲੈ ਕੇ ਆਏ ਹੋ, ਤੇ ਸਾਰੇ ਭੈਣਾਂ ਭਰਾਵਾਂ ਨੂੰ ਇਹੀ ਬੇਨਤੀ ਆ 150 ਨਾਲ ਕੋਈ ਫਰਕ ਨਹੀਂ ਪੈਂਦਾ ਹੁੰਦਾਗਾ ਜੀ, ਜ਼ਰੂਰ ਕਰਨਾ ਚਾਹੀਦਾ। ਪਤਾ ਨਹੀਂ ਕਿਹਦੇ ਤੇ ਆਫਤ ਆ ਜਾਣੀ ਹੈ ਇਹ ਜੀ। ਤੇ ਨੰਬਰ 2 ਇੱਕ ਚੀਜ਼, ਹੁਣ ਇਹ ਵੈਸੇ ਤੁਸੀਂ ਵੀ ਇਹ ਕਹੋਗੇ, ਮੇਰਾ ਖਿਆਲ ਮੈਂ ਪਹਿਲਾਂ ਕਹਿ ਦਿੰਦਾ, ਜਦੋਂ ਨਾ ਆਪਣੀ ਇੰਡੀਆ ਹੁਣ ਆਪਣੇ ਇਹ ਇੰਦਾ ਕਹਿਰ ਆਇਆ, ਇਹ ਲਟੇਰੇ ਵੀ ਉੱਠ ਖੜਦੇ ਆ ਫੰਡ ਬਣਾਉਣ ਵਾਲੇ ਇਸ ਟਾਈਮ ਤੇ। ਕਿਉਂਕਿ ਮੈਂ ਇੰਡੀਆ ਫੋਨ ਕੀਤਾ ਸੀਗਾ, ਮੇਰਾ ਦੋਸਤ ਆ ਉਹਦੇ ਕੋਲ ਜੌਨ ਡੀਅਰ ਟਰੈਕਟਰ ਆ, ਉਹ 2 ਟਰਾਲੀਆਂ ਮਗਰ ਪਾ ਕੇ ਨਾ, ਇੱਕ ਚਾਰੇ ਦੀ ਭਰ ਕੇ ਤੇ ਇੱਕ ਭੋਜਨ ਦੀ ਭਰ ਕੇ ਉਹ ਲੈ ਕੇ ਚੱਲੇ ਸੀ। ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਤੁਹਾਨੂੰ ਇੱਥੋਂ ਵੀ ਕੀ ਹੈਲਪ ਕਰਗੇ? ਕਹਿੰਦੇ ਨੋ ਬਾਈ ਜੀ, ਰੋਟੀ ਪਾਣੀ ਹੈ, ਮਾਹਾਂ ਦੀ ਦਾਲ ਆ, ਕਹਿੰਦਾ ਚਾਰਾ ਹੈਗਾ, ਤੇਲ ਸਾਡੇ ਘਰ ਸਾਡਾ ਆਪਦਾ ਹੈਗਾ, ਉਸ ਨਹੀਂ ਭੇਜਣ ਦੀ ਲੋੜ। ਕਹਿੰਦਾ ਬਹੁਤ ਲਟੇਰੇ, ਕਹਿੰਦਾ ਤੁਹਾਨੂੰ ਬਾਹਰਲਿਆਂ ਨੂੰ ਫੋਨ ਕਰਨਗੇ ਵੀ ਸਾਨੂੰ ਵੀ ਆਹ ਫੰਡ ਦੇ ਵਿੱਚ ਪੈਸੇ ਜਮ੍ਹਾਂ ਕਰ ਦਿਓ, ਆਹ ਕਰ ਦਿਓ। ਇੱਕ ਚੀਜ਼ ਤੇ ਮੈਂ ਲਾਸਟ ਤੇ ਕਹਿਣੀ ਚਾਹੁੰਦਾ, ਜਿੰਨੇ ਇੱਥੇ ਆਉਂਦੇ ਆ ਇਹ ਪੋਲੀਟੀਸ਼ੀਅਨ, ਕੁਛ ਨਾ ਕੁਛ ਤਾਂ ਸਿੱਖ ਕੇ ਜਾਣ ਇੱਥੋਂ। ਇੱਕ ਮੈਂ ਐਗਜ਼ਾਮਪਲ ਦੇ ਦੇਵਾਂ, ਨਿਊ ਵੈਸਟ ਕਿਊਨਜਬਰੋ ਤੋਂ ਜਾਂਦਾ ਹੈਗਾ ਰਿਵਰ ਰੋਡ, ਜਿਸ ਮੌਕੇ ਪਾਣੀ ਤਾਂ ਆਇਆ ਹੁੰਦਾ ਘੱਟੋ ਘੱਟ 10 ਫੁੱਟ ਉੱਪਰ ਦੀ ਵਗਦਾ ਹੁੰਦਾ ਇਹ ਆਪਣੀ ਧਰਤੀ ਤੋਂ, ਨਾਲੋਂ ਬੰਨ ਦਾ ਬੰਨ ਰੋਡ ਦੀ ਰੋਡ ਆ, ਰਿਵਰ ਰੋਡ। ਜਿਹੜੇ ਇਹੋ ਜਿਹੇ ਬੰਨ ਕਾਹਤੋਂ ਨਹੀਂ ਮਾਰਦੇ, ਇਹੋ ਜਿਹੀਆਂ ਗੱਲਾਂ ਲੜਨ ਕਾਹਤੋਂ ਨਹੀਂ ਕਰਦੇ ਗੇ ਨੰਬਰ। ਬਾਕੀ ਲਾਸਟ ਗੱਲ ਮੈਂ ਕਹਿ ਦੇਵਾਂ, ਪਾਣੀ ਆਇਆ ਸਪੋਰਟ, ਉਹਨਾਂ ਨੇ ਆਪਣੇ ਬੰਨ ਮਾਰਿਆ ਫਰੇਜ਼ਰ ਰਿਵਰ ਡਿਵੀਜ਼ਨ ਨੂੰ ਕੰਟਰੈਕਟ ਦੇ ਕੇ, ਸਦੀਆਂ ਤੱਕ ਨਹੀਂ ਹਿਲਦਾ ਉੱਥੇ ਪਾਣੀ। ਇਹ ਸਾਡੀਆਂ ਗੌਰਮੈਂਟ ਦੀ ਬਹੁਤ ਨਲਾਇਕੀ ਆ ਇਹ, ਜੋ ਕਿਸੇ ਨੁਕਸਾਨ ਹੋ ਰਿਹਾ ਦੇਖਿਆ ਨਹੀਂ ਜਾ ਰਿਹਾ ਵੀਰ ਜੀ। ਅੱਛਾ ਜੀ, ਓਨੈਸਟਲੀ ਮੈਂ ਦੇਖ ਨਹੀਂ ਸਕਿਆ ਉਹਨਾਂ ਦਾ ਜੋ ਜਾਨਵਰ ਪਸ਼ੂ ਰੁੱਲ ਜਾਂਦੇ ਆ। ਥੈਂਕ ਯੂ ਜੀ। ਥੈਂਕ ਯੂ ਜੀ। ਅਤੇ ਖਬਰਾਂ ਸੁਣਾ ਕੇ ਫਿਰ ਤੁਹਾਡਾ ਸਮਾਂ ਅੱਜ 11:10 ਤੋਂ ਲੈ ਕੇ 12 ਵਜੇ ਤੱਕ, ਮਹੀਨੇ ਕੁ ਬਾਅਦ ਬਹੁਤ ਵਿਸ਼ੇ ਨੇ ਜਿਹੜੇ ਰਹਿ ਜਾਂਦੇ ਨੇ, ਜਿਨ੍ਹਾਂ 'ਤੇ ਗੱਲਬਾਤ ਕਰਨੀ ਤੁਸੀਂ ਹੁੰਦੀ ਹੈ। ਕਈ ਵਾਰ ਸਮਾਂ ਨਹੀਂ ਹੁੰਦਾ, ਜਾਂ ਕੁਝ ਹੋਰ ਵਿਸ਼ੇ ਜਿਹੜੇ ਤੁਸੀਂ ਮਹਿਸੂਸ ਕਰਦੇ ਹੋ ਭਾਈਚਾਰੇ 'ਚ ਤੁਰਦੇ, ਉਹਦੇ 'ਤੇ ਝਾਤ ਪਾਉਣੀ ਹੋਵੇ, ਇੱਕ ਦਿਨ ਮਹੀਨੇ ਬਾਅਦ ਤੁਹਾਨੂੰ ਜ਼ਰੂਰ ਜਿਹੜਾ ਆਖਰੀ ਹਫਤੇ ਦੇ ਵਿੱਚ ਦਿਆ ਕਰਨਾ। ਅਤੇ ਇਹਦੇ ਲਈ ਅੱਜ ਗੱਲਬਾਤ ਆਪਾਂ ਕਰਾਂਗੇ। ਲਓ ਜੀ, 604 204 0600 ਤੁਹਾਡਾ ਵਿਸ਼ਾ ਪਿਛਲੇ 1 ਮਹੀਨੇ 'ਚ ਰਹਿ ਗਿਆ ਹੋਵੇ ਕੋਈ। ਅਸਲ ਜੂਨ ਦੇ ਮਹੀਨੇ ਵੀ ਆਪਾਂ ਤੋਂ ਸਮਾਂ ਨਹੀਂ ਦੇ ਹੋਇਆ, ਆਲਮੋਸਟ 1.5 ਮਹੀਨਾ ਹੋ ਗਿਆ। ਅਤੇ ਵਿਸ਼ੇ 'ਤੇ ਗੱਲ ਕੋਈ ਕਰਨੀ ਹੋਵੇ
ਪਹਿਲੇ ਪਿਛੇ ਰਹਿ ਗਿਆ ਹੋਵੇ, ਨਵਾਂ ਕੋਈ ਵਿਚਾਰ ਅਧੀਨ ਹੋਵੇ ਦਿਮਾਗ ਦੇ ਵਿੱਚ ਤੁਰਦੇ ਫਿਰਦੇ, ਕੋਈ ਵੇਖਿਆ ਹੋਵੇ। ਇੱਕ ਸੁਨੇਹਾ ਮੈਂ ਦੇ ਦੇਵਾਂ, ਨਿਊਟਨ ਥਾਣੇ 'ਚ ਥਾਣੇਦਾਰ ਨਵਾਂ ਆ ਗਿਆ। ਨਿਊਟਨ ਦੇ ਵਿੱਚ ਜਿਹੜੇ ਕਾਲੇ ਸ਼ੀਸ਼ਿਆਂ ਵਾਲੇ ਨੇ ਤੇ ਸਿਰ ਤੇ ਜਿਹੜੇ ਪਟਕੇ ਲਵੇਟ ਕੇ ਫਿਰਦੇ ਨੇ ਨਾ ਮੋਟਰਸਾਈਕਲ ਚਲਾਉਂਦੇ, ਇਹ ਖਿਆਲ ਕਰ ਲਓ 5 ਸਕੁਅਰ ਮੀਟਰ ਦੀ ਦਸਤਾਰ ਚਾਹੀਦੀ ਹੈ। 5 ਸਕੁਅਰ ਮੀਟਰ, 5 ਗਜ ਸਕੁਅਰ। ਜੇ 5 ਲੰਬੀ ਹੈ ਤੇ ਗਜ ਚੌੜੀ ਹੈ ਤੇ ਉਹ ਹੈ। ਇਹ ਖਿਆਲ ਰੱਖਿਓ ਕਿਤੇ ਇੰਚੀ ਟੇਪ ਨਾ ਪਵਾ ਲਿਓ। ਗਜ ਲੈ ਕੇ ਮਿਲ ਲੈਣੀਆਂ ਉਹਨਾਂ ਨੇ। ਜਿਹੜੇ ਬੰਨੀ ਫਿਰਦੇ ਨੇ ਨਾ 2.5 ਫੁੱਟ ਦੀਆਂ ਲੀਰਾਂ ਜੀਆਂ ਸਿਰ ਤੇ, ਜਿੱਧਰ ਨੂੰ ਮਰਜ਼ੀ ਪਾ ਕੇ ਬੈਗ, ਜਾਂ ਕਦੇ ਖੱਬੇ ਤੁਰ ਗਏ ਸੱਜੇ ਤੁਰ ਗਏ, ਇਹ ਨਹੀਂ ਸਿਸਟਮ ਹੋਣਾ। ਤੇ ਕਾਲੇ ਸ਼ੀਸ਼ਿਆਂ ਵਾਲੇ ਜਿਹੜੇ ਮਸਟਿੰਗ ਤੇ ਕਰਕੇ ਡਾਰਕ ਫਿਰਦੇ ਆ ਨਾ, ਵੀ ਜਿਵੇਂ ਕੋਟਕਪੂਰੇ ਫਿਰਦੇ ਹੁੰਦੇ ਹੋ, ਇੱਥੇ ਤੁਸੀਂ ਕਾਲੇ ਸ਼ੀਸ਼ੇ ਨਹੀਂ ਮੂਹਰਲੇ ਕਰ ਸਕਦੇ। ਹਾਂ, ਫੈਕਟਰੀ ਟੈਂਟਡ ਆਉਣ, ਅਮਰੀਕਾ 'ਚ ਗੱਡੀਆਂ ਮਿਲਦੀਆਂ ਨੇ, ਉਹਨੂੰ ਕੋਈ ਪ੍ਰੋਬਲਮ ਨਹੀਂ। ਜਿਹੜੀਆਂ ਆਪ ਚਾੜੀ ਫਿਰਦੇ ਹੋ, $250 ਦੀ ਟਿਕਟ ਹੈ, ਖਿਆਲ ਰੱਖਿਓ। ਤੁਹਾਨੂੰ ਪਹਿਲਾਂ ਸੁਨੇਹਾ ਦੇਤਾ। 604 204 0600 ਪੁਲਿਸ ਨੇ ਇਹ ਇਤਲਾਹ ਦਿੱਤੀ ਆ ਵੀ ਅਸੀਂ ਹੁਣ ਚੰਬੜਨਾ। ਗੁਰਪ੍ਰੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ? ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ ਜੀ। ਬੇਨਤੀ ਕਰਨਾ ਚਾਹੁੰਦਾ ਵਾਂ, ਹੁਣ ਜਦੋਂ ਵੀ ਆਪਣੇ ਪ੍ਰਾਈਮ ਮਿਨਿਸਟਰ ਆਉਂਦੇ ਆ ਜੀ ਕੈਨੇਡਾ, ਤੁਸੀਂ ਉਹਨਾਂ ਨੂੰ ਲੈ ਕੇ ਆਓ ਟਾਕ ਸ਼ੋਅ ਤੇ। ਉਹਨਾਂ ਦੇ ਸਵਾਲ ਨੇ, ਸਾਰੀ ਪਬਲਿਕ ਪੁੱਛ ਸਕਦੀ ਆ ਉਹਨਾਂ ਤੋਂ, ਕਾਫੀ ਸਵਾਲ ਨੇ ਸਾਰਿਆਂ ਦੇ। ਆਉਂਦੇ ਨਹੀਂ ਜੀ, ਕੁਛ ਖਾਸ ਜਗ੍ਹਾ ਹੀ ਟਰੂਡੋ ਨਹੀਂ ਆਉਂਦੇ ਨੇ ਸਾਡੇ। ਅਸੀਂ ਤਾਂ ਰਿਕੁਐਸਟਾਂ 2 ਸਾਲ ਹੋ ਗਏ ਭੇਜਦਿਆਂ ਨੂੰ ਜੀ, ਆਉਂਦੇ ਨਹੀਂ ਉਹ ਇੱਧਰ ਨੂੰ। ਨਹੀਂ, ਕਿਉਂਕਿ ਮੈਂ ਦੇਖਿਆ ਇੱਕ ਵਾਰੀ ਰੈਡ ਐਫਐਮ ਤੇ ਆ ਜਾਂਦੇ ਉਹ, ਵਿੱਚ ਤੁਹਾਡੇ ਟਾਕ ਸ਼ੋਅ ਤੇ ਵੀ ਆਉਣਾ ਚਾਹੀਦਾ, ਕਿਉਂਕਿ ਰੇਡੀਓ ਸਟੇਸ਼ਨ ਤਾਂ ਸਾਂਝੀ ਆ ਕਮਿਊਨਿਟੀ ਦੇ, ਇਹਦੇ ਨਾਲ ਤਾਂ ਕੋਈ ਵੰਡਿਆ ਤਾਂ ਹੈ ਨਹੀਂ ਗਾ ਕੋਈ। ਨਾ ਜੀ, ਅਸੀਂ ਤਾਂ ਸਾਡੇ ਪ੍ਰੋਡਿਊਸਰ ਭੇਜ ਰਹੇ ਨੇ ਉਹਨਾਂ ਨੂੰ ਈਮੇਲ ਜੀ। ਹਾਂਜੀ, ਉਹ ਜ਼ਰੂਰ ਆਉਣੇ ਚਾਹੀਦੇ ਆ ਜੀ, ਜਦੋਂ ਕਿਉਂਕਿ ਉਹ ਬਹੁਤ ਇੰਪੋਰਟੈਂਟ ਆ ਵੀ ਉਹ ਆਉਣ ਤੇ ਪਬਲਿਕ ਦੇ ਸਵਾਲਾਂ ਦੇ ਜਵਾਬ ਦੇਣ। ਠੀਕ ਹੈ ਜੀ। ਆਪਣੇ ਪੀਅਰ ਪੋਲੀਐਵ ਜਿਹੜੇ ਅਫੀਸ਼ੀਅਲ ਆਪੋਜੀਸ਼ਨ ਦੇ ਲੀਡਰ ਨੇ, ਉਹ ਆਉਂਦੇ ਆ ਤੇ ਆ ਕੇ ਉਹ ਕਹਿ ਵੀ ਦਿੰਦੇ ਆ ਵੀ ਖੋਲ ਦਿਓ ਲਾਈਨਾਂ। ਉਸ ਦਿਨ ਲਾਸਟ ਟਾਈਮ ਜਦ ਲਾਈਨਾਂ ਤੁਸੀਂ ਸਵਾਲ ਪੁੱਛੇ, ਉਹਨਾਂ ਨੇ ਪਰਸਨਲੀ ਇਹ ਕਿਹਾ ਵੀ ਜਿਹੜੀ ਫ੍ਰੀ ਵੀਲ ਜਿਹੜੀ ਕਮਿਊਨੀਕੇਸ਼ਨ ਆ, ਮੈਂ ਬਹੁਤ ਪਸੰਦ ਕਰਦਾ ਉਹਨੂੰ। ਪੁੱਛਣ ਸਵਾਲ ਜਿਹੜਾ ਪੁੱਛਣਾ ਸਨ ਮੈਨੂੰ, ਠੀਕ ਹੈ, ਆਪੋਜੀਸ਼ਨ 'ਚ ਬੈਠੇ ਸੌਖਾ ਹੁੰਦਾ। ਦੇਖੋ, ਜਿਹੜੀ ਗੱਲ ਮੈਂ ਸਹੀ ਕਰਨੀ ਹੈ, ਗਵਰਨੈਂਸ ਹੈ ਜਿਹੜੀ ਉਹ ਔਖੀ ਹੁੰਦੀ ਹੈ ਸਦਾ, ਪਰ ਫਿਰ ਵੀ ਇੱਕ ਲੀਡਰ ਦਾ ਸਟਾਈਲ ਆ ਕੰਮ ਕਰਨ ਦਾ। 604 204 0600 ਤੇ ਤੁਸੀਂ ਕੋਈ ਵੀ ਤੁਹਾਡਾ ਸਵਾਲ ਹੋਵੇ ਤੁਸੀਂ ਗੱਲ ਕਰ ਸਕਦੇ ਹੋ ਤੇ ਆਪਾਂ ਤੁਹਾਡੇ ਨਾਲ ਪਿਛਲਾ ਵਿਸ਼ਾ, ਨਵਾਂ ਕੋਈ ਵਿਸ਼ਾ, ਇੱਕ ਦਿਨ ਮੇਰਾ ਤੁਹਾਨੂੰ ਟਿਕਿਆ ਹੋਇਆ ਵੀ ਤੁਹਾਨੂੰ ਮਿਲਣਾ ਚਾਹੀਦਾ ਯਾਰ। ਦਿਲ ਦੀਆਂ ਦਿਲ 'ਚ ਰਹਿ ਜਾਂਦੇ, ਜਿੱਥੇ ਫਿਰ ਇਕੱਠ 'ਚ ਘੇਰਦੇ ਹੋ, ਘੇਰ ਕੇ ਮਤਲਬ ਘੇਰਦੇ ਇਹ ਨਹੀਂ ਵੀ ਘੇਰਦੇ ਹੋ, ਦੱਸਦੇ ਹੋ ਫਿਰ ਯਾਰ ਆਹ ਗੱਲ ਕਰਨੀ ਸੀ, ਆ ਰਹਿ ਗਈ। ਬਾਈ ਜੀ ਦਿਲਵਰ ਕੰਗੋਣੀ ਸਾਡੀ ਸ਼ਾਨ ਨੇ ਓਮਨੀ ਤੇ, ਉਹ ਕਹਿੰਦੇ ਇੱਕ ਬੇਨਤੀ ਹੋਰ ਕਰਨੀ ਹੈ। ਜਦ ਤੁਰਦੇ ਨੇ ਨਾ ਵਾਕਵੇ ਤੇ, ਮੋਢੇ ਨਾਲ ਮੋਢਾ ਫਸਾ ਕੇ ਤੁਰਦੇ ਨੇ, ਮੂਹਰਿਓਂ ਵੀ ਕੋਈ ਬੰਦਾ ਆਉਂਦਾ ਹੁੰਦਾ। ਬੇਨਤੀ ਹੈ ਕਿ ਜਦ ਤੁਰਨਾ ਹੈ ਤੇ ਮੂਹਰਲੇ ਦਾ ਖਿਆਲ ਰੱਖ ਕੇ ਇੱਕ ਪਾਸੇ ਦੀ ਹੋ ਕੇ ਤੁਰਨਾ ਹੈ। ਫੋਨਾਂ 'ਚ ਅੱਖਾਂ ਗੱਡੀਆਂ ਹੁੰਦੀਆਂ ਨੇ, ਬੰਦੇ ਦੀ ਮੂਹਰੇ ਹਿੱਕ 'ਚ ਲੱਗਦੇ ਆ ਜਾ ਕੇ। ਬੀਬੀਆਂ ਵੀ ਆਪਣੀਆਂ ਜਿਹੜੀਆਂ ਆਥਣੇ ਵਾਕ ਤੇ ਜਿੱਦਾਂ ਜਾਂਦੀਆਂ ਨੇ, ਜਿੱਦਾਂ ਉਹ ਵੀ ਬਰਾਬਰ ਤੁਰਦੀਆਂ ਨੇ। ਅੱਗੇ ਪਿੱਛੇ ਤੁਰਨਾ ਚਾਹੀਦਾ ਹੈ। ਥੋੜ੍ਹਾ ਜਿਹਾ ਸੱਭਿਅਕ ਬਣ ਕੇ ਰਹੀਏ। ਲੰਮੇ ਸਮੇਂ ਦੇ ਵਿੱਚ ਇਹ ਪ੍ਰੋਬਲਮਾਂ ਜਿਹੜੀਆਂ ਸਾਨੂੰ ਸ਼ੁਰੂ ਹੋ ਜਾਣੀਆਂ ਨੇ। ਅੱਖ ਤਿੰਨ ਨਾ ਹੋਈਏ ਕਿਸੇ ਦੇ ਵੀ, ਬਰਾਬਰਤਾ ਨਾਲ ਸਾਰੇ ਸਤਿਕਾਰ ਨਾਲ ਜਿਉਈਏ, ਇਹ ਜ਼ਰੂਰੀ ਹੈ। ਸਹੋਤਾ ਟਰੱਕ ਯਾਰਡ ਜਿਹੜਾ ਹੈ ਉਹ ਵੈਸਟਮਿੰਸਟਰ ਦੇ ਵਿੱਚ ਆ। 1 ਅਗਸਤ ਤੋਂ 22 ਜਿਹੜੀ ਜਗ੍ਹਾ ਟਰੱਕ ਟ੍ਰੇਲਰ ਦੀ ਪਾਰਕਿੰਗ ਲਈ ਮਿਲ ਸਕਦੀ ਹੈ। ਲੋਕੇਸ਼ਨ ਆ 210 ਬੋਇਡ ਸਟਰੀਟ। ਕੁਲਵਿੰਦਰ ਸਿੰਘ ਨਾਲ ਗੱਲ ਕਰ ਲਿਓ 778 895 1537 ਤੇ 778 895 1537। ਤੇ ਗੁਰਦੁਆਰਾ ਗੁਰੂ ਸਾਗਰ ਮਸਤੂਆਣਾ ਸਾਹਿਬ ਦੇ ਵਿੱਚ ਸ਼੍ਰੀ ਗੁਰੂ ਅਰਜਨ ਪਾਤਸ਼ਾਹ ਜੀ ਨੇ ਮਾਓ ਸਾਹਿਬ ਜਿੱਥੇ ਗੱਡਿਆ ਸੀ ਜਾ ਕੇ ਬਰਛਾ, ਮਹਿਸਮਪੁਰ ਤੇ ਮਾਓ ਸਾਹਿਬ ਦੀ ਸੰਗਤ ਵੱਲੋਂ ਉਹਨਾਂ ਦੇ ਵਿਆਹ ਪੁਰਬ ਨੂੰ ਮਨਾਇਆ ਜਾ ਰਿਹਾ। ਅਖੰਡ ਪਾਠ ਅੱਜ ਸ਼ੁਰੂ ਤੇ ਐਤਵਾਰ ਨੂੰ ਪੈਣੇ ਨੇ ਭੋਗ। ਕੀਰਤਨ ਕਥਾ ਢਾਡੀ ਵਾਰਾਂ ਹੋਣਗੀਆਂ। ਗਿਆਨੀ ਮਹਿੰਦਰ ਸਿੰਘ ਮਹਿਸਮਪੁਰ ਪੰਧੇਰ ਸਾਹਿਬ, ਉਹਨਾਂ ਨਾਲ 778 713 1521 ਤੇ ਗੱਲ ਕਰਿਓ। 778 713 1521 11 267 125A 112 67 125A ਸਟਰੀਟ। ਜਿਹੜਾ ਪਹਿਲਾ ਸੰਗਮ ਹਾਲ ਸੀ ਉਹਨੂੰ ਗੁਰਦੁਆਰਾ ਸਾਹਿਬ 'ਚ ਤਬਦੀਲ ਕਰਤਾ ਤੇ ਬਹੁਤ ਆਲੀਸ਼ਾਨ ਇਮਾਰਤ ਬਣੀ ਆ। ਲੰਗਰ ਬਹੁਤ ਵਧੀਆ ਤੇ ਗੁਰੂ ਦਰਬਾਰ ਬਹੁਤ ਵਧੀਆ ਨੇ।
ਦਰਸ਼ਨ ਕਰਕੇ ਆਇਓ। 778 713 1521। ਸੁੱਚਾ ਭੱਟੀ ਜੀ ਤੁਸੀਂ ਏਅਰ ਤੇ ਹੋ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਦੋ ਸੈਂਸਿਟਿਵ ਇਸ਼ੂ ਜਿਹੜੇ ਜੇ ਤੁਸੀਂ ਕਿਤੇ ਡਿਸਕਸ ਕਰ ਸਕਦੇ ਆ ਆਪਣੇ ਲਾ ਮਿਨਿਸਟਰ ਨੂੰ ਲਿਆ ਕੇ, ਦੱਸੋ ਜੀ। ਤੇ ਇੱਕ ਤਾਂ ਹੈਗਾ ਆ ਕਿ ਜਿਹੜੀ ਬੱਚਿਆਂ ਦੀ ਕਸਟਡੀ ਆ ਉਹ ਸਿਰਫ ਮਦਰ ਨੂੰ ਕਿਉਂ ਮਿਲਦੀ ਆ, ਫਾਦਰ ਨੂੰ ਕਿਉਂ ਨਹੀਂ। ਤੇ ਦੂਸਰੀ ਕੇਸ ਇਹ ਆ ਕਿ ਅੱਜ ਤੱਕ ਕਿਸੇ ਔਰਤ ਤੇ ਸੈਕਸ਼ੂਅਲ ਹਰਾਸਮੈਂਟ ਦਾ ਚਾਰजेस ਕਿਉਂ ਨਹੀਂ ਲੱਗੇ, ਸਿਰਫ ਆਦਮੀਆਂ ਤੇ ਕਿਉਂ ਲੱਗਦੇ ਆ। ਬੰਦੇ ਫਿਰ ਮੈਨਹੁੱਡ ਚ ਰਹਿੰਦੇ ਆ ਨਾ, ਉਹ ਦੱਸਦੇ ਨਹੀਂ ਬਾਹਰ ਵੀ ਮੇਰੇ ਨਾਲ ਆ ਹੋਇਆ, ਮੁੱਛ ਦਾ ਸਵਾਲ ਹੋ ਜਾਂਦਾ। ਨਹੀਂ, ਇੱਕ ਵਾਰੀ ਦੱਸਿਆ ਵੀ ਸੀਗਾ ਮੇਰੇ ਫਰੈਂਡ ਨੇ, ਉਹ ਕੁੜੀ ਨੇ ਉਹਨੂੰ ਕੀਤਾ, ਪਰ ਪੁਲਿਸ ਨੇ ਉਹਨੂੰ ਚਾਰਜ ਨਹੀਂ ਕੀਤਾ। ਕਹਿੰਦੇ ਉਹਦੇ ਚਪੇੜ ਵੀ ਮਾਰੀ ਸੀ ਤੇ ਉਹਦੇ ਜਿਹੜਾ ਗਲਤ ਕਿੱਕ ਵੀ ਕੀਤਾ ਸੀਗਾ, ਤਾਂ ਉਹਨੂੰ ਦੱਸਿਆ, ਕਹਿੰਦਾ ਵੀ ਆਹ ਕੀਤਾ ਮੈਂ ਨਾ, ਉਹ ਅਸਾਲਟ ਕੀਤਾ। ਤਾਂ ਉਹ ਪੁਲਿਸ ਆਇਆ, ਉਹ ਸਮਾਂ ਹੱਸਦੇ ਸੀਗੇ, ਉਹਨੂੰ ਅਰੈਸਟ ਕਰਨ ਦੀ ਬਜਾਏ ਹੱਸਦੇ ਸੀ ਜਦੋਂ ਆਪਣੀ ਸਟੋਰੀ ਦੱਸ ਰਿਹਾ ਸੀਗਾ ਵੀ ਮੈਂ ਨਾ ਏਦਾਂ ਕੀਤਾ। ਸੋ ਇਹ ਉਦਾਂ ਅਸੀਂ ਕਹਿੰਦੇ ਵੀ ਜੈਂਡਰ ਇਕੁਆਲਿਟੀ ਆ, ਤੇ ਫਿਰ ਇੱਥੇ ਇਕੁਆਲਿਟੀ ਕਿੱਥੇ ਗਈ? ਜੇ ਇਹੀ ਉਹ ਆਦਮੀ ਨੇ, ਮੁੰਡੇ ਨੇ ਮਾੜਾ ਜਿਹਾ ਵੀ ਟੱਚ ਕੀਤਾ ਹੁੰਦਾ, ਉਹਨੇ ਖੋਤੇ ਵਾਂਗੂ ਥੱਲੇ ਸਿੱਟਣਾ ਸੀਗਾ ਤਾਂ ਉੱਪਰ ਬਹਿ ਜਾਣਾ ਸੀਗਾ। ਧੰਨਵਾਦ ਜੀ। ਇੱਕ ਵਾਰ ਮੈਂ ਤੋਰੀ ਸੀ ਗੱਲ, ਇੱਕ ਆ ਗਿਆ ਸੀ ਭਾਈ ਬੰਦ, ਰਾਤ ਦਾ ਕੁੱਟਿਆ ਹੋਇਆ ਸੀ, ਨਾਲ ਪੀਤੀ ਹੋਈ, ਕਹਿੰਦਾ ਮੇਰਾ ਕੋਈ ਕਰੋ ਹੀਲਾ। ਮੈਂ ਕੀ ਹੋ ਗਿਆ? ਕਹਿੰਦਾ ਰਾਤ ਘਰ ਵਾਲੀ ਨੇ ਬੈਲਟਾਂ ਨਾਲ ਕੁੱਟਿਆ ਮੈਨੂੰ। ਮੈਂ ਕਿਹਾ ਯਾਰ ਬਹੁਤ ਔਖਾ ਹੈ। ਤਾਂ ਗੁਰਮੁਖ ਸਿੰਘ ਜੀ ਕੀ ਕਹਿਣਾ ਚਾਹੁੰਦੇ ਹੋ? ਗੁਰਮੁਖ ਸਿੰਘ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਦਿਓਲ ਸਾਹਿਬ। ਗਿੱਲ ਸਾਹਿਬ, ਮੇਰਾ ਮੇਨ ਕੰਸਰਨ ਜਿਹੜਾ ਭਾਈ ਹਰਦੀਪ ਸਿੰਘ ਨਿੱਜਰ ਹੋਣਾ ਦਾ ਜਿਹੜਾ ਇੱਥੇ ਕਤਲ ਹੋਇਆ, ਉਸ ਤੋਂ ਬਾਅਦ ਜਿੱਦਾਂ ਕੈਨੇਡੀਅਨ ਸਟੇਟ ਨੇ ਇਹਨੂੰ ਰਿਐਕਟ ਕਰਨਾ ਚਾਹੀਦਾ ਹੈਗਾ, ਖਾਸ ਕਰਕੇ ਕਿਉਂਕਿ ਉਹਨਾਂ ਨੇ ਇਹਨੂੰ ਇੱਕ ਸਧਾਰਨ ਕਤਲ ਦੇ ਤੌਰ ਤੇ ਹੀ ਸਮਝਿਆ, ਜਿਹਦੇ ਲਈ ਮੰਨ ਲਓ ਵੀ ਉਹਨਾਂ ਨੂੰ ਇਹ ਸਮਝ ਨਹੀਂ, ਇੱਥੋਂ ਤੱਕ ਵੀ ਉਹਨਾਂ ਨੇ ਇੱਕ ਟਵੀਟ ਕਰਨੇ ਵੀ ਪ੍ਰਧਾਨ ਮੰਤਰੀ ਤੱਕ ਜਾਂ ਉਹਨਾਂ ਦੀ ਵੱਡੀਆਂ ਜਿਹੜੇ ਮੰਤਰੀ ਆ ਜਾਂ ਕੁਛ ਵੀ ਆ, ਉਹਨਾਂ ਨੇ ਇਹ ਕੰਸਰਨ ਬਿਲਕੁਲ ਨਹੀਂ ਸੀਰੀਅਸਨੈਸ ਦਿਖਾਈ ਵੀ ਉਹ ਕੋਈ ਸਧਾਰਨ ਘਟਨਾ ਨਹੀਂ ਸੀਗੀ, ਵੀ ਉਹਨਾਂ ਦੀ ਇੱਕ ਤਾਂ ਲੈਂਡ ਤੇ ਹੋਇਆ, ਉਹਦੀ ਧਰਤੀ ਤੇ ਜਿੱਥੇ ਉਹ ਸੋਵਰਨ ਕਹਿੰਦੇ ਆ, ਤੇ ਦੂਜਾ ਉਹਨਾਂ ਨੇ ਇਹਦੇ ਵਿੱਚ ਬਿਲਕੁਲ ਨਹੀਂ ਉਦਾਂ ਦੀ ਦਿਲਚਸਪੀ ਹਾਲੇ ਤੱਕ ਦਿਖਾਲੀ ਜਿਹੜੀ ਉਹਨਾਂ ਨੂੰ ਦਿਖਾਲਣੀ ਚਾਹੀਦੀ ਸੀ। ਜਦੋਂ ਕਿ ਦੁਨੀਆ ਦੇ ਛੋਟੇ ਭਾਈਚਾਰੇ ਹੋਰ ਵੀ ਵੱਸਦੇ ਆ, ਇੱਥੋਂ ਇਕੱਲਾ ਕੈਨੇਡਾ ਨਹੀਂ, ਕੈਨੇਡਾ ਤੋਂ ਬਾਹਰ ਵੀ ਕੋਈ ਗੱਲਬਾਤ ਹੁੰਦੀ ਆ ਤਾਂ ਇਹ ਝੱਟ ਟਵੀਟ ਕਰਦੇ ਆ, ਜਿੱਥੇ ਇਹਨਾਂ ਦਾ ਕੰਸਰਨ ਵੀ ਨਹੀਂ ਹੁੰਦਾ। ਉਹਦੇ ਲਈ ਇਹਦੀ ਜਵਾਬਦੇਹੀ ਮੀਡੀਆ ਵੱਲੋਂ ਵੀ ਉਹਨਾਂ ਦੀ ਹੋਣੀ ਚਾਹੀਦੀ, ਪਰ ਉਹਨਾਂ ਦੇ ਆਪਣੇ ਤੌਰ ਤੇ ਵੀ ਇਕੱਲਾ ਅਸੀਂ ਮੀਟਿੰਗ ਕਰ ਰਹੇ ਹਾਂ, ਅਸੀਂ ਆਪਣੇ ਕਰ ਰਹੇ ਹਾਂ, ਜਾਂ ਇੱਥੋਂ ਤੱਕ ਉਹਨਾਂ ਦੀ ਇੱਥੇ MP, ਈਵਨ ਮੈਂ ਓਪੋਜੀਸ਼ਨ ਦੀ ਵੀ ਨਾਲ ਆ, ਇਕੱਲਾ ਨਹੀਂ, ਸਮੁੱਚੀ ਸਰਕਾਰ ਦੀ ਗੱਲ ਕਰਦੇ ਆ ਵੀ ਇਹ ਕਿੱਦਾਂ ਦਾ ਬਿਹੇਵੀਅਰ ਆ ਵੀ ਤੁਸੀਂ ਸਿਰਫ ਤੇ ਸਿਰਫ ਇੱਕ ਉਹਨੂੰ ਕਹਿਤਾ ਜੀ RCMP ਕਰ ਰਹੀ, ਇੱਕ ਬੰਦੇ ਦਾ ਕਤਲ ਹੋ ਗਿਆ ਗੁਰਦੁਆਰਾ ਸਾਹਿਬ ਆ, ਉਹ ਕੋਈ ਸਧਾਰਨ ਕਤਲ ਨਹੀਂ। ਕਤਲ ਤਾਂ ਫਿਰ ਉਹੀ ਹੁੰਦੇ ਅੱਜ, ਜੇ ਇੱਥੇ ਕੈਨੇਡੀਅਨ ਜਾਂ ਕਿਸੇ ਹੋਰ ਭਾਈਚਾਰੇ ਦਾ ਇੱਥੇ ਇਸੇ ਧਰਤੀ ਤੇ ਹੋ ਜਾਵੇ, ਮੰਨ ਲਓ ਬੇਸ਼ੱਕ ਉਹ ਸਿੱਖਾਂ ਦੇ ਵਿਰੋਧੀ ਹੋਣ ਜਾਂ ਕੋਈ ਹੋਵੇ, ਕਿ ਇਹਨਾਂ ਨੇ ਮੰਨ ਲਓ ਡਾਇਰੈਕਟ ਕਰਨਾ ਹੈਗਾ, ਇਹਨਾਂ ਦੇ ਝੱਟ ਟਵੀਟ ਆ ਜਾਣੇ ਹੈਗੇ। ਇਹਨਾਂ ਦੀ ਜਵਾਬਦੇਹੀ ਹੋਣੀ ਚਾਹੀਦੀ ਹੈ। ਬੇਸ਼ੱਕ ਤੁਹਾਡੇ ਨਾਲ ਕਦੇ ਕੋਈ ਆਉਂਦਾ, ਉਹ ਇਸ ਤਰ੍ਹਾਂ ਇਹਨਾਂ ਨੂੰ ਸਵਾਲ ਹੋਣੇ ਚਾਹੀਦੇ ਆ, ਭਾਵੇਂ ਓਪੋਜੀਸ਼ਨ ਦਾ ਲੀਡਰ ਆਉਂਦਾ ਵੀ ਕੀ ਗੱਲ ਹੈ ਵੀ ਤੁਹਾਨੂੰ ਉਹ ਕੰਸਰਨ ਨਹੀਂ, ਜਿੱਥੇ ਹਜ਼ਾਰਾਂ ਬੰਦਿਆਂ ਨੇ ਉਸ ਆਗੂ ਨੂੰ ਸ਼ਰਧਾਂਜਲੀ ਭੇਂਟ ਕੀਤੀ ਆ ਤੇ ਇਹਨਾਂ ਦੇ ਕੰਨਾਂ ਦੇ ਉੱਤੇ ਜੂਨ ਜਿੱਦਾਂ ਕਹਿੰਦੇ ਰਿੰਗੀ, ਵੀ ਇਹਨਾਂ ਨੂੰ ਕੋਈ ਰਿਐਕਟ ਨਹੀਂ ਹੋਇਆ ਵੀ ਕੀ ਇਹ ਐਡੀ ਵੱਡੀ ਘਟਨਾ ਹੋਈ ਆ। ਠੀਕ ਹੈ ਜੀ। ਨਾਲ ਹੀ ਇੱਕ ਮੈਂ ਹੋਰ ਕਹਿੰਦਾ ਵੀ ਕਈ ਵਾਰੀ ਇਹ, ਕਿਉਂਕਿ ਸਰਦਾਰ ਹਰਦੀਪ ਸਿੰਘ ਨਿੱਜਰ ਹੋਣਾ ਦਾ ਜਿਹੜਾ ਕਰੈਕਟਰ ਸੀਗਾ ਉਹ ਆਪਣੇ ਆਪ ਦੇ ਵਿੱਚ ਸਾਡੇ ਲਈ ਬਹੁਤ ਵੱਡੀ ਐਗਜ਼ਾਮਪਲ ਹੈਗਾ, ਭਾਵੇਂ ਇੱਥੇ ਸਾਡੇ BC 'ਚ ਵੀ ਜਦੋਂ ਹੜ੍ਹ ਆਏ ਆ ਜਾਂ ਕਿੱਦਾਂ ਦੀ ਸੇਵਾ ਹੋਣੀ ਚਾਹੀਦੀ ਉਹ ਆਪਣੇ ਆਪ 'ਚ ਸੀਗੀ, ਪਰ ਉਹਦੇ ਨਾਲ ਕਈ ਵਾਰੀ ਜਿਹੜੀ ਰਾਜਨੀਤੀ ਆ, ਜਿਹੜੀ ਸਿੱਖਾਂ ਨਾਲ ਰਿਲੇਟਡ ਰਾਜਨੀਤੀ ਆ, ਉਹਦੇ ਕੰਸਰਨ ਜਿਹਨਾਂ ਨੂੰ ਅਸੀਂ ਬਹੁਤ ਸਹਿਤ ਪੱਤਰਕਾਰ ਸਮਝਦੇ ਆ, ਉਹਨਾਂ ਵੱਲੋਂ ਪੇਸ਼ ਕੀਤੇ ਜਾਂਦੇ ਉਹ ਬੜੇ, ਕਿਉਂਕਿ ਭੀੜ ਪਿਛਲੇ ਦਿਨੀ ਇੱਥੇ ਦੀਪਕ ਚਰਨਾਰਤ ਹੁਣੀ ਆਏ ਸੀਗੇ, ਆਪਣੇ ਤੁਹਾਡੇ ਰੇਡੀਓ ਤੇ ਵੀ ਆਏ ਸੀਗੇ, ਉਹਨਾਂ ਦੀਆਂ ਓਵਰਆਲ ਗੱਲਾਂ ਸਾਰੀਆਂ ਵਧੀਆ ਸੀਗੀਆਂ, ਆਮ ਲੋਕ ਵੀ ਮੈਨੂੰ ਲੱਗਦਾ ਪਸੰਦ ਕਰਦੇ ਹੋਣੇ, ਮੈਂ ਵੀ ਉਹਨਾਂ ਦੀਆਂ ਗੱਲਾਂ ਨਾਲ ਸਹਿਮਤ ਆ। ਪਰ ਜਦੋਂ ਉਹ ਸਵਾਲ ਆਇਆ ਮੰਨ ਲਓ ਵੀ ਸਿੱਖਾਂ ਦੇ ਮਸਲਿਆਂ ਦਾ, ਖਾਸ ਕਰਕੇ ਰੈਫਰੈਂਡਮ ਵਾਲੇ ਮਸਲੇ ਤੇ, ਉਹਨਾਂ ਨੇ ਵੀ ਉਸੇ ਤਰ੍ਹਾਂ ਰਿਐਕਟ ਕੀਤਾ ਜਿੱਦਾਂ ਲਾਲ ਕਿਲੇ ਦੀ ਘਟਨਾ ਵੇਲੇ ਬਾਕੀ ਭਾਰਤੀ ਰਾਸ਼ਟਰਵਾਦੀ ਪੱਤਰਕਾਰੀ ਭਾਏ ਉਹਨਾਂ ਨੇ ਇਹ ਗੱਲ ਕਹੀ ਵੀ ਨਹੀਂ ਜੀ, ਜੇ ਕਿਸੇ ਨੂੰ ਪਹਿਲੀ ਗੱਲ ਉਹਨਾਂ ਨੂੰ ਇਸ਼ੂ ਵੀ ਪੰਜਾਬ 'ਚ ਕੋਈ ਇਸ਼ੂ ਸੈਲਫ ਸੋਵਰਨਟੀ ਦਾ, ਸਿੱਖਾਂ ਦੀ ਆਜ਼ਾਦੀ ਦਾ ਮਸਲਾ, ਪਹਿਲੀ ਗੱਲ ਉਹਦੀ ਉੱਤੇ ਕਲੈਰਿਟੀ ਨਹੀਂ ਪੇਸ਼ ਕੀਤੀ। ਉਲਟਾ ਉਹਨਾਂ ਨੇ ਇਹ ਕਿਹਾ ਉਹਨੀ ਮਸਲੇ ਦੱਸ ਕੇ ਵੀ ਜੇ ਕਿਸੇ ਨੂੰ ਲੋੜ ਆ ਉਸ ਧਰਤੀ ਤੇ ਆ ਕੇ ਕਰੇ, ਇੱਥੋਂ ਬੈਠ ਕੇ ਤਾਂ ਹੋਣਾ ਨਹੀਂ। ਕਿ ਉਹਨਾਂ ਨੂੰ ਇਹ ਦੱਸਣ ਦੀ, ਉਹਨਾਂ ਨੂੰ ਜਵਾਬਦੇਹੀ ਤਾਂ ਉਹ ਸਟੇਟ ਦੀ ਕਰਨੀ ਚਾਹੀਦੀ ਵੀ ਜੇ ਇਸ ਧਰਤੀ ਤੋਂ ਕੋਈ ਜਾਂਦਾ ਆ ਤੁਸੀਂ ਉਹਨਾਂ ਨੂੰ ਕਿੱਦਾਂ
ਫੜਦੇ ਆ, ਉਹਨਾਂ ਦੇ ਕਿੱਦਾਂ ਦੇ ਪ੍ਰੋਪੋਗੰਡੇ ਸਿਰਜਦੇ, ਕਿੱਦਾਂ ਉਹਨਾਂ ਨੂੰ ਜੇਲ੍ਹਾਂ 'ਚ ਸਿੱਟਦੇ ਆ। ਕਿ ਤੁਸੀਂ ਮੈਂ ਦੀਪ ਘੋਣਾ ਨੂੰ ਮੇਰਾ ਸਵਾਲ ਹੈ ਵੀ ਕਿ ਤੁਸੀਂ ਉਸ ਨੈਰੇਟਿਵ ਦੇ ਹੱਕ 'ਚ ਬੋਲ ਰਹੇ ਆ ਵੀ ਕਿ ਹਰ ਬੰਦਾ ਇੱਥੋਂ ਜਾਵੇ ਤੇ ਉਸੇ ਤਰ੍ਹਾਂ ਜਿੱਦਾਂ ਭਾਈ ਅਮਰਪਾਲ ਸਿੰਘ ਨਾਲ ਹੋਈ ਆ ਉਸੇ ਤਰ੍ਹਾਂ ਤੁਸੀਂ ਸਟੇਟ ਨੂੰ ਹੱਲਾਸ਼ੇਰੀ ਦੇ ਰਹੇ ਆ। ਸਵਾਲ ਤਾਂ ਤੁਹਾਨੂੰ ਸਟੇਟ ਨੂੰ ਕਰਨਾ ਚਾਹੀਦਾ ਵੀ ਜੇ ਤੁਸੀਂ ਲੋਕਤੰਤਰ ਦੀ ਗੱਲ ਕਰਦੇ, ਤੁਸੀਂ ਡੈਮੋਕ੍ਰੇਸੀ ਦੀ ਕਰਦੇ ਆ, ਫਿਰ ਤੁਸੀਂ ਉਹਨਾਂ ਨੂੰ ਮੌਕਾ ਤਾਂ ਦੇ ਨਹੀਂ ਰਹੇ ਜੀ। ਇਹ ਕਿਉਂਕਿ ਮੈਂ ਤਾਂ ਕਹਿੰਦਾ ਵੀ ਜਦੋਂ ਭੀੜ ਪੈਂਦੀ ਆ, ਉਹ ਜਦੋਂ ਔਖਾ ਸਵਾਲ ਆਉਂਦਾ ਉਦੋਂ ਇਹ ਬੰਦੇ ਬੜੇ ਤਰੀਕੇ ਨਾਲ ਨਿਕਲੇ ਜਾਂਦੇ ਆ, ਜਦੋਂ ਕਿ ਆਪਣੇ ਆਪ ਨੂੰ ਇਹ ਪੰਜਾਬ ਪ੍ਰਸਤ ਕਹਿੰਦੇ ਆ। ਤੇ ਮੈਨੂੰ ਦੀਪ ਹੋਣਾ ਦੀ ਇਸ ਗੱਲ ਦੇ ਉੱਤੇ ਤੁਹਾਡੇ ਪੱਤਰਕਾਰ ਨੇ ਵੀ ਨਹੀਂ ਉਹਨੂੰ ਸਵਾਲ ਕੀਤਾ ਤੇ ਮੈਨੂੰ ਬੜੀ ਨਿਰਾਸ਼ਾ ਹੋਈ ਆ। ਤੇ ਕਦੇ ਉਹ ਜੇ ਸੁਣਦੇ ਵੀ ਹੋਣ ਤੇ ਉਹਨਾਂ ਤੱਕ ਇਹ ਸਵਾਲ ਚੱਲ ਜਾਣਾ ਚਾਹੀਦਾ। ਥੈਂਕ ਯੂ ਜੀ ਦਿਓਲ ਸਾਹਿਬ। ਨਿੱਕ ਜੀ ਵਿਕਟੋਰੀਆ ਦਾ ਕੀ ਹਾਲ ਆ? ਸਤਿ ਸ੍ਰੀ ਅਕਾਲ। ਮੈਂ ਕਿਹਾ ਜੀ ਗਿੱਲ ਸਾਹਿਬ ਕੀ ਹਾਲ ਚਾਲ ਮਾਲਕੋ? ਗੁਰੂ ਕਿਰਪਾ ਜੀ, ਚੜ੍ਹਦੀ ਕਲਾ। ਤੁਸੀਂ ਦੱਸੋ। ਮੈਂ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਗਿੱਲ ਸਾਹਿਬ ਜਦੋਂ ਤੁਸੀਂ ਨਾ ਮੈਨਰਿਜ਼ਮ ਦਾ ਸ਼ੋਅ ਲੈ ਕੇ ਆਉਂਦੇ ਹੋ ਨਾ ਨਾਲ ਕਦੀ ਕਦਾਈ। ਬਹੁਤ ਜ਼ਰੂਰੀ ਆ ਜੀ, ਮੈਨੂੰ ਬਹੁਤ ਜ਼ਰੂਰੀ ਹੈ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ, ਬਹੁਤ ਖੁਸ਼ੀ ਹੁੰਦੀ। ਕੋਈ ਤੇ ਗੱਲ ਕਰਦਾ ਪਿਆ ਜੀ, ਜਦੋਂ ਕੋਈ ਗੱਲ ਹੀ ਨਹੀਂ ਕਰਦਾ। ਤੇ ਇੱਕ ਹੋਰ ਮੇਰੇ ਵੱਲੋਂ ਰਿਕੁਐਸਟ ਹੈ, ਹੋਰ ਗੱਲ ਪਾ ਦਿਆ ਕਰੋ ਵੀ ਜਦੋਂ ਆਪਣੇ ਲੋਕੀ ਕੋਈ ਆਪਣੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦੇ ਆ ਜੀ, ਜਾਂ ਅਸੀਂ ਪ੍ਰਾਈਡ ਇਹ ਸ਼ੋਅ ਕਰ ਸਕਦੇ ਹਾਂ ਤੇ ਜਾਂ ਅਸੀਂ ਡਿਸਅਪੁਆਇੰਟਮੈਂਟ ਸ਼ੋਅ ਕਰ ਸਕਦੇ ਹਾਂ। ਇਹ ਕਰ ਦੋ, ਇਹ ਕਹਿ ਦੋ ਵੀ ਜਦੋਂ ਵਿਕਟੋਰੀਆ ਜਿਹੜਾ ਕੋਈ ਆਵੇ ਨਾ, ਕੋਈ ਆਵੇ ਤੇ ਜੇ ਰੈਸਟੋਰੈਂਟ 'ਚ ਬੈਠੋ ਨਾ ਤੇ ਜਾਂ ਫੂਡ ਕੋਰਟ 'ਚ ਬੈਠੋ ਨਾ ਤੇ ਜੇ ਤੁਸੀਂ ਮੂੰਹ ਖੋਲ ਕੇ ਖਾਓ ਨਾ ਆਵਾਜ਼ਾਂ ਕੱਢ ਕੇ ਤੇ CRD ਫਾਈਨ ਕਰ ਦਿੰਦੀ $100। ਗਵਾੜ 'ਚ ਆਵਾਜ਼ ਨਹੀਂ ਆਉਣੀ ਚਾਹੀਦੀ। ਚੱਕਰ ਚੱਕਰ ਕਈ ਤਾਂ ਨਾ ਗੰਡਾਸਿਆਂ ਵਾਂਗੂ ਚੱਲਦਾ, ਹੜੰਬੇ ਵਾਂਗੂ ਕਈ ਬਾਹਲੀ ਕੱਢਦੇ ਨੇ। ਆਵਾਜ਼ ਦੀ ਗੱਲ ਗਿੱਲ ਸਾਹਿਬ, ਆਵਾਜ਼ ਦੀ ਗੱਲ ਨਹੀਂ ਸਿਰਫ, ਕਈਆਂ ਨੂੰ ਨਾ ਆਦਤ ਆ ਮੂੰਹ ਖੋਲ ਕੇ ਖਾਂਦੇ ਆ। ਹਾਂਜੀ, ਬਾਕੀ ਦੁਨੀਆ ਜਿਹੜੀ ਬੈਠੀ ਹੁੰਦੀ ਆ ਉਹਨਾਂ ਵਾਸਤੇ ਬਹੁਤ ਨਾ ਗੱਲ ਵੀ ਕਰਦੇ ਆ ਖਾਂਦੇ ਹੋਏ, ਗੱਲ ਵੀ ਕਰਦੇ ਆ ਖਾਂਦੇ ਹੋਏ। ਹਾਂਜੀ ਹਾਂਜੀ, ਉਹ ਸਭ ਤੋਂ ਮਾੜੀ ਗੱਲ ਆ। ਉਹਨਾਂ ਨੂੰ ਤੇ ਫਾਈਨ ਹੋਣਾ ਚਾਹੀਦਾ $200 ਦਾ। ਜਿਹੜੇ ਉਹ ਜਿੰਨਾ ਚਿਰ ਨਾ ਗਿੱਲ ਸਾਹਿਬ ਮੂੰਹ 'ਚ ਨਾ ਕੁਛ ਪਾਉਂਦੇ ਫੂਡ, ਉਹਨਾਂ ਚਿਰ ਚੁੱਪ ਰਹਿੰਦੇ ਨੇ। ਤੇ ਐਜ਼ ਸੂਨ ਐਜ਼ ਜਦੋਂ ਮੂੰਹ 'ਚ ਫੂਡ ਪਾ ਲੈਂਦੇ ਨਾ ਜਦੋਂ, ਤੇ ਫਿਰ ਬੋਲਣਾ ਸ਼ੁਰੂ ਕਰ ਦਿੰਦੇ ਆ, ਵਾਹ ਵਾਹ ਵਾਹ। ਮੈਂ ਤਾਂ ਉੱਠ ਕੇ ਚੱਲ ਜਾਂਦਾ ਹੁੰਦਾ। ਸਿੱਖਦੇ ਆ ਜੀ, ਆਪਾਂ ਸਾਰੇ ਸਿੱਖਿਆ ਇੱਥੋਂ, ਆਪਾਂ ਸਿੱਖੀਏ, ਵਧੀਆ ਸਿੱਖੀਏ। ਹਾਂਜੀ, ਤੁਸੀਂ ਕਹਿ ਦਿਆ ਕਰੋ ਕਦੀ ਕਦਾਈ ਜੀ। ਜ਼ਰੂਰ ਜੀ, ਜ਼ਰੂਰ। ਥੈਂਕ ਯੂ, ਥੈਂਕ ਯੂ। ਕੋਸ਼ਿਸ਼ ਕਰੀਏ। ਦੇਖੋ ਬਹੁਤ ਸੱਭਿਅਕ ਸਮਾਜ, ਇਹ ਨਹੀਂ ਵੀ ਆਪਾਂ ਉੱਥੇ ਸੱਭਿਅਕ ਨਹੀਂ, ਉੱਥੇ ਆਪਣਾ ਖਾਣਾ ਪੀਣਾ ਬਹਿਣਾ ਉੱਠਣਾ ਹੋਰ ਤਰੀਕੇ ਦਾ। ਚਲਿਆਨੀ 'ਚੋਂ ਮੰਜਾ ਚੱਕ ਕੇ ਵਿਹੜੇ 'ਚ ਡਾਹ ਲਿਆ, ਵਿਹੜੋਂ ਚੱਕ ਕੇ ਸਵਾਤ 'ਚ ਡਾਹ ਲਿਆ, ਸਵਾਤ ਤੋਂ ਬਾਹਰਲੇ ਘਰ ਲੈ ਗਏ। ਨਹੀਂ ਕਹਿੰਦੇ ਚੱਲ ਚਵਾਰੇ 'ਚ ਪਈਏ। ਕਈ ਵਾਰ ਬਾਹਰਲੀ ਡਿਊਟੀ ਦੇ ਵਿੱਚ ਪਾਣੀ ਛਿੜਕ ਕੇ ਪੈ ਜਾਂਦੇ ਆ ਤੇ ਜਦ ਆਉਂਦਾ ਪੱਛੋਂ ਵਗਦੀ ਹੈ, ਕਹਿੰਦਾ ਸ਼ਿਮਲਾ ਬੀਤਦਾ ਹੈ, ਆਪੇ ਹੀ ਕਹੀ ਜਾਂਦਾ ਪਿਆ। ਕਿਉਂਕਿ ਸਾਰੀ ਜ਼ਿੰਦਗੀ ਸ਼ਿਮਲੇ ਜਾ ਨਹੀਂ ਸੀ ਹੋਣਾ। ਇਹ ਪਤਾ ਵੀ ਸ਼ਿਮਲਾ ਠੰਡਾ। ਉਹ ਕਹਿੰਦਾ ਕਿਵੇਂ ਆ ਪਾਖਰਾ, ਕਹਿੰਦਾ ਸ਼ਿਮਲਾ ਬੀਤਦਾ ਹੈ। ਗਗਨਦੀਪ ਕਲੇਰ ਜੀ, ਲਾਈਨ ਨੰਬਰ 4। ਹਾਂਜੀ ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਕਲੇਰ ਜੀ। ਹਾਂਜੀ, ਮੈਂ ਭਾਜੀ ਕਿਸੇ ਵੀ ਵਿਸ਼ੇ ਤੇ ਗੱਲ ਕਰ ਸਕਦਾ? ਕਰ ਲਓ ਜੀ, ਕਰ ਲਓ। 1 ਘੰਟਾ ਤੁਹਾਡੇ ਲਈ ਹੋਈ ਹੈ। ਮੈਂ ਨਾ ਇੱਕ ਗੱਲ ਕਰਨੀ ਸੀ ਕਿ ਆਪਣੇ ਪੰਜਾਬ ਦੀ, ਦੇਖ ਲਓ, ਪੰਜਾਬੀਅਤ ਖਤਮ ਕਰਨਾ ਇਹ ਬੜੀ ਡੂੰਘੀ ਸੋਚੀ ਸਮਝੀ ਸਾਜ਼ਿਸ਼ ਹੈ ਇਹਨਾਂ ਦੀ। ਮੈਂ ਪੰਜਾਬੀ ਭਾਸ਼ਾ ਵੱਲੋਂ ਗੱਲ ਕਰਾਂਗਾ। ਮੈਂ ਦੱਸਦਾ ਕਿ ਬੱਚੇ ਹੁਣ ਚਲੋ ਇੱਥੇ ਹੈ, ਛੋਟੇ ਸੀ ਉੱਥੇ ਦੇਖ ਲਓ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਅੰਮ੍ਰਿਤਸਰ। ਜੀ ਜੀ, ਕਿੰਨੇ ਵਧੀਆ ਗੁਰੂਆਂ ਦੇ ਨਾਂ ਤੇ ਸਕੂਲ ਹੈ। ਉੱਥੋਂ ਦੀ ਟੀਚਰ ਨਾਲ ਮੇਰੀ ਬਹਿਸ ਬਸਾਈ ਹੋ ਗਈ। ਮੈਂ ਉਸ ਪੇਰੈਂਟਸ ਮੀਟਿੰਗ ਤੇ ਜਾਂਦੇ ਜਿਸ ਤਰ੍ਹਾਂ ਤੇ ਆਪਾਂ ਗਏ ਤੇ ਉਹ ਗੱਲ ਕਰੇ ਹਿੰਦੀ 'ਚ। ਮੈਂ ਕਿਹਾ ਮੈਡਮ ਤੂੰ ਇੰਨੇ ਵਧੀਆ ਗੁਰੂਆਂ ਦੇ ਨਾਂ ਤੇ ਸਿੱਖੀ ਬੇਸ ਦੇ ਸਕੂਲ ਤੇ ਆ, ਤੂੰ ਹਿੰਦੀ ਬੋਲਦੀ ਪਈ ਆ। ਉਹਦੀ ਵਰਡਿੰਗ ਸੀ ਜੀ, ਪਹਿਲਾਂ ਤਾਂ ਮੈਨੂੰ ਮੂਹਰਿਆ ਬਣਾਇਆ ਥੋੜਾ ਉਹਨੇ। ਮੈਂ ਕਿਹਾ ਤੁਸੀਂ ਪੰਜਾਬੀ ਪੜ੍ਹਾਓ ਬੱਚਿਆਂ ਨੂੰ ਜਾਂ ਫਿਰ ਇੰਗਲਿਸ਼ ਮੀਡੀਅਮ ਇੰਗਲਿਸ਼ ਪੜ੍ਹਾਓ। ਕਹਿੰਦੀ ਨਹੀਂ ਜੀ, ਪੰਜਾਬੀ ਨਾਲ ਨਾ ਇੰਗਲਿਸ਼ ਨਹੀਂ ਆਉਂਦੀ, ਹਿੰਦੀ ਬੋਲ ਕੇ ਇੰਗਲਿਸ਼ ਛੇਤੀ ਆਉਂਦੀ ਹੈ। ਮੈਂ ਇਹ ਕਿੱਥੋਂ ਦੀ ਤੁਹਾਡਾ ਕੋਈ ਸਟ੍ਰੈਟਜੀ ਹੋਈ, ਮੈਂ ਤੁਹਾਨੂੰ ਸਮਝ ਨਹੀਂ ਲੱਗੀ। ਆਹ ਦੇਖੋ ਉੱਥੋਂ ਦੇ ਸਕੂਲਾਂ 'ਚ ਇਹ ਪੜ੍ਹਾਇਆ ਜਾਂਦਾ ਕਿ ਹਿੰਦੀ ਦੇ ਨਾਲ ਹਿੰਦੀ ਬੋਲੋ ਤੇ ਇੰਗਲਿਸ਼ ਛੇਤੀ ਆਉਂਦੀ, ਪੰਜਾਬੀ ਨਾਲ ਨਹੀਂ ਆਉਂਦੀ। ਬਿਲਕੁਲ ਜੀ, ਖਿਆਲ ਰੱਖਣ ਦੀ ਲੋੜ ਹੈ। ਰਾਜਵੀਰ ਸਿੰਘ ਜੀ, ਲਾਈਨ ਨੰਬਰ 1। ਸਤਿ ਸ਼੍ਰੀ ਅਕਾਲ ਗਿੱਲ ਸਾਹਿਬ ਜੀ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ, ਤੁਸੀਂ ਦੱਸੋ ਜੀ। ਹਾਂਜੀ, ਮੈਂ ਬਸਕੋਟ ਤੋਂ ਬੋਲ ਰਿਹਾ ਜੀ। ਜੀ ਜੀ। ਤੇ ਗਿੱਲ ਸਾਹਿਬ ਮੈਂ ਤਾਂ ਆਪਣੀ ਗੱਲ ਕਰਨੀ ਆ, ਜਿਹੜਾ ਆਪਣਾ ਆਰਥਿਕ ਢਾਂਚਾ ਜਿਹੜਾ ਡਿੱਗਦਾ ਜਾ ਰਿਹਾ ਦਿਨ ਬ ਦਿਨ ਕੈਨੇਡਾ ਦਾ। ਹਾਂਜੀ। ਤਾਂ ਅਸੀਂ ਕੁਝ ਮਿੱਤਰ ਅਸੀਂ ਸੋਚ ਰਹੇ ਸੀ ਵੀ ਜਿਵੇਂ ਹੁਣ ਕੱਲ ਦੀ ਮੈਂ ਤੁਹਾਨੂੰ ਗੱਲ ਸੁਣਾਉਣਾ। ਕੱਲ ਮੈਂ ਇੱਥੇ ਓਲਡ ਕੈਸਲ, ਆਪਣੀ ਪੁਰਾਣੀ ਫੈਕਟਰੀ ਹੈ ਜੀ, ਕੰਕਰੀਟ ਦਾ ਕੰਮ ਕਰਦੀ ਆ
ਇੱਥੇ ਐਵਸਫੋਰਡ ਦੇ ਵਿੱਚ ਮਕਲੂਰ ਦੇ ਤੇ ਮਕਲਮ ਦੇ ਕਾਰਨਰ ਤੇ। ਅੱਛਾ ਜੀ। ਉਹਦੇ ਵਿੱਚੋਂ ਕਮ ਸੇ ਕਮ 16 ਜਣੇ ਉਹਨਾਂ ਨੇ ਲੇ ਆਫ ਕੀਤੇ ਨੇ ਕੰਪਨੀ ਨੇ। ਇਕੱਠੀ ਗੱਲ ਤਾਂ ਹੁਣ ਦਿਨ ਬ ਦਿਨ ਡਰ ਲੱਗ ਰਿਹਾ ਤੇ ਅਸੀਂ ਸੋਚ ਰਹੇ ਸੀ ਕਿਉਂ ਨਾ ਜਗਮੀਤ ਸਿੰਘ ਦਾ ਘਿਰਾਓ ਕੀਤਾ ਜਾਵੇ, ਜਿਹਨੇ ਬਿਨਾਂ ਗੱਲ ਤੋਂ ਸਪੋਰਟ ਕੀਤੀ ਹੋਈ ਹੈ ਸਰਕਾਰ ਨੂੰ। ਇਹਨੂੰ ਕਿਉਂ ਨਹੀਂ ਦਿਖ ਰਿਹਾ ਵੀ ਸਾਡੇ ਲੋਕ ਇੰਨੇ ਪਰੇਸ਼ਾਨ ਹੋ ਰਹੇ ਨੇ, ਦਿਨ ਬ ਦਿਨ ਇੰਟਰਸਟ ਰੇਟ ਵਧਾਈ ਜਾ ਰਹੇ ਨੇ, ਜਿਹੜਾ ਪੈਸਾ ਹੈ ਆਪਣੇ ਟੈਕਸ ਦਾ ਉਹ ਪਰੇ ਯੂਕਰੇਨ ਨੂੰ ਤੇ ਹੋਰ ਕਿੰਨਾ ਕੰਟਰੀਆਂ ਨੂੰ ਦੇਈ ਜਾ ਰਹੇ ਬਿਨਾਂ ਕਿਸੇ ਮਤਲਬ ਤੋਂ। ਆਪਦੇ ਘਰ ਤਾਂ ਭੁੱਖ ਨੱਚਦੀ ਪਈ ਆ ਤੇ ਬਾਹਰ ਆਪਾਂ ਲੋਕਾਂ ਨੂੰ ਰਜਾ ਰਹੇ ਆ। ਤਾਂ ਅਸੀਂ ਕੋਈ ਪਲੇਟਫਾਰਮ ਚਾਹੁੰਦੇ ਆ ਜਿੱਥੇ ਤੁਸੀਂ ਗੱਲ ਕਰੋ, ਆਪਾਂ ਲੋਕਾਂ ਨੂੰ ਇਕੱਠੇ ਕਰੀਏ, ਆਪਾਂ ਇਹਦਾ ਘਿਰਾਓ ਕਰੀਏ। ਜੇ ਸੁਣ ਵੀ ਰਹੇ ਤੇ ਮੇਰੀ ਗੱਲ ਸੁਣ ਲੈਣ ਚੰਗੀ ਤਰ੍ਹਾਂ। ਜੇ ਗਾਹ ਕੱਲ੍ਹ ਨੂੰ ਇਹਨਾਂ ਨੇ ਵੋਟਾਂ ਲੈਣੀਆਂ ਨੇ ਤਾਂ ਇਹਨਾਂ ਨੂੰ ਨਹੀਂ ਪਤਾ ਅਸੀਂ ਲੋਕਾਂ ਦੇ ਵਿੱਚ ਜਾਣਾ। ਕੱਲ ਨੂੰ ਇਹਦਾ ਇਲੈਕਸ਼ਨ ਤਾਂ ਆਉਣਾ ਹੀ ਹੈ। ਇਲੈਕਸ਼ਨ ਇਹ ਤਾਂ ਹੈ ਨਹੀਂ ਵੀ ਇੱਕ ਵਾਰੀ ਬਣ ਗਏ ਤੇ ਬਾਅਦ ਚ ਇਹਨਾਂ ਨੇ ਬਾਅਦ ਚ ਆਉਣਾ ਨਹੀਂਗਾ ਲੋਕਾਂ ਕੋਲ। ਇਲੈਕਸ਼ਨ ਤਾਂ ਆਉਣਾ ਹੀ ਆਉਣਾ ਜੀ। ਹਾਂਜੀ, ਤਾਂ ਇਹ ਅਸੀਂ ਤੁਹਾਡੇ ਥਰੂ ਚਾਹੁੰਦੇ ਆ ਵੀ ਕੋਈ ਪਲੇਟਫਾਰਮ ਤੇ ਆਪਾਂ ਇਕੱਠੇ ਹੋਈਏ, ਇਹਦਾ ਘਿਰਾਓ ਕਰੀਏ, ਇਹਦੇ ਤੇ ਪ੍ਰੈਸ਼ਰ ਬਣਾਈਏ ਵੀ ਇਹ ਸਪੋਰਟ ਵਾਪਸ ਲਵੇ ਲਿਬਰਲ ਤੋਂ, ਤਾਂ ਕਿ ਇਹ ਸਰਕਾਰ ਡਿੱਗੇ ਤੇ ਕੋਈ ਚੱਜ ਦੇ ਬੰਦੇ ਆਉਣ। ਜੀ ਤੁਹਾਡਾ ਸੁਨੇਹਾ ਤੁਸੀਂ ਦੇ ਸਕਦੇ ਹੋ, ਇਸ ਮੰਚ ਤੇ ਗੱਲ ਕਰ ਸਕਦੇ ਹੋ, ਕਿਉਂਕਿ ਲੋਕਾਂ ਦਾ ਜਨਰਲ ਸਾਰਿਆਂ ਦਾ ਇਹ ਵਿਸ਼ਾ ਹਰ ਰੋਜ਼ ਹਰ ਜਗ੍ਹਾ ਹੱਟੀ ਪੱਟੀ ਇਹ ਗੱਲ ਹੁੰਦੀ ਹੈ। ਹਾਂਜੀ, ਤੁਹਾਡੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਇਕੱਠੇ ਕਰਨਾ ਚਾਹੁੰਦੇ ਆ ਵੀ ਇੱਕ ਪਲੇਟ ਕੋਈ ਨੰਬਰ ਹੋਵੇ ਜਿੱਥੇ ਕੋ ਆਪਾਂ ਗੱਲ ਕਰ ਸਕੀਏ, ਇਹਦਾ ਘਿਰਾਓ ਕਰੀਏ, ਇਹਨੂੰ ਆਪਾਂ ਡੇਗ ਲਈਏ, ਬਾਕੀ ਸਾਰਾ ਕੁਝ ਸੈੱਟ ਹੋ ਜਾਣਾ। ਠੀਕ ਹੈ ਜੀ, ਹੋਰ ਕਾਲਸ ਲੈਣੇ ਆਪਾਂ ਹੁਣੇ ਪਤਾ ਕਰਦੇ ਹਾਂ ਰਾਜਵੀਰ ਸਿੰਘ ਜੀ। ਠੀਕ ਹੈ ਜੀ, ਥੈਂਕ ਯੂ। ਥੈਂਕ ਯੂ ਜੀ। ਕਿਸੇ ਵਿਸ਼ੇ ਤੇ ਵੀ ਅੱਜ ਤੁਸੀਂ ਗੱਲ ਕਰ ਸਕਦੇ ਹੋ ਜੀ। ਇੱਕ ਦਿਨ ਮੈਂ ਜ਼ਰੂਰ ਮਹੀਨੇ 'ਚ ਰੱਖਣਾ ਚਾਹੁੰਦਾ ਹੁੰਦਾ। ਅਮਰੀਕ ਸਿੰਘ ਥਿੰਦ ਜੀ, ਲਾਈਨ ਨੰਬਰ 2। ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਭਾਜੀ ਮੈਂ ਰਾਜਵੀਰ ਸਿੰਘ ਉਹਨਾਂ ਨਾਲ ਪੂਰਾ ਸਹਿਮਤ ਹਾਂ। ਸਾਨੂੰ ਇੱਧਰ ਨੂੰ ਹਮਲਾ ਕਰਨਾ ਚਾਹੀਦਾ ਹੈ, ਕਿਉਂਕਿ ਅਸੀਂ ਜਿਹੜੇ ਭਵਿੱਖ ਲਈ ਆਏ ਸੀਗਾ ਨਾ ਕੈਨੇਡਾ ਵਿੱਚ, ਉਹ ਹੁਣ ਰਿਹਾ ਨਹੀਂ ਤੇ ਨਾ ਹੀ ਦਿਸ ਰਿਹਾ ਆਉਣ ਵਾਲੇ ਦਿਨਾਂ 'ਚ। ਬਾਕੀ ਬਹੁਤ ਹੀ ਸੂਝਵਾਨ ਗੱਲ ਹੈ, ਜਿਹੜੇ ਜਿੱਥੇ ਰਹਿ ਰਹੇ ਆ ਉੱਥੇ ਦੀ ਗੱਲ ਕਰ ਰਹੇ, ਉੱਥੇ ਦੇ ਪ੍ਰੋਬਲਮ ਦੀ ਗੱਲ ਕਰ ਰਹੇ ਆ। ਕਿਉਂਕਿ ਜੇ ਅਸੀਂ ਹੁਣ ਇੱਥੋਂ ਅੱਗੇ ਤਾਂ ਸਾਡੇ ਤੋਂ ਕਿਤੇ ਨਹੀਂ ਜਾ ਹੋਣਾ। ਤੇ ਰਾਜਵੀਰ ਸਿੰਘ ਨੂੰ ਵੀ ਮੇਰੀ ਬੇਨਤੀ ਹੈ ਕਿ ਜੇ ਕਿਤੇ ਵੀ ਕਮੇਟੀ ਬਣਾਉਣ ਦੀ ਕੋਈ ਲੋੜ ਆ ਜਾਂ ਕੁਛ ਵੀ ਆ, ਮੇਰਾ ਨੰਬਰ ਉਹਨਾਂ ਨੂੰ ਦੇ ਦਿਓ ਪਲੀਜ਼। ਸਾਨੂੰ ਇੱਧਰ ਨੂੰ ਹੋਣਾ ਪੈਣਾ ਜੀ, ਕਿਉਂਕਿ ਧਰਮ ਸਾਨੂੰ ਇੱਕ ਚੰਗੇ ਇਨਸਾਨ ਬਣਨ ਨੂੰ ਸਿਖਾਉਂਦਾ ਆ। ਪਰ ਹੁਣ ਚੰਗਾ ਇਨਸਾਨ ਕਿੱਦਾਂ ਬਣਨਾ? ਜਿਹੜਾ ਬੰਦਾ 16 ਘੰਟੇ ਕੰਮ ਕਰਦਾ ਜਾ ਕੇ ਸੌ ਜਾਣਾ, ਉਹਨੂੰ ਚੰਗੇ ਮਾੜੇ ਦੀ ਪਛਾਣ ਹੀ ਨਹੀਂ ਰਹਿੰਦੀ। ਸਰਕਾਰਾਂ ਨੇ ਸਾਨੂੰ ਫਸਾਏ ਇੰਨਾ ਦੇਣਾ ਹੈ ਜੀ ਵੀ ਮੰਨ ਲਓ ਸਾਨੂੰ ਚੰਗੇ ਮਾੜੇ ਦੀ ਪਹਿਚਾਣ ਨਹੀਂ ਰਹਿਣੀ। ਬੱਚਿਆਂ ਤੇ ਸਾਡਾ ਕੰਟਰੋਲ ਕਿੱਦਾਂ ਰਹੂਗਾ ਜਦ ਅਸੀਂ ਸੌਣਾ ਹੀ ਜਾਣਾ ਘਰੇ, ਹੈ ਨਾ। ਤੇ ਆਪਣਾ ਇੱਕ ਹੁਣ ਫਰੈਂਡ ਆ ਜੀ, ਉਹ ਵੀ ਟਰੱਕ ਚਲਾਉਂਦਾ, ਉਹ ਕਹਿੰਦਾ ਯਾਰ ਇੰਨੀ ਟੈਨਸ਼ਨ ਆ, ਮਤਲਬ ਕਹਿੰਦਾ ਐਗਜ਼ਿਟ ਹੀ ਭੁੱਲ ਜੀਦਾ ਆ। ਰੋਜ਼ ਜਾਂਦੇ ਆ, ਕਹਿੰਦਾ ਵੀ ਟਰੱਕ ਲੈ ਕੇ ਟਰੱਕ ਹੁਣ ਕਹਿੰਦਾ ਵੀ ਟ੍ਰੇਲਰ ਪਾਇਆ ਪਿੱਛੇ ਜੂ ਟੱਗ ਦੀ ਮਾਰਨਾ ਰਹਿ ਗਿਆ, ਹੈ ਨਾ। ਮਤਲਬ ਸਾਨੂੰ ਅਸੀਂ ਉਹਨਾਂ ਨੂੰ ਦਸਤਾਰਧਾਰੀ ਦੇਖ ਕੇ ਇੱਕ ਪੰਜਾਬੀ ਕਮਿਊਨਿਟੀ ਨੇ ਪੂਰਾ ਸਮਰਥਨ ਦਿੱਤਾ। ਕਿੱਥੇ ਉਹ ਰਹਿੰਦੇ ਸੀ ਤੇ ਕਿੱਥੇ ਆ ਕੇ ਉਹਨਾਂ ਨੂੰ ਜਿਤਾ ਦਿੱਤਾ। ਵਿੱਚ ਨਾ ਉਹਨਾਂ ਨੇ ਰਹਿਣ ਸਹਿਣ, ਨਾ ਕਦੇ ਉਹ ਮੁੜ ਕੇ ਇੱਥੇ ਬੜੇ। ਦੇਖੋ ਅਸੀਂ ਟਰੂਡੋ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਗਾ, ਉਹ ਮਤਲਬ ਜਿਹਨਾਂ ਦਾ ਹੈਗਾ ਉਹਨੇ ਉਹਨਾਂ ਦਾ ਹੋਣਾ ਹੈ, ਹੈ ਨਾ। ਕਮ ਸੇ ਕਮ ਜਗਮੀਤ ਸਿੰਘ ਨੂੰ ਤਾਂ ਘੇਰੀਏ, ਉਹਨੂੰ ਤਾਂ ਪੁੱਛੀਏ ਵੀ ਅਸੀਂ ਜਾ ਕਿੱਧਰ ਨੂੰ ਰਹੇ ਹਾਂ। ਸਾਡੇ ਬੰਦਿਆਂ ਦੇ ਗੁਰਦੁਆਰਿਆਂ 'ਚ ਕਤਲ ਹੋ ਰਹੇ ਆ ਤੇ ਅਸੀਂ ਕਿਹੜੇ ਚੰਗੇ ਭਵਿੱਖ, ਕਿਹੜੇ ਚੰਗੇ ਦੇਸ਼ ਦੀ ਅਸੀਂ ਸਿਫਤ ਕਰੀਏ ਇੱਥੇ। ਸਾਡੇ ਤਾਂ ਲੋਕੀ ਇੰਡੀਆ ਵਾਲੇ ਹੱਸਣ ਲੱਗ ਪਏ ਆ ਵੀ ਜਿਹੜਾ ਦੁਕਾਨੋਂ ਨਿਕਲਦਾ ਉਹ ਕਹਿੰਦਾ ਮੈਂ ਕੈਨੇਡਾ ਚੱਲਾਂ, ਜਿਹੜਾ ਦੁਕਾਨ ਨੂੰ ਅੰਦਰ ਨੂੰ ਐਂਟਰ ਕਰਦਾ ਉਹ ਵੀ ਕਹਿੰਦਾ ਮੈਂ ਕੈਨੇਡਾ ਚੱਲਾਂ, ਤੇ ਜਿਹੜਾ ਕਹਿੰਦਾ ਮੋਰੇ ਕੰਮ ਕਰਦਾ ਹੈ ਉਹ ਵੀ ਕਹਿੰਦਾ ਮੈਂ ਲਾਇਆ ਸ਼ਾਇਦ ਬਣ ਜਾਵੇ। ਆਵੋ ਜੀ, ਸਦਕੇ ਆਵੋ, ਪਰ ਇੰਫਰਾਸਟ੍ਰਕਚਰ ਤਾਂ ਹੋਵੇ ਜੀ। ਕੱਲ ਹੀ ਇੱਕ ਮੁੰਡਾ ਲੌਂਗ ਹਾਲ ਤੇ ਡਰਾਈਵ ਕਰਦਾ, ਉਹ ਕਹਿੰਦਾ ਅਮਰੀਕਾ ਵਾਲਿਆਂ ਦੀ ਬੜੀ ਰੀਸ ਕਰਦੇ, ਕਹਿੰਦਾ ਮਤਲਬ ਇਹਨਾਂ ਤੋਂ ਇੰਫਰਾਸਟ੍ਰਕਚਰ ਹੀ ਹੈ ਨਹੀਂਗਾ, ਨਾ ਇਹਨਾਂ ਤੋਂ ਰੋਡ ਮੈਪ ਆ ਉੱਦਾਂ ਦੇ, ਨਾ ਇਹਨਾਂ ਤੋਂ ਜਿਹੜੇ ਟਰੱਕ ਸਟਾਪ ਆ। ਪਰ ਰੀਸ ਅਸੀਂ ਉਹਨਾਂ ਦੀ ਕਰੀ ਜਾਂਦੇ ਆ। ਜਿਹੜਾ ਇਹ ਇੰਟਰਸਟ ਰੇਟ ਵਧਾਈ ਜਾਂਦੇ ਆ ਉਹਨਾਂ ਦੀ ਤਾਂ ਇਨਫਲੇਸ਼ਨ 'ਚ ਹੋਈ ਕਮੀ ਜੀ। ਸਗੋਂ ਜਿਹੜੇ ਲੋਕਾਂ ਦੇ ਘਰ ਲਿਓ ਸੀ ਉਹ ਹੁਣ ਬੈਂਕਰਪਸੀ ਵੱਲ ਵੱਧ ਰਹੇ ਆ। ਥੈਂਕ ਯੂ ਜੀ ਥਿੰਦ ਸਾਹਿਬ। ਅਗਲੇ ਕਾਲਰ ਲੈ ਲਈਏ, ਜੈਸਮੀਨ ਜੀ, ਲਾਈਨ ਨੰਬਰ 3। ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ। ਮੈਂ ਤਾਂ ਜੀ ਇੱਕ ਰਿਕੁਐਸਟ ਕਰਨੀ ਸੀ, ਜਿਹੜੇ ਵੀ ਰੇਡੀਓ ਸਟੇਸ਼ਨ ਸੁਣਨਾ, ਆਪਣੇ ਇੱਥੇ ਅੱਜ ਕੱਲ ਵੈਡਿੰਗਸ ਹੋ ਰਹੀਆਂ, ਇੰਨਾ ਲਾਊਡ ਮਿਊਜ਼ਿਕ ਵੀਕਡੇਜ਼ ਦੇ ਵਿੱਚ ਚਲਾਉਂਦੇ ਆ ਕਿ ਮਤਲਬ ਸੁਣਨਾ ਤਾਂ ਕੀ, ਆਈਜ਼ ਬੰਦ ਕਰਨੀਆਂ ਵੀ ਔਖੀਆਂ ਹੋ ਜਾਂਦੀਆਂ ਵਾ। ਹੁਣ ਮੇਰੀ ਸਟਰੀਟ, ਸਾਡੀ ਸਟਰੀਟ ਦੇ ਉੱਤੇ ਪਿਛਲੇ ਮਹੀਨੇ ਦੇ ਵਿੱਚ 10 ਵੈਡਿੰਗਸ ਹੋ ਚੁੱਕੀਆਂ ਵਾ। 1 ਵੀਕ ਉਹਨਾਂ ਦੇ ਪ੍ਰੋਗਰਾਮ ਚੱਲਦੇ ਆ। ਗੱਡੀਆਂ ਸਾਰੀ ਸਟਰੀਟ ਤੇ ਜਿਹਨਾਂ ਉਹਨਾਂ ਦੇ ਗੈਸਟ ਆਉਂਦੇ ਉਹ ਤਾਂ ਬਾਹਰ ਦੇਖਣ ਆਉਂਦੇ ਹੀ ਨਹੀਂ, ਉਹ ਕਿੱਦਾਂ ਗੱਡੀਆਂ ਲਾ ਕੇ ਚਲੇ ਗਏ ਆ। ਗੱਡੀਆਂ ਕਿਤੇ ਕਿਸੇ ਦੀ ਇੱਧਰ ਨੂੰ ਮੂੰਹ ਕਰਕੇ ਖੜੀ, ਕਿਸੇ ਦੀ ਉੱਧਰ ਕਰਕੇ। ਫਿਰ ਜਿਹੜੇ ਉਹ ਡਰਿੰਕ ਕਰ ਲੈਂਦੇ ਆ ਬੰਦੇ, ਉਹ ਜਦੋਂ ਰੋਡ ਦੇ ਵਿੱਚ ਆ ਕੇ ਖੜੇ ਹੁੰਦੇ ਆ
ਤੁਸੀਂ ਖੜੇ ਰਹੋ, ਉਹ ਦੇਖਦੇ ਹੀ ਨਹੀਂ ਵੀ ਬੰਦਾ ਖੜਾ ਆ, ਉਹਨੇ ਜਾਣਾ ਆ, ਉਹਨਾਂ ਦਾ ਧਿਆਨ ਹੀ ਨਹੀਂ ਹੁੰਦਾ ਉੱਧਰ ਨੂੰ। ਉਹ ਤਾਂ ਬਾਹਰ ਆ ਜਾਂਦਾ ਵਾ, ਜੇ ਕਿਸੇ ਨੇ ਡਰਿੰਕ ਕਰਕੇ ਸਮੋਕ ਕਰਨਾ ਜਾਂ ਕੁਛ ਕਰਨਾ, ਉੱਥੋਂ ਉਹਨਾਂ ਦੀ ਸਾਰੀ ਉਹਦੇ ਵਿੱਚੋਂ। ਫਿਰ ਉਹ ਜਦੋਂ ਜਾਗੋ ਕੱਢਦੇ ਸ਼ਾਮ ਨੂੰ 4, 4:30 ਵਜੇ, ਬਿਲਕੁਲ ਏਦਾਂ ਨਹੀਂ ਛੱਡਦੇ ਵੀ ਰਸਤਾ ਸਾਈਡ ਤੋਂ ਛੱਡ ਦਈਏ, ਕਿਸੇ ਨੇ ਬੱਸ ਫੜਨੀ ਹੁੰਦੀ ਹੈ ਲਾਈਟ ਤੋਂ, ਕਿਸੇ ਨੇ ਕੁਛ ਕਰਨਾ, ਪੂਰੀ ਸਟਰੀਟ ਜਿਹੜੀ ਆ ਪੂਰੀ ਕਵਰ ਕੀਤੀ ਹੋਈ ਹੁੰਦੀ। ਮੈਂ ਇਹ ਨਹੀਂ ਕਹਿੰਦੀ, ਵਿਦ ਡਿਊ ਰਿਸਪੈਕਟ, ਉਹਨਾਂ ਦੀ ਪ੍ਰੋਗਰਾਮ ਆ, ਉਹਨਾਂ ਨੂੰ ਉਹ ਖਰਚ ਵੀ ਕਰ ਸਕਦੇ ਆ, ਅਟੈਂਡ ਵੀ ਕਰਨ ਵਾਲੇ ਸਾਰੇ ਲਈ ਮੇਰੀ ਪੂਰੀ ਰਿਸਪੈਕਟ ਆ। ਪਰ ਜਿਹੜੇ ਹੁਣ ਜੇ ਤੁਸੀਂ ਉਸ ਸਟਰੀਟ ਤੇ ਰਹਿੰਦੇ, ਜੇ ਤੁਸੀਂ ਮਹੀਨੇ ਦੇ ਵਿੱਚ 10 ਵੈਡਿੰਗਸ ਦੇਖ ਲਈਆਂ, ਹਰੇਕ ਬੰਦੇ ਨੇ ਵੀਕ ਦਾ ਪ੍ਰੋਗਰਾਮ ਰੱਖਿਆ, ਤੇ ਜੋ 12-1 ਵਜੇ ਤੱਕ ਲਾਊਡ ਮਿਊਜ਼ਿਕ ਵੀ ਲਾ ਕੇ ਬੈਠੇ ਆ, ਦਿਨ ਵੇਲੇ ਕਾਰ ਵੀ ਲੰਘਣੀ ਔਖੀ ਹੋ ਗਈ ਆ, ਸਾਰਾ ਕੁਛ ਤੁਸੀਂ ਦੇਖੋ ਕਿ ਜਿਹੜੇ ਬਾਕੀ ਆਮ ਵਾ ਉੱਥੇ ਰਹਿੰਦੇ, ਉਹ ਕਿੱਦਾਂ ਮੈਨੇਜ ਕਰਨ ਉੱਥੇ ਰਹਿਣ ਵਾਲੇ, ਕਿੰਨਾ ਵੱਡਾ ਮਤਲਬ ਕਿ ਇਸ਼ੂ ਬਣਿਆ ਹੋਇਆ ਵਾ। ਤੁਸੀਂ ਸੋਚ ਨਹੀਂ, ਜਿੱਥੇ ਨੋ ਪਾਰਕਿੰਗ ਦੇ ਬੋਰਡ ਪੂਰੀ ਸਟਰੀਟ ਤੇ ਲੱਗੇ, ਉੱਥੇ ਦੋਨੋਂ ਸਾਈਡਾਂ ਤੇ ਪੂਰੀਆਂ ਗੱਡੀਆਂ ਖੜੀਆਂ। ਨੋ ਪਾਰਕਿੰਗ ਕਿਸੇ ਚੀਜ਼ ਵਾਸਤੇ ਲੱਗੀ ਹੁੰਦੀ ਆ। ਬਿਲਕੁਲ ਠੀਕ ਆ ਜੀ, ਤੁਹਾਡੀ ਇਹ ਇਸ਼ੂ ਹੈ ਇੱਕ ਵੱਡਾ। ਕੰਗ ਸਾਹਿਬ। ਹਾਂਜੀ ਗਿੱਲ ਸਾਹਿਬ, ਭੈਣ ਜੀ ਨੇ ਗੱਲ ਬੜੀ ਵਧੀਆ ਕੀਤੀ, ਕਿਉਂਕਿ ਅਸੀਂ ਆਪਣਾ ਅਧਿਕਾਰ ਹੀ ਸਮਝਦੇ ਨੇ ਵੀ ਇੱਥੇ ਵਿਆਹ ਸਾਨੂੰ ਕਿਸੇ ਨੇ ਕੋਈ ਕਹਿਣਾ ਨਹੀਂ, ਹਨਾ, ਵੀ ਚੱਕ ਦਿਓ ਫੱਟੇ, ਜਿੱਥੇ ਲੱਗਦੀ ਘਾਹ 'ਚ ਲੱਗਦੀ, ਆਸੇ ਪਾਸੇ ਲੱਗਦੀ, ਤੇ ਇਹ ਵੱਡਾ ਪਾਨੇ ਸਾਡੇ ਆਂਢੀਆਂ ਗੁਆਂਢੀਆਂ ਦਾ ਅਸੀਂ ਕਹਿੰਦੇ ਹੁੰਦੇ ਕੁੱਖ ਨਹੀਂ, ਪਰ ਆਪ ਹੀ ਸੋਚ ਚਾਹੀਦੀ ਆ ਵੀ ਅਸੀਂ ਆਹ ਗਲਤ ਕੰਮ ਨਹੀਂ ਕਰਨਾ। ਅਸੀਂ ਕਾਹਨੂੰ ਮਤਲਬ ਆਪਣੀ ਰਿਸਪੌਂਸਿਬਿਲਿਟੀ ਸਮਝੀਏ। ਤੇ ਨਾਲ ਹੀ ਗੱਲ ਸਾਹਿਬ ਮੈਂ ਗੱਲ ਕਰਨੀ ਚਾਹੁੰਦਾ ਸੀ ਤੁਹਾਡੇ ਨਾਲ, ਤੁਸੀਂ ਆ ਬੜੀਆਂ ਸੋਹਣੀਆਂ ਗੱਲਾਂ ਕੀਤੀਆਂ, ਮੋਟਰਸਾਈਕਲ ਦੀ ਗੱਲ ਕੀਤੀ ਆ, ਸ਼ੀਸ਼ਿਆਂ ਬਾਰੇ ਵੀ ਵਾਰਨਿੰਗ ਦੇਤੀ, ਤੁਸੀਂ ਮੋਟਰਸਾਈਕਲ ਦੀ ਗੱਲ ਕੀਤੀ ਵੀ ਚਲੋ ਆਪਾਂ ਮਰਦ ਨਹੀਂ ਬਹਿੰਦਾ, ਹਾਂਜੀ, ਉਹ ਤਾਂ ਹੁਣ ਇੱਥੋਂ ਵੀ ਗਾਂ ਨਿਕਲਿਆ, ਜਿਹੜਾ ਸਕੂਟਰ ਨਹੀਂ ਹੁੰਦਾ ਉਹਦੇ ਤੇ ਦੋ ਜੱਫੀ ਪਾ ਕੇ ਤੁਰੇ ਫਿਰਦੇ ਆ, ਉਹ ਐਡਾ ਡੇਂਜਰਸ ਆ ਉਹ ਚੀਜ਼, ਤੇ ਕਰਦੇ ਬਾਰੇ ਇੰਡੀਆ ਤੋਂ ਆਏ ਸਟੂਡੈਂਟ ਹੀ ਆ, ਉਹਨਾਂ ਨੂੰ ਇਹ ਪਤਾ ਹੀ ਨਹੀਂ ਵੀ ਜੇ ਕਿਤੇ ਮਾੜਾ ਮੋਟਾ ਸੱਜ ਕਰਦੇ ਹੋ ਗਿਆ, ਪਿਛਲੇ ਨੇ ਜਾਣਾ ਕਲਾਬਾਜ਼ੀਆਂ ਖਾਂਦਿਆਂ ਨੇ, ਹਾਂਜੀ। ਤੇ ਇੰਨੇ ਜਾਨੀ ਕਿ ਹੁਣ ਤਾਂ ਇੰਨਾ ਕੁ ਹੋਰ ਦੱਸਾਂ, ਦੇਖੋ ਆ ਕਈ ਕਹਿੰਦੇ ਆ ਮਾਝੇ ਵਾਲੇ, ਆ ਦੁਆਬੇ ਵਾਲੇ, ਫਲਾਨਾ, ਇਹ ਕਿਹੋ ਜਿਹੀਆਂ ਫੁਕਰੀਆਂ ਕਰਕੇ ਇੱਕ ਪਿੱਛੇ ਮੰਤਰੀ ਲਿਖਾਈ ਬੈਠੇ, ਪਲੇਟ ਦੇ ਮਗਰ ਮੰਤਰੀ। ਮੈਂ ਕਿਹਾ ਜੀ ਸਤਿ ਸ੍ਰੀ ਅਕਾਲ ਮੰਤਰੀ ਜੀ, ਕਹਿੰਦਾ ਸਤਿ ਸ੍ਰੀ ਅਕਾਲ ਜੀ, ਤੇ ਮੈਂ ਕਿਹਾ ਜੀ ਕਿਹੜਾ ਮਹਿਕਮਾ, ਕਹਿੰਦਾ ਹਜੇ ਮਿਲਣਾ। ਆ ਦੇਖ ਲਓ ਤੇ ਕਿਹੋ ਜਿਹੀਆਂ ਕਰਤੂਤਾਂ ਨੂੰ ਪੈ ਗਏ ਲੋਕ, ਇਹ ਫੁਕਰੀਆਂ ਕਰਨ ਬਾਜ਼ ਆਣ। ਗਿੱਲ ਸਾਹਿਬ, ਜੇ ਤੁਸੀਂ ਏਦਾਂ ਹਨਾ ਮਾੜਾ ਹਫ਼ਤੇ ਬਾਅਦ ਏਦਾਂ ਮਾੜਾ ਠੋਲਾ ਲਾਈ ਗਏ, ਸ਼ਾਇਦ ਸੁਧਰ ਜਾਣ, ਪਰ ਚੰਗੀ ਗੱਲ ਨਹੀਂ। ਭੈਣ ਜੀ ਵੀ ਗੱਲਾਂ ਵਧੀਆ ਕਰਕੇ ਗਏ, ਅਸੀਂ ਜੀਏ ਤੇ ਜੀਣ ਦੇਈਏ। ਏਦਾਂ ਦਾ ਸੈਲਫ, ਜੇ ਸਾਡੇ ਵਿਆਹ ਸ਼ਾਦੀ ਹੈ ਤਾਂ ਏਦਾਂ ਨਾ ਕਹਿੰਦੇ ਵੀ ਸਾਡੇ ਅਸੀਂ ਮਹੱਲਾ ਹੀ ਮੁੱਲ ਲੈ ਲਿਆ, ਉਹ ਕਿਸੇ ਦੀ ਕੋਈ ਕੁਛ ਵੀ ਹੋ ਸਕਦਾ, ਪ੍ਰੋਬਲਮ ਕਿਸੇ ਦੀ ਕੁਛ, ਕਿਸੇ ਨੇ ਕੋਈ ਜਲਦੀ ਜਾਣਾ ਹੁੰਦਾ, ਜਿੱਦਾਂ ਕਹਿੰਦੇ ਭੈਣ ਜੀ ਹੁਣ ਵੀ ਸ਼ਰਾਬੀ ਹੋਏ ਬਾਹਰ ਖੜੇ ਰਹਿੰਦੇ, ਇਹ ਗੱਲਾਂ ਚੰਗੀਆਂ ਨਹੀਂ, ਇਸ ਤੋਂ ਸੁਧਰਨਾ ਚਾਹੀਦਾ। ਕੈਨੇਡਾ ਨੂੰ ਕੈਨੇਡਾ ਰਹਿਣ ਦੇਈਏ। ਧੰਨਵਾਦ ਜੀ। ਥੈਂਕ ਯੂ ਜੀ। ਅਫਜ਼ਲ ਮਲਕ ਜੀ, ਲਾਈਨ ਨੰਬਰ 5 ਜੀ। अस्सलाम वालेकुम। वालेकुम सलाम मलक साहब। ਗੱਲ ਹੈ ਜੀ ਕਿ ਅਸੀਂ ਹੁਣ ਕੈਨੇਡਾ ਆ ਗਏ ਇੱਥੇ, ਅਸੀਂ ਕਿਉਂ ਆਏ ਆ ਸਭ ਨੂੰ ਪਤਾ ਹੈ, ਲੇਕਿਨ ਸਾਨੂੰ ਹੁਣ ਆਪਣੀ ਸੋਚ ਨੂੰ ਬਦਲਣਾ ਹੈਗਾ, ਸਾਨੂੰ ਕੈਨੇਡੀਅਨ ਸੋਚ ਲਿਆਣੀ ਪੈ ਗਈ। ਜੇ ਅਸੀਂ ਉਹ ਸਾਰਾ ਆਪਣਾ ਚੀਜ਼ਾਂ ਜਿਹੜੀਆਂ ਲੋਕ ਅਕਸਰ ਕਹਿੰਦੇ ਨੇ ਅਸੀਂ ਦੇਖ ਰਹੇ ਹਾਂ, ਤੇ ਫਿਰ ਇਹ ਕੈਨੇਡਾ ਆਉਣ ਦਾ ਮਕਸਦ ਕੋਈ ਨਹੀਂ ਸੀਗਾ। ਦੂਸਰੀ ਗੱਲ ਰਹਿ ਗਈ ਕਿ ਜਗਮੀਤ ਸਿੰਘ ਸਾਹਿਬ ਜਿਹੜੇ ਨੇ ਉਹ ਇੱਕ ਕਮਿਊਨਿਟੀ ਦੇ ਰਿਪਰੈਜ਼ੈਂਟੇਟਿਵ ਨਹੀਂ ਹੈਗੇ, ਉਹ ਪੂਰੀ ਐਨਡੀਪੀ ਨੂੰ ਰਿਪਰੈਜ਼ੈਂਟ ਕਰਦੇ ਨੇ, ਔਰ ਐਨਡੀਪੀ ਦੇ ਵਿੱਚ ਹਰ ਧਰਮ ਦੇ, ਹਰ ਇਲਾਕੇ ਦੇ, ਔਰ ਗੋਰੇ ਕਾਲੇ ਬਰਾਊਨ ਸਭ, ਮੁਸਲਮਾਨ ਹਿੰਦ ਸਿੱਖ ਸਭ ਉਹਦੇ ਚ ਮੈਂਬਰ ਹੈਗੇ ਨੇ। ਇਹ ਕੋਈ ਸਹੀ ਅਪਰੋਚ ਨਹੀਂ ਹੈਗੀ ਕਿ ਜੀ ਉਹਨਾਂ ਦਾ ਗਿਰਾਓ ਕੀਤਾ ਜਾਏ। ਗੱਲ ਇਹ ਕਿ ਮੈਂ ਖੁਦ ਐਨਡੀਪੀ ਔਰ ਤੁਸੀਂ ਵੀ ਹੈਗੇ ਹੋ ਜੀ, ਠੀਕ ਹੈ। ਗੱਲ ਇਹ ਕਿ ਲੋਕ ਕਹਿੰਦੇ ਕਿ ਜੀ ਐਨਡੀਪੀ ਨਹੀਂ ਆ ਸਕਦੀ। ਭਾਈ ਕਿਉਂ ਨਹੀਂ ਆ ਸਕਦੀ? ਇਹ ਨੰਬਰ ਗੇਮ ਹੈਗੀ ਹੈ, ਜਿਹਨੂੰ ਤੁਸੀਂ ਵੋਟ ਦਿਓਗੇ ਉਹੀ ਆ ਕੇ ਪਾਰਟੀ ਚ ਆ ਜਾਏਗਾ, ਉਹੀ ਪਾਰਟੀ ਜਿੱਤ ਜਾਏਗੀ। ਅਸੀਂ ਇਹ ਕਿਉਂ ਨਹੀਂ ਸਾਰਾ ਉਪਰਾਲਾ ਕਰਦੇ? ਕਿਉਂ ਨਹੀਂ ਅਸੀਂ ਹੁਣ ਸ਼ੁਰੂ ਕਰਦੇ? ਇਲੈਕਸ਼ਨ ਤੇ ਹੋਣੇ ਨੇ, ਇਲੈਕਸ਼ਨ ਤੋਂ ਪਹਿਲੇ ਗਵਰਨਮੈਂਟ ਨੂੰ ਟੌਪਲ ਕਰਨ ਦਾ ਕੋਈ ਤੁਕ ਨਹੀਂ ਬਣਦਾ, ਠੀਕ ਹੈ। ਹੁਣ ਸਾਨੂੰ ਇਹ ਚਾਹੀਦਾ ਹੈ ਕਿ ਅਸੀਂ ਐਨਡੀਪੀ ਨੂੰ ਪ੍ਰਮੋਟ ਕਰੀਏ, ਮੈਂਬਰ ਬਣੀਏ, ਲੋਕਾਂ ਦੇ ਅੰਦਰ ਵਿਚਾਰ ਪੈਦਾ ਕਰੀਏ, ਲੋਕਾਂ ਨੂੰ ਅਸੀਂ ਮੋਟੀਵੇਟ ਕਰੀਏ ਕਿ ਬਈ ਅੱਗੋਂ ਜਿਹੜੀ ਹੁਣ ਇਲੈਕਸ਼ਨ ਆਉਣ ਦੇ ਉਹਦੇ ਚ ਅਸੀਂ ਐਨਡੀਪੀ ਨੂੰ ਸਪੋਰਟ ਕਰੀਏ, ਐਨਡੀਪੀ ਨੂੰ ਅਸੀਂ ਵੋਟ ਦਈਏ। ਤੇ ਜਗਮੀਤ ਸਿੰਘ ਇਜ਼ ਅ ਗੁੱਡ ਲੀਡਰ, ਠੀਕ ਹੈ, ਔਰ ਸਾਰਾ ਕੁਛ ਉਹਦੇ ਚ ਹੈਗਾ। ਹੁਣ ਇਹਦਾ ਮਤਲਬ ਤੇ ਨਹੀਂ ਕਿ ਉਹ ਪੱਗ ਜਿਹੜੀ ਉਹਨੇ ਬੰਦੀ ਹੈ ਉਹਦੇ ਰਸਤੇ ਚ ਆ ਰਹੀ ਹੈ, ਅਸੀਂ ਵੀ ਸਾਰੇ ਜਾਣਦੇ ਹਾਂ, ਠੀਕ ਹੈ। ਲੇਕਿਨ ਅਸੀਂ ਇੱਕ ਕੈਨੇਡੀਅਨ ਸੋਚ ਨੂੰ ਲਿਆਓ, ਕੈਨੇਡੀਅਨ ਬਣ ਕੇ ਸੋਚਣਾ ਚਾਹੀਦਾ, ਠੀਕ ਜੀ। ਔਰ ਐਨਡੀਪੀ ਵਾਸਤੇ ਐਫਰਟ ਕਰੀਏ, ਔਰ ਅਗਲੇ ਇਲੈਕਸ਼ਨਾਂ ਜਿਹੜਾ ਅਸੀਂ ਐਨਡੀਪੀ ਨੂੰ ਪੂਰਾ ਹੁੰਗਾਰਾ ਦਈਏ, ਪੂਰਾ
ਅਸੀਂ ਐਕਟਿਵਲੀ ਐਨਡੀਪੀ ਨੂੰ ਜਦੋਂ ਵੋਟ ਦੇਵਾਂਗੇ ਤਾਂ ਐਨਡੀਪੀ ਖੁਦ ਪਾਵਰ 'ਚ ਆ ਜਾਏਗੀ, ਪਹਿਲੇ ਵੀ ਰਹੀ ਹੈ। ਠੀਕ ਹੈ ਜੀ, ਥੈਂਕ ਯੂ। ਦਵਿੰਦਰ ਜੀ, ਲਾਈਨ ਨੰਬਰ 6, ਦਵਿੰਦਰ ਸਿੰਘ। ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ, ਤੁਸੀਂ ਦੱਸੋ? ਬਸ ਵਾਹਿਗੁਰੂ ਦੀ ਮਿਹਰ ਜੀ। ਪਹਿਲਾਂ ਤਾਂ 2-3 ਛੋਟੇ ਚੀਜ਼ਾਂ ਨੇ, ਕੁਇਕਲੀ ਲਊਂਗਾ ਟਾਈਮ। ਜੀ ਲਾਓ। ਤੇ ਪਹਿਲਾਂ ਤਾਂ ਅਫਸਰ ਸਾਹਿਬ ਨੇ ਜਿਹੜਾ ਕਿਹਾ ਲੀਡਰਸ਼ਿਪ, ਹੀ ਨੈਵਰ ਸ਼ੋਡ ਲੀਡਰਸ਼ਿਪ। ਪਹਿਲਾਂ ਤਾਂ ਜਿਹੜਾ ਇਹ ਭਾਈ ਸਾਹਿਬ ਨੇ ਆਪਣੇ ਐਨਡੀਪੀ ਦੇ ਪ੍ਰੈਜ਼ੀਡੈਂਟ ਨੇ ਹੁਣ ਜੋ, ਇਹਨਾਂ ਨੇ ਕਦੇ ਆਪਣੀ ਲੀਡਰਸ਼ਿਪ ਸਕਿੱਲਸ ਦਿਖਾਈ ਨਹੀਂ ਹੈ। ਜੋ ਅੱਜ ਤੱਕ ਜੋ ਆਪਾਂ ਨੂੰ ਲੱਗ ਰਿਹਾ ਹੈ ਸਿੱਕੇ ਦੇ ਦੋ ਪਹਿਲੂ ਹੈ, ਇੱਕ ਪਾਸੇ ਟਰੂਡੋ ਅਤੇ ਦੂਜੇ ਪਾਸੇ ਤੇ ਕੋਈ ਵੀ ਇੱਕ ਵੀ ਬੰਦਾ ਉੱਠ ਕੇ ਕਦੇ ਕੋਈ ਸਟਰੋਂਗ ਆਪੋਜੀਸ਼ਨ ਚਾਹੀਦੀ ਹੁੰਦੀ ਹੈ ਚੈੱਕ ਲਈ। ਕਦੇ ਟਰੂਡੋ ਨੂੰ ਚੈੱਕ ਹੀ ਨਹੀਂ ਕੀਤਾ ਕਿਸੇ ਨੇ। ਆਪਣੀ ਮਰਜ਼ੀ ਨਾਲ ਖਰਚੇ ਕਰ ਰਿਹਾ, ਆਪਣੀ ਮਰਜ਼ੀ ਨਾਲ ਪਾਲਿਸੀ ਕਰ ਰਿਹਾ। ਸਵੇਰੇ ਉੱਠ ਕੇ ਐਲਾਨ ਕਰ ਦਿੰਦਾ ਅੱਜ ਮੈਂ 3 ਲੱਖ ਬੰਦਾ ਲੈ ਕੇ ਆਉਂਦਾ, 4 ਲੱਖ, ਜਿਵੇਂ ਪਹਿਲੇ ਭਾਈ ਸਾਹਿਬ ਕਹਿ ਗਏ ਸੀ ਰਿਸੋਰਸਿਸ ਕਿੱਥੇ ਨੇ ਇੱਥੇ ਦੱਸੋ ਜੀ। ਤੇ ਆਹੀ ਆਪਾਂ ਦੇਖ ਰਹੇ ਹਾਂ ਸੋਸਾਇਟੀ 'ਚ ਨਿਗਾਹ, ਲਿਵਿੰਗ ਸਟੈਂਡਰਡਸ, ਸੇਫਟੀ, ਜਿਹਦੇ ਲਈ ਆਪਾਂ ਇੱਥੇ ਆਏ ਸੀ ਉਹੀ ਚੀਜ਼ਾਂ ਆਪਾਂ ਸੌਰੀ ਟੂ ਸੇ ਪਿਛਲੇ ਮੁਲਕਾਂ ਦੀਆਂ ਆਪਾਂ ਇੱਥੇ ਲੈ ਕੇ ਆ ਰਹੇ ਹਾਂ। ਜਿਵੇਂ ਭੈਣ ਜੀ ਨੇ ਕਿਹਾ ਸੀਗਾ ਕਿ ਉੱਥੇ ਵਿਆਹ ਹੁੰਦਾ, ਤੇ ਮੈਂ ਤਾਂ ਇਹ ਵੀ ਦੇਖਿਆ ਕਿ ਉੱਥੇ ਜਿਹੜੇ ਇਹ ਸ਼ਰਾਬ ਵਗੈਰਾ ਪੀਂਦੇ ਨੇ ਬੰਦੇ, ਸੌਰੀ ਟੂ ਸੇ, ਉਹ ਯੂਰੀਨੇਟ ਵੀ ਕਰਦੇ ਨੇ ਸਟਰੀਟਸ 'ਚ, ਉਹ ਵੀ ਨਹੀਂ ਨੋਟ ਕਰਦੇ ਲੋਕ। ਤੇ ਲਾਈਕ ਇਟਸ ਅ ਬੇਸਿਕ ਤਹਿਜ਼ੀਬ ਹੈ ਜੀ। ਦੂਸਰੀ ਗੱਲ ਹੋਰ ਹੈ, ਸਕੂਟਰ ਤੇ ਚੱਲੇ, ਮੈਂ 72 ਤੇ 3 ਬੰਦੇ ਬੱਚੇ ਦੇਖੇ ਨੇ ਇਕੱਠੇ ਸਕੂਟਰ ਤੇ ਭਜਾਈਂਦੇ 72 ਤੇ। ਸੋ ਹਾਊ ਸੇਫ ਇਜ਼ ਦੈਟ? ਤੇ ਅਸੀਂ ਸਹਿਮਤ ਇਹਨਾਂ ਨਾਲ ਇਕੱਠੇ ਹੋ ਕੇ ਲਾਈਕ ਵਾਈ ਨਾਟ ਐਨੀ ਅਦਰ ਪਾਰਟ, ਵਾਈ ਨਾਟ ਕੰਜ਼ਰਵੇਟਿਵ, ਗਿਵ ਦੈਮ ਅ ਟਰਾਈ। ਹਰ ਬੰਦੇ ਨੂੰ ਟਰਾਈ ਦੇਣੀ ਚਾਹੀਦੀ ਆ। ਯੂ ਨੋ ਹੀ ਹੈਡ ਇਨਫ, ਬਹੁਤ ਮਿਸਮੈਨੇਜਮੈਂਟ ਹੋ ਚੁੱਕੀ ਆ। ਆਪਣਾ ਮਹਿੰਗਾਈ ਦੇਖੋ, ਸਾਰੀਆਂ ਚੀਜ਼ਾਂ ਦੇਖੋ। ਇਹ ਲੋਕ ਕਹਿੰਦੇ ਇੰਟਰਨੈਸ਼ਨਲ ਮਾਰਕੀਟ ਦੇਖ ਲਓ, ਪਰ ਸਪੈਂਡਿੰਗ ਤਾਂ ਤੁਹਾਡੇ ਹੱਥ 'ਚ ਆ ਨਾ। ਤੁਹਾਡੇ ਆਪਣੇ ਘਰ 'ਚ ਅੱਗ ਲੱਗੀ ਹੋਈ ਹੈ, ਤੁਸੀਂ ਬਾਹਰ ਕਿਉਂ ਦੇ ਰਹੇ ਹੋ ਬਈ? ਇੱਥੇ ਲੋਕ ਐਵਿਡ ਹੋਣਾ ਦੇਖਿਓ, ਹਜੇ ਹੋਰ 2 ਜਾਂ 3 ਵਾਰ ਇੰਟਰਸਟ ਰੇਟ ਵਧਾਉਣਗੇ। ਲੋਕਾਂ ਦਾ ਤਾਂ ਦੋਲਾ ਨਿਕਲਿਆ ਪਿਆ ਇੱਥੇ। ਐਵਰੇਜ ਆਦਮੀ ਕਿ ਉਹਦਾ ਰਿਜ਼ਲਟ ਕੀ ਹੁੰਦਾ? ਕ੍ਰਾਈਮ ਰੇਟ ਉੱਪਰ ਜਾ ਰਿਹਾ, ਇਨਸਟੇਬਿਲਿਟੀ ਆ ਰਹੀ ਆ। ਤੇ ਅਨਫੋਰਚੂਨੇਟਲੀ ਜਿਹੜੇ ਗਰੀਬ ਮੁਲਕਾਂ ਤੋਂ ਜਾਂ ਡਿਵੈਲਪਿੰਗ ਕੰਟਰੀਜ਼ ਤੋਂ ਹਜੇ ਲਈ ਆਪਾਂ ਉਹਨਾਂ ਨੇ ਇੱਥੇ ਆਪਾਂ ਫੋਟੋਆਂ ਪਾਉਂਦੇ ਹਾਂ ਘਰਾਂ ਕੇ ਖੜ ਕੇ, ਚੇਨਾ ਪਾ ਕੇ ਉਹਨਾਂ ਨੂੰ ਫੈਸੀਨੇਟ ਕਰਦੀਆਂ, ਬੰਦੇ ਇੱਥੇ ਤੁਰੇ ਆਉਂਦੇ ਨੇ। ਇੱਥੇ ਕੰਮ ਹੈ ਨਹੀਂ ਉਹਨਾਂ ਲਈ। You know what I'm saying, है ना? Thank you. ਇਸ ਕਰਕੇ ਆਪਾਂ ਨੂੰ ਸੋਚਣਾ ਚਾਹੀਦਾ। ਗਿਲ ਸਾਹਿਬ, we need to think of alternative. Thank you ਵੀਰ ਜੀ। ਹਰਵੀਰ ਸਿੰਘ ਗਰੇਵਾਲ, ਲਾਈਨ ਨੰਬਰ 2। ਗਿਲ ਸਾਹਿਬ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਗਰੇਵਾਲ ਸਾਹਿਬ। ਵੈਸੇ ਤਾਂ ਜਿਹੜੇ ਟੌਪਿਕ ਤੇ ਮੈਂ ਤੁਹਾਨੂੰ ਅਟੈਂਸ਼ਨ ਦਿਵਾਉਣੀ ਚਾਹੁੰਦਾ ਸੀ, ਪ੍ਰੋਗਰਾਮ ਹੋਣੇ ਚਾਹੀਦੇ ਆ, ਉਹਦੇ ਵੱਲ ਲੋਕੀ ਪਹਿਲਾਂ ਹੀ ਮੇਰਾ ਖਿਆਲ ਸ਼ੁਰੂ ਕਰ ਲਿਆ, ਭੈਣ ਜੀ ਉਹਨਾਂ ਨੇ ਸ਼ੁਰੂ ਕਰਤਾ। ਜੀ ਗਵਰਨਮੈਂਟ ਲੈਵਲ ਦੇ ਉੱਪਰ ਤਾਂ ਜਿਹੜੀ ਕੋਈ ਮਿਸਮੈਨੇਜਮੈਂਟ ਜਾਂ ਸਿਸਟਮ ਨੂੰ ਦਾ ਸਤਿਆਨਾਸ਼ ਹੋ ਰਿਹਾ, ਉਹ ਤਾਂ ਆਪਣੇ ਹਾਲ ਦੀ ਘੜੀ ਕੰਟਰੋਲ 'ਚ ਨਹੀਂ ਅੰਟਿਲ ਦੀ ਇਲੈਕਸ਼ਨ ਹੈਪਨਸ। ਇਲੈਕਸ਼ਨ ਦੇ ਟਾਈਮ ਤੇ ਜ਼ਰੂਰ ਅਸੀਂ ਉਹਨੂੰ ਫਿਕਸ ਕਰ ਸਕਦੇ ਹਾਂ ਜੇ ਅਸੀਂ ਚਾਹੀਏ ਤਾਂ। ਲੇਕਿਨ ਮੈਂ ਤੁਹਾਡਾ ਧਿਆਨ ਇੱਕ ਹੋਰ ਪੁਆਇੰਟ ਵੱਲ ਵੀ ਦਿਵਾਉਣਾ ਚਾਹੁੰਦਾ, ਸ਼ਾਇਦ ਮਾਈਂਡ ਨਾ ਕਰਨ ਲੋਕ ਸੁਣਨ ਵਾਲੇ। ਜੀ ਬਈ ਸਿਸਟਮ ਨੂੰ, ਜਿਹੜਾ ਕੋਈ ਵੀ ਸਿਸਟਮ ਆ, ਹਰ ਇੱਕ ਸਿਸਟਮ ਨੂੰ ਖਰਾਬ ਕਰਨ ਦੇ ਵਿੱਚ ਸਾਡਾ ਕਿੱਥੇ ਯੋਗਦਾਨ ਆ। ਸਾਡੀਆਂ ਆਦਤਾਂ, ਸਾਡੇ ਕੰਮ ਕਰਨ ਦੇ ਢੰਗ, ਇਹਨਾਂ ਚੀਜ਼ਾਂ ਵੱਲ ਵੀ ਸਾਡੀਆਂ ਗਲਤ ਹੈਬਿਟਸ। ਉਹ ਵਿਆਹ ਦਾ ਭੈਣ ਜੀ ਹੁਣੀ ਇੱਕ ਐਗਜ਼ਾਮਪਲ ਦੇ ਗਏ, ਹਾਂਜੀ। ਉਸ ਤੋਂ ਬਾਅਦ ਇਮੀਗ੍ਰੇਸ਼ਨ ਸਿਸਟਮ ਆ ਗਿਆ, ਮੈਡੀਕਲ ਸਿਸਟਮ ਵਿੱਚ ਸਾਡਾ ਕੀ ਯੋਗਦਾਨ ਹੈ ਗਲਤ ਕਰਨ ਦੇ ਵਿੱਚ। ਅਸੀਂ ਆਪਣੀਆਂ ਰਿਸਪੋਂਸਿਬਿਲਿਟੀਜ਼ ਲੈ ਕੇ ਅਕੋਰਡਿੰਗ ਟੂ ਦੀ ਕੈਨੇਡੀਅਨ ਐਥਿਕਸ ਕਿਉਂ ਪਰਫਾਰਮ ਨਹੀਂ ਕਰਦੇ? ਇਸ ਤਰ੍ਹਾਂ ਦੇ ਟੌਪਿਕ ਵੀ ਸਾਨੂੰ ਆਪਣੀਆਂ ਬੇਸਿਕਲੀ ਜਿੰਨੀਆਂ ਸਾਡੀਆਂ ਗਲਤ ਹੈਬਿਟਸ ਨੇ ਨਾ, ਜਾਂ ਸਿਸਟਮ ਨੂੰ ਮਿਸਯੂਜ਼ ਤੇ ਅਬਿਊਜ਼ ਸਾਡੀ ਕਮਿਊਨਿਟੀ ਨੇ ਵੀ ਕੀਤਾ, ਸਾਰੀਆਂ ਹੀ ਕਰਦੀਆਂ। ਘੱਟੋ ਘੱਟ ਉਹ ਅਸੀਂ ਆਪਣੇ ਆਪ ਰੀਅਲਾਈਜ਼ ਤਾਂ ਕਰੀਏ ਵੀ ਅਸੀਂ ਕਿੱਥੇ ਖੁਦ ਗਲਤ ਹਾਂ। ਕਿਉਂਕਿ ਚੰਗੀਆਂ ਚੀਜ਼ਾਂ ਤਾਂ ਹਰ ਇਨਸਾਨ ਆਪਣੀਆਂ ਦੱਸੀ ਜਾਂਦਾ ਜੀ, ਲੇਕਿਨ ਹਰ ਇੱਕ ਇਨਸਾਨ ਦੇ ਵਿੱਚ, ਹਰ ਕਮਿਊਨਿਟੀ ਦੇ ਵਿੱਚ ਕੁਝ ਨਾ ਕੁਝ ਮਾੜਾ ਵੀ ਹੁੰਦਾ। ਉਹ ਮਾੜਾ ਹਮੇਸ਼ਾ ਅਸੀਂ ਦੂਸਰੇ ਦਾ ਪੁਆਇੰਟ ਆਊਟ ਕਰਦੇ ਹਾਂ, ਚੰਗਾ ਉਹਦਾ ਦੱਸਦੇ ਹਾਂ। ਮੈਂ ਕਹਿੰਦਾ ਵੀ ਜੇ ਆਪਣੇ ਆਪ ਨੂੰ ਸੈਲਫ ਰੀਅਲਾਈਜ਼ ਕਰ ਲਈਏ ਨਾ ਵੀ ਅਸੀਂ ਸਿਸਟਮ ਨੂੰ ਗਲਤ ਕਰਨ ਦੇ ਵਿੱਚ ਕਿੱਥੇ ਮਦਦ ਕਰ ਰਹੇ ਹਾਂ, ਸਾਨੂੰ ਮਹਿਸੂਸ ਕਰਨਾ ਚਾਹੀਦਾ ਸਾਡੀਆਂ ਅਬਿਊਸਿਵ ਤੇ ਮਿਸਯੂਜ਼ ਕਰਨ ਵਾਲੀਆਂ ਹੈਬਿਟਸ ਤੇ ਉਹ ਕੀ ਨੇ। ਉਹ ਮੇਰਾ ਖਿਆਲ ਉਹਨਾਂ ਤੇ ਜ਼ਰੂਰ ਡਿਸਕਸ਼ਨ ਹੋਣੀ ਚਾਹੀਦੀ ਤਾਂ ਕਿ ਅਸੀਂ ਆਪਣੇ ਆਪ ਨੂੰ ਸੁਧਾਰ ਸਕੀਏ। ਥੈਂਕ ਯੂ। ਹੈ ਬਈ, ਮੈਂ ਚਾਹੁੰਦਾ ਵੀ ਖਬਰਾਂ ਤੋਂ ਪਹਿਲਾਂ ਸਾਰੇ ਤੁਸੀਂ ਗੱਲਬਾਤ ਕਰ ਲਓ, ਥੋੜਾ ਜਿਹਾ ਸੰਖੇਪ ਰੱਖ ਕੇ। ਜੇ ਪਹਿਲੇ ਨੇ ਗੱਲ ਕਹਿਤੀ, ਦੂਜਾ ਇਹੀ ਕਹਿ ਦੇਵੇ ਬਈ ਪਹਿਲੇ ਵਾਲੀ ਉਹ ਮੈਂ ਕਹਿਣੀ ਸੀ, ਜਿਵੇਂ ਸਟਾਰਬਕਸ ਲੈਣ ਲਈ ਲਾਈਨ 'ਚ ਲੱਗੇ ਹੁੰਦੇ ਆ, ਪੁੱਠੇ ਜੇ ਨਾਂ ਨੇ, ਮੂਰਲਾ ਇੱਕ ਕਹਿ ਲਵੇ ਵੀ ਆਹ ਦੇ ਦੀ ਮੈਨੂੰ ਕੈਰਾਮਲ ਮੈਕੀਆਟੋ, ਪਿਛਲੇ ਨੂੰ ਕਿਹਾ ਵੀ ਤੂੰ ਕਹਿੰਦਾ ਆਪਣੇ ਵਾਲੀ ਉਹ ਲੈ ਦੇ ਮੈਨੂੰ। ਉਹ ਇਸ ਤਰ੍ਹਾਂ ਹੀ ਕਰੀਏ। ਮੋਹਿਤ ਵਰਮਾ ਜੀ, ਲਾਈਨ ਨੰਬਰ 1। ਗਿੱਲ ਸਾਹਿਬ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ ਵਰਮਾ ਜੀ। ਗਿੱਲ ਸਾਹਿਬ, ਤੁਹਾਡੇ ਬੁਲੰਦ ਮੂੰਹ ਤੋਂ ਇੰਨਾ ਸੁਨਹਿਰਾ ਮੌਕਾ ਦਿੱਤਾ ਏਅਰ ਦੇ ਉੱਤੇ ਗੱਲ ਕਰਨ ਦਾ, ਲੋਕੀ ਫੇਰ ਵੀ ਹਟਦੇ ਨਹੀਂ ਕੰਪਲੇਨ ਕਰਨ ਤੋਂ। ਤੇ ਮੈਂ ਕੋਈ ਕੰਪਲੇਨ ਨਹੀਂ ਕਰਨੀ, ਮੈਂ ਬਹੁਤ ਸ਼ੁਕਰਮੈਨ ਆਣਾ ਤੁਹਾਡਾ ਸਾਰਿਆਂ ਦਾ। ਮੈਂ ਚੁਟਕਲਾ ਜ਼ਰੂਰ ਸੁਣਾਉਣਾ ਮੰਗਦਾ, ਤੁਹਾਡਾ ਐਨਵਾਇਰਨਮੈਂਟ ਨੂੰ ਚੇਂਜ ਕਰਨਾ। ਸੁਣਾ ਦਿਓ।
ਇੱਕ ਵਾਰ ਦੀ ਗੱਲ ਹੁੰਦੀ ਹੈ, ਤੁਹਾਡੀ ਇੱਕ ਐਡ ਆਉਂਦੀ ਹੈ, ਐਵੇਂ ਥੋੜਾ ਗੱਲਾਂ ਹੁੰਦੀ ਆ, ਇੱਕ ਉਹ ਤੇ ਇੱਕ ਤੁਹਾਡੀ ਆਉਂਦੀ ਹੈ ਜੀ ਸਰਦਾਰਨੀ ਜੀ ਕੀ ਕਹਿੰਦੇ ਹੋ। ਤੇ ਇੱਕ ਵਾਰ ਕੀ ਹੁੰਦਾ ਗਿੱਲ ਸਾਹਿਬ, ਇੱਕ ਸਰਦਾਰ ਜੀ ਤੇ ਸਰਦਾਰ ਜੀ ਦੇ ਪੜੋਸੀ ਕਹਿੰਦੇ ਵੀ ਤੁਸੀਂ ਤਾਂ ਕਹਿੰਦੇ ਵੀ ਮੇਰੀ ਜਨਾਨੀ ਬੜਾ ਰੌਲਾ ਪਾਉਂਦੀ ਹੈ, ਤੁਸੀਂ ਤਾਂ ਹੱਸੀ ਜਾਂਦੇ ਹੋ ਸਾਰੇ ਦਿਹਾੜੇ। ਉਹ ਕਹਿੰਦੇ ਮੇਰੀ ਜਨਾਨੀ ਮੈਨੂੰ ਜਦੋਂ ਪਲੇਟ ਮਾਰਦੀ ਹੈ, ਜਦੋਂ ਮੇਰੇ ਲੱਗ ਜਾਂਦੀ ਹੈ ਤਾਂ ਉਹ ਹੱਸਦੀ ਹੈ, ਜਦੋਂ ਨਹੀਂ ਲੱਗਦੀ ਤਾਂ ਮੈਂ ਹੱਸਦਾ। ਉੱਥੇ ਥੋੜੀ ਦੇਰ ਬਾਅਦ ਕੀ ਹੁੰਦਾ, ਉਹ ਕਹਿੰਦਾ 5 ਸਾਲਾਂ ਬਾਅਦ ਹਸਬੈਂਡ ਪਰੇਸ਼ਾਨ ਹੋ ਕੇ ਡਿਵੋਰਸ ਲੈਣ ਚਲਾ ਜਾਂਦਾ ਹੈਗਾ ਤੇ ਜੱਜ ਨੂੰ ਕਹਿੰਦਾ ਹੈ ਜੀ ਮੇਰੀ ਜਨਾਨੀ ਮੈਨੂੰ ਪਲੇਟਾਂ ਮਾਰਦੀ ਹੈ ਬਹੁਤ ਜ਼ਿਆਦਾ। ਜੱਜ ਕਹਿੰਦਾ ਕਿੰਨੇ ਸਾਲ ਤੋਂ ਮਾਰਦੀ ਹੈ? ਕਹਿੰਦਾ 5 ਸਾਲ ਤੋਂ। ਕਿ ਤੂੰ ਹੁਣ ਡਿਵੋਰਸ ਲੈਣ ਆਇਆ 5 ਸਾਲਾਂ ਤੋਂ ਬਾਅਦ? ਕਹਿੰਦਾ ਜੀ ਹੁਣ ਏਦਾਂ ਨਿਸ਼ਾਨਾ ਪੱਕ ਗਿਆ। तो मैं तो कहता जी जो जिंदगी च कोई ऑन एयर या किहड़ी भी अपॉर्चुनिटी आए ओनू पॉजिटिव रहिए, खुश रहिए, बिल्कुल कमियां ना कड्डिए, हर पासे कमियां ना कड्डिए, इन्हें ये करता इन्हें वो करता। थोड़ा जा थिंक अबाउट इट, जिंदगी है, थोड़ा जा हैप्पीनेस भी स्प्रेड करोगे ताही तोरे घर मुड़ के हैप्पीनेस आनी है। थैंक यू वर्मा जी। हरदयाल सिंह नागरा जी लाइन नंबर 2। साहब प्यार भी सत श्री अकाल। सत श्री अकाल। कहते होंगे बारिश आना आता जान चाहे कटे पोरियां पोरियां जी। हाँ तुम साडियां पोरियां पोरियां कट दियो फिर भी साडी आता नहीं जानियां। ਇਹ ਤਾਂ ਬਹੁਤ ਵੱਡੀ ਗੱਲ ਹੋ ਗਈ। ਤੂਰ ਸਾਹਿਬ ਕੀ ਕਹਿਣਾ ਚਾਹੁੰਦੇ ਹੋ? ਸਤਿ ਸ੍ਰੀ ਅਕਾਲ ਜੀ ਗਿੱਲ ਸਾਹਿਬ, ਮੈਂ ਹੋਰ ਇੱਕ ਟੌਪਿਕ ਤੇ ਗੱਲ ਕਰਨੀ ਚਾਹੁੰਦਾ। ਕਰਦੇ ਹੋ? ਉਹ ਇਸ ਤਰ੍ਹਾਂ ਵਾ ਜੀ, ਤੁਸੀਂ ਕਿਸੇ ਦਿਨ ਮਾਈਕ ਫਾਰਨਵਰਥ ਨੂੰ ਇੱਥੇ ਲਿਆਓ ਪ੍ਰੋਗਰਾਮ ਤੇ, BC ਗਵਰਨਮੈਂਟ ਨੂੰ ਕਹੋ ਕਿ ICBC ਡੇਟਾ ਡਿਸਕਲੋਜ਼ ਕਰੇ ਪਬਲਿਕ ਨੂੰ, ਜਿਹੜੇ ਡਰਾਈਵਰ ਹੋਰ ਮੁਲਕਾਂ ਦੇ ਡਰਾਈਵਿੰਗ ਲਾਇਸੈਂਸ ਨਾਲ ਕਾਰਾਂ ਚਲਾਉਂਦੇ ਨੇ ਤੇ ਐਕਸੀਡੈਂਟ, ਉਹ ਕਿੰਨੇ ਐਕਸੀਡੈਂਟ ਕਰਦੇ ਨੇ। ਸੋ ਇਹ ਡੇਟਾ ਬਹੁਤ ਜ਼ਰੂਰੀ ਆ। ਇਹ ਆਪਾਂ ਨੂੰ ਕਾਸਟ ਬਹੁਤ ਕਰ ਰਿਹਾ, ਬਹੁਤ ਮਹਿੰਗਾ ਪੈ ਰਿਹਾ। ਮੈਂ ਤਾਂ ਆਪਣੇ ਬੱਚਿਆਂ ਨੂੰ ਕਿਹਾ ਬਈ ਬਿਨਾਂ ਲੋੜ ਤੋਂ ਡਰਾਈਵ ਨਾ ਕਰੋ ਜੀ। ਤੂਰ ਸਾਹਿਬ ਬਹੁਤ ਸਿਆਣੀ ਗੱਲ ਕਹੀ। ਜਸ਼ਨਪ੍ਰੀਤ ਕੌਰ ਜੀ, ਜਸ਼ਨਪ੍ਰੀਤ ਜੀ ਸਤਿ ਸ਼੍ਰੀ ਅਕਾਲ ਭਾਜੀ। ਜੀ ਸਤਿ ਸ਼੍ਰੀ ਅਕਾਲ ਬਾਈ ਜੀ। ਆਪਣੇ ਆਹ 2-3-4 ਦਿਨ ਪਹਿਲਾਂ ਆਪਣੇ ਕੋਲੇ ਡੰਪ ਟਰੱਕਾਂ ਵਾਲੇ ਗੱਲ ਚੱਲਦੀ ਸੀ, ਉਹਦੇ ਬਾਰੇ ਕਰਨੀ ਸੀ ਗੱਲ। ਕਰੋ ਜੀ ਬਾਈ ਜੀ। ਅੱਜ ਸਵੇਰੇ ਜਦੋਂ ਆਪਾਂ ਮਿਸ਼ਨ ਤੋਂ ਐਵਰਟਸਪੋਰਟ ਨੂੰ ਆਉਂਦੇ ਆ, ਮਗਰ ਦੀ ਬੇਰੀ ਦੇ ਵਿੱਚ ਦੀ ਹੈਰਿਸ ਰੋਡ ਉੱਥੇ ਬਿਲਕੁਲ ਜੀ ਹੈਗੀ ਆ ਕਿ ਨਾ ਜੀ, ਉੱਥੇ 60 ਦੀ ਸਪੀਡ ਆ, ਸਿੰਗਲ ਲੇਨ ਜ਼ੋਨ ਆ, ਡਬਲ ਆਪਣੇ ਜੈਲੋ ਪੱਟੀ ਆ, 70 ਤੇ ਮੈਂ ਸੀਗਾ। ਡੰਪ ਟਰੱਕਾਂ ਵਾਲੇ ਦੋ ਇਕੱਠੇ 125 ਦੀ ਸਪੀਡ ਤੇ ਲੰਘੇ। ਮੈਨੂੰ ਓਵਰਟੇਕ ਕੀਤਾ ਉਹਨਾਂ ਨੇ, ਜਾਣੀ ਮੈਂ ਉਹਨਾਂ ਦੀ ਕੰਪਨੀ ਦਾ ਨਾਂ ਨਹੀਂ ਪੜ੍ਹ ਸਕਿਆ ਟਰੱਕ ਦੇ ਉੱਤੇ। ਜਾਣਾ ਕਿੱਥੇ ਸੀ ਉਹਨਾਂ ਨੇ? ਉਹ ਇੱਧਰ ਨੂੰ ਆਉਂਦੇ ਸੀ ਜੀ ਆਪਣੇ ਮਿਸ਼ਨ ਤੋਂ ਹਾਈਵੇ ਕੰਨੀ ਨੂੰ, ਹੈਰਿਸ ਰੋਡ ਲੈ ਕੇ, ਜਿੱਥੇ ਉਹ ਪਾਈਪਲਾਈਨ ਦਾ ਕੰਮ ਚੱਲਦਾ। ਬੱਲਾ ਬੱਲਾ। ਮੈਂ ਕਿਹਾ ਕਿਤੇ ਚੌਲਾਂ ਦਾ ਕਿਤੇ ਕੋਈ ਜੱਗ ਚੱਲ ਰਿਹਾ ਸੀ, ਚੌਲ ਛਕਣ ਚੱਲੇ ਸੀ। ਹਰਸਿਮਰਨ ਜੀ ਲਾਈਨ ਨੰਬਰ 5। ਹਰਸਿਮਰਨ ਹੈਲੋ, ਸਤਿ ਸ੍ਰੀ ਅਕਾਲ ਵੀਰ ਜੀ। ਜੀ ਸਤਿ ਸ੍ਰੀ ਅਕਾਲ। ਐਡਮਿੰਟਨ ਤੋਂ ਬੋਲ ਰਿਹਾ ਜੀ। ਜੀ ਸਤਿ ਸ੍ਰੀ ਅਕਾਲ। ਐਡਮਿੰਟਨ ਦੀ ਤੁਹਾਨੂੰ ਸੁਣਾ ਦਿੰਦੇ ਆ ਜੀ। ਸੁਣਾ ਦਿਓ। ਤੁਸੀਂ ਸ਼ਾਇਦ ਸੋਸ਼ਲ ਮੀਡੀਆ ਤੇ ਵੀ ਵੀਡੀਓ ਕਾਫੀ ਵਾਇਰਲ ਹੋਈ ਆ, ਜਿੱਦਾਂ ਭੈਣ ਜੁਨੀ ਕਹਿ ਗਏ ਨੇ ਵੀ ਇੱਥੇ ਵੀ ਵਿਆਹਾਂ ਦੇ ਕਰਕੇ ਵੀ ਨੋਇਸ ਬਹੁਤ ਹੁੰਦੀ ਆ ਨਾ, ਰੌਲਾ ਰੱਪਾ ਬਹੁਤ ਹੁੰਦਾ। ਸੋ ਇੱਕ ਮੈਨੂੰ ਤਾਂ ਬਹੁਤ ਹਾਸੋਹੀਣੀ ਜੀ ਗੱਲ ਲੱਗੀ ਹੈ ਨਾ। ਸੋ ਆਪਣੇ ਪੰਜਾਬੀ ਪਰਿਵਾਰ ਆ, ਉਹਨਾਂ ਦੇ ਘਰੇ ਬੇਟਾ ਹੋਇਆ ਨਾ, ਉਹਨਾਂ ਨੇ ਘਰ ਘਰ ਜਾ ਕੇ ਨੌਕ ਕਰਕੇ ਲੱਡੂ ਵੰਡੇ ਨੇ। ਵਾਹ। ਸੋ ਮੈਨੂੰ ਸਮਝ ਨਹੀਂ ਲੱਗ ਰਹੀ ਸੀ ਵੀ ਉਹ ਤੇ ਕੀ ਕਮੈਂਟ ਕਰਨਾ ਚਾਹੀਦਾ ਹੈ ਨਾ। ਸੋ ਜੇ ਮੈਂ ਤਾਂ ਇੱਕ ਸ਼ਾਇਦ ਮੇਰੀ ਗੱਲ ਕਿਸੇ ਨੂੰ ਵਧੀਆ ਨਾ ਲੱਗੇ, ਮੈਂ ਤਾਂ ਇਹ ਕਹਿਣਾ ਹੁੰਦਾ ਵੀ ਜੇ ਆਪਾਂ ਸੱਭਿਆਚਾਰ ਦੇ ਏਡੇ ਰਾਖੇ ਬਣਦੇ ਆ, ਸੋ ਉੱਥੇ ਰਹੋ ਪੰਜਾਬ ਦੇ ਵਿੱਚ, ਉਹਦਾ ਹੈ ਹੀ ਸੱਭਿਆਚਾਰ ਦੀ ਧਰਤੀ ਹੈ ਨਾ। ਬਿਲਕੁਲ ਠੀਕ ਹੈ। ਸੋ ਇੱਕ ਹੋਰ ਆਪਣਾ ਤੁਸੀਂ ਸ਼ਾਇਦ ਦੇਖੀ, ਉਹਦਾ ਤੁਹਾਡੇ ਸ਼ਹਿਰ ਦੀ ਗੱਲ ਆ ਜੀ, ਗਿਲਫਰਡ ਵਾਲੀ, ਉਹ ਵੀ ਕਾਫੀ ਵਾਇਰਲ ਹੋਈ। ਸੋ ਉਹ ਤਾਂ ਸਿਆਣਾ ਬਿਆਣਾ ਬੰਦਾ, ਕੋਈ ਸਟੂਡੈਂਟ ਨਹੀਂ ਮੈਨੂੰ ਲੱਗਦਾ ਸੀਗਾ ਉਹ, ਰਾਈਟ? ਬਿਲਕੁਲ ਜੀ। ਉਹ ਕੋਈ ਉਹਦੀ ਕੋਈ ਆ ਰਹੀ ਆ ਵੀਡੀਓ ਉਹ ਆਪਣੇ ਚੱਕਰ 'ਚ ਸੀ ਭਾਈ। ਰਣਜੀਤ ਕੌਰ ਜੀ ਕੀ ਕਹਿਣਾ ਚਾਹੁੰਦੇ ਹੋ? ਲਾਈਨ ਨੰਬਰ 6। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਮੈਂ ਤਾਂ ਨਾ ਕਈ ਵਾਰੀ ਬੈਠੀ ਪੁਰਾਣੀ ਕੈਨੇਡਾ 'ਚ ਪਹੁੰਚ ਜਾਂਦੀ ਆ। ਕਿੰਨੇ ਸਾਲ ਪੁਰਾਣੀ? ਹਾਂਜੀ, ਕੋਈ 40 ਸਾਲ ਪੁਰਾਣੀ, 30 ਸਾਲ ਪੁਰਾਣੀ ਜੀ। ਮੈਨੂੰ ਬੜਾ ਹੀ ਵਧੀਆ ਲੱਗਦਾ ਆ, ਬਹੁਤ ਵਧੀਆ ਲੱਗਦਾ ਆ। ਪਰ ਦੂਜੀ ਗੱਲ ਆ ਵੀ ਹੁਣ ਤਾਂ ਬਸ ਦਿਨ ਕੱਟ ਰਹੇ ਆ। ਤੇ ਇੱਕ ਨਾ ਜੇ ਟਰੂਡੋ ਤੇ ਜਗਨੀਤ ਰਹਿ ਗਏ, ਇਹ ਤੁਸੀਂ ਮੇਰੀ ਗੱਲ ਲਿਖ ਲਓ। ਇੱਥੇ ਜੇ ਕੈਨੇਡਾ ਨਾ ਡੁੱਬਿਆ ਤਾਂ ਮੇਰਾ ਨਾਂ ਬਟਾ ਦਿਓ ਤੁਸੀਂ। ਇੱਥੇ ਮੇਰਾ ਨੰਬਰ ਤੁਹਾਡੇ ਕੋਲੇ ਹੈਗਾ ਆ। ਇੱਕ ਵਾਰੀ ਇੱਕ ਟਰਮ ਹੋਰ ਆ ਗਏ, 2 ਤੇ ਕੈਨੇਡਾ ਡੁੱਬਿਆ ਲਓ।
ਚਮਕੌਰ ਗਿੱਲ ਜੀ, ਲਾਈਨ ਨੰਬਰ 1। ਹਾਂਜੀ ਗਿੱਲ ਸਾਹਿਬ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਗਿੱਲ ਸਾਹਿਬ। ਹਾਂਜੀ ਬਾਈ ਜੀ, ਮੈਂ ਭੈਣ ਜੀ ਹੁਣਾਂ ਦੀਆਂ ਗੱਲਾਂ ਨਾਲ ਬਿਲਕੁਲ ਸਹਿਮਤ ਹਾਂ। ਤੇ ਜਿਹੜਾ ਰਾਜਵੀਰ ਹੁਣੀ ਕਹਿੰਦੇ ਸੀ ਵੀ ਆਪਾਂ ਘਰੋ ਕਰਨਾ ਜਗਮੀਤ ਸਿੰਘ, ਤਾਂ ਉਹਦਾ ਸਾਨੂੰ ਕੋਈ ਨੰਬਰ ਵਗੈਰਾ ਦਿਓ ਤੇ ਅਸੀਂ ਸਾਰੇ ਤਿਆਰ ਆ। ਤੇ ਜਦੋਂ ਮਰਜ਼ੀ ਪ੍ਰੋਗਰਾਮ ਰੱਖ ਲੈਣ ਤੇ ਆਪਾਂ ਇਹਨਾਂ ਦਾ ਘਰੋ ਕਰੀਏ ਤੇ ਇਹਨਾਂ ਨਾਲ ਤੇਰੀ ਕੋਈ ਗੱਲਬਾਤ ਹੋਊਗੀ ਜੀ, ਹੱਲ ਹੋਊਗਾ। ਥੈਂਕ ਯੂ ਜੀ। ਗੁਰਪ੍ਰੀਤ ਸਿੰਘ ਜੀ, ਲਾਈਨ ਨੰਬਰ 2। ਹਾਂਜੀ ਬਾਈ ਜੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਹਾਂਜੀ ਮੈਂ ਕਰਨਾ ਸੀਗਾ ਜੀ, ਮੈਂ ਬਹੁਤ ਵਰੀ ਡਿਆ ਕਿ ਆਪਣੇ ਕੋਲ ਕੋਈ ਵਧੀਆ ਸਕੂਲ ਨਹੀਂ ਹੈਗਾ ਜੀ ਇੱਥੇ। ਅੱਛਾ ਜੀ। ਬੱਚਿਆਂ ਦੇ ਵਾਸਤੇ ਹਾਂ, ਕੋਈ ਜਿਹੜੇ ਹੈਗੇ ਆ ਉਹ ਸਾਰੇ ਬਿਜ਼ਨਸ ਵਾਂਗੂ ਚੱਲਦੇ ਆ। ਤਾਂ ਮੈਂ ਇਹ ਚਾਹੁੰਦਾ ਕਿ ਵੀ ਜਿਹੜਾ ਕੋਈ ਸਕੂਲ ਬਣੇ ਜਿਹਦੇ ਵਿੱਚ ਮਤਲਬ ਕਿ ਸਾਰਿਆਂ ਦੇ ਬੱਚੇ ਪੜ੍ਹ ਸਕਣ, ਉਹਦਾ ਸਟੈਂਡਰਡ ਇੰਨਾ ਹਾਈ ਹੋਵੇ ਕਿ ਪਬਲਿਕ ਸਕੂਲਾਂ ਨੂੰ ਮਾਤ ਪਾਵੇ ਉਹ ਸਕੂਲ, ਪਰ ਉਹਦੀ ਫੀਸ ਘੱਟ ਹੋਵੇ ਤੇ ਉਹਦੀ ਟੀਚਿੰਗ ਵਧੀਆ ਹੋਵੇ। ਮੈਂ ਇਸ ਚੀਜ਼ ਤੇ ਬਹੁਤ ਵਰੀਡ ਆ ਕਿਉਂਕਿ ਮੇਰੇ ਬੱਚੇ ਹੁਣ ਸਕੂਲ ਜਾਣੇ ਆ ਤੇ ਚੇਂਜ ਕਰਦੇ ਆ। ਮੈਂ ਜਿੰਨਾ ਕੁਝ ਦੇਖ ਰਿਹਾ, ਮੈਂ ਹਰੇਕ ਸਿਟੀ ਟਾਊਨ ਚ ਘੁੰਮ ਕੇ ਦੇਖ ਰਿਹਾ ਕਿ ਮੈਨੂੰ ਕੋਈ ਵਧੀਆ ਸਕੂਲ ਮਿਲੇ। ਤੇ ਆਪਾਂ ਇੱਕ ਕਮਿਊਨਿਟੀ ਇੱਕ ਇਹੋ ਜਿਹਾ ਸਕੂਲ ਨਹੀਂ ਬਣਾ ਸਕਦੇ ਜਿਹਦੇ ਵਿੱਚ ਵਧੀਆ ਲੈਬ ਹੋਵੇ। ਜਿਸ ਸਕੂਲ ਚ ਰਾਈਟ ਨਾਓ ਮੇਰੇ ਬੱਚੇ ਪੜ੍ਹਦੇ ਆ, ਸਕੂਲ ਬਹੁਤ ਵਧੀਆ, ਪਰ ਗਾਂ ਵੱਡੀਆਂ ਕਲਾਸਾਂ ਵਿੱਚ ਜਾਣ ਲਈ ਉੱਥੇ ਲੈਬ ਨਹੀਂ ਹੈਗੀਆਂ, ਉੱਥੇ ਕੁਛ ਨਹੀਂ ਹੈਗਾ। ਸਾਡੇ ਕੋਲ ਚੋਇਸ ਨਹੀਂ ਹੈਗੀ, ਬੱਚੇ ਨੂੰ ਹੁਣ ਪਾਉਣਾ ਹੀ ਪੈਣਾ ਉਧਰਲੇ ਪਾਸੇ। ਅਸੀਂ ਇੱਕ ਲੈਬ ਵੀ ਨਹੀਂ ਬਣਾ ਸਕੇ। ਕਰਦੇ ਆ ਇਹਦੇ ਤੇ ਵਿਚਾਰ ਜੀ। ਸਰ ਕ੍ਰਿਸ਼ਨ ਸਿੰਘ ਗਰਚਾ ਜੀ। ਹਾਂਜੀ ਸਤਿ ਸ੍ਰੀ ਅਕਾਲ ਵੀਰ ਜੀ। ਜੀ ਸਤਿ ਸ੍ਰੀ ਅਕਾਲ। ਹਾਂਜੀ ਮੈਂ ਧਿਆਨ ਲਾਉਣਾ ਸੀਗਾ ਜੀ, ਮੈਂ ਇੱਥੇ 140 ਸਟਰੀਟ ਤੇ 90 ਐਵਨਿਊ ਤੇ ਰਹਿਣਾ ਜੀ। ਤੇ 8:30 ਤੋਂ ਲੈ ਕੇ 9:30 ਦੇ ਵਿੱਚ ਇੱਕ ਬੱਚਾ ਆਉਂਦਾ ਜੀ ਆਪਣਾ, ਜਿਹੜਾ ਸਕੂਟਰ ਨਹੀਂ ਹੁੰਦਾ ਹੈਗਾ ਜਿਹੜਾ 2 ਪਹੀਆਂ ਰੀਚਾਰਜੇਬਲ ਹੈ ਨਾ, ਉਹ ਇੱਕ ਤਾਂ ਆਪ ਡਰਾਈਵ ਕਰ ਰਿਹਾ ਹੁੰਦਾ ਤੇ ਮੂਹਰੇ ਨੌਜਵਾਨ ਕੁੜੀ ਹੁੰਦੀ ਹੈ ਜੀ। ਵਾਹ। ਹਾਂਜੀ ਐਵਰੀ ਡੇ। ਤੇ ਮੈਨੂੰ ਬੜਾ ਫੀਲ ਹੁੰਦਾ ਹੈਗਾ ਤੇ ਮੈਂ ਤੁਹਾਡੇ ਕੁੜੀ ਵੀ ਨਾਲ ਹੀ ਬੈਠੀ ਹੁੰਦੀ ਹੈ ਜੀ? ਕੁੜੀ ਮੂਹਰੇ ਖੜੀ ਹੁੰਦੀ ਹੈ ਜੀ ਉਹਦੇ ਗੋਦੀ 'ਚ। ਅੱਛਾ। ਹਾਂਜੀ ਹਾਂਜੀ। ਅੱਛਾ ਦੂਜਾ ਜਿਹੜਾ ਖੜ ਕੇ ਚਲਾਉਂਦੇ ਆ? ਹਾਂ ਦੂਜਾ ਜਿਹੜਾ ਖੜ ਕੇ ਚਲਾਉਂਦੇ ਆ ਜੀ, ਬੈਟਰੀ ਵਾਲਾ। ਗਡਰੀਆ। ਸ਼ਰਮਨਾਕ ਗੱਲ ਹੈਗੀ ਆ। ਵਾਹ ਬੱਲੇ ਬੱਲੇ ਆ ਜੀ। ਫਿਰ ਹੁਣ ਇੰਨੀ ਕੁ ਤਾਂ ਖੁੱਲ ਖੇਡ ਆ ਨਾ ਉੱਥੇ, ਤਾਂ ਫਿਰ ਦੂਜੇ ਪੱਤੀ 'ਚ ਗੇੜਾ ਨਹੀਂ ਸੀ ਮੁੰਡੇ ਨੂੰ ਦੇਣ ਦਿੰਦੇ। ਜੇ ਤੀਜਾ ਗੇੜਾ ਹੋ ਜਾਣਾ ਉਹ ਕਹਿੰਦੇ ਤੇਰਾ ਘਰ ਕਿੱਧਰ ਆ, ਫਿਰਦਾ ਕਿੱਧਰ ਆ ਓਏ, ਲਾਹੀਏ ਬੱਤੀਆਂ ਬਾਹਾਂ ਚੋਂ। ਗਰਮੀਤ ਸਿੰਘ ਜੱਸਲ ਜੀ, ਲਾਈਨ ਨੰਬਰ 4। ਹਾਂਜੀ ਵੀਰ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਵੀਰ ਜੀ ICBC ਤੇ ਗੱਲ ਕਰਨੀ ਸੀ। ਕਰੋ। ਵੀ ਜੇ ਅਸੀਂ ICBC ਲਈ ਪੇ ਕਰਦੇ ਆ ਤਾਂ ਜੇ ਸਾਡੇ 'ਚ ਹੁਣ ਕੋਈ ਗੱਡੀ ਆ ਕੇ ਮਾਰ ਦੇਵੇ, ਅਸੀਂ ਸੂ ਕਿਉਂ ਨਹੀਂ ਕਰ ਸਕਦੇ? ਦੂਜੀ ਗੱਲ, ਡਾਕਟਰ ਨੂੰ ਦੱਸਦੇ ਆ ਜੀ ICBC ਦਾ ਕੇਸ ਆ, ਡਾਕਟਰ ਸ਼ਰੇਆਮ ਕਹਿ ਦਿੰਦਾ ਜੀ ਨਹੀਂ ਅਸੀਂ ਤੁਹਾਨੂੰ ਦੇਖਣਾ ਨਹੀਂ ਹੈਗਾ। ਤੇ ਦੱਸੋ ਜੀ ਫਿਰ ਜਾਈਏ ਤਾਂ ਜਾਈਏ ਕਿੱਥੇ? 2 ਸਾਲ ਹੋ ਗਏ ਰੜਕਦਿਆਂ ਨੂੰ, ਨਾ ਕੋਈ ICBC ਨੇ ਹੱਥ ਫੜਾਇਆ, ਕੋਈ ਅੱਜ ਤੱਕ ਕੋਈ ਡਾਕਟਰ ਹੱਥ ਫੜਾ। ਕਮਾਲ ਹੋ ਗਈ ਬਈ। ਡਾਕਟਰ ਜੰਡੀ ਜੀ, ਸਰਾ ਅਵਤਾਰ ਸਿੰਘ ਜੀ। ਡਾਕਟਰ ਜੰਡੀ। ਡਾਕਟਰ ਸਾਹਿਬ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਜੀ ਗਿੱਲ ਸਾਹਿਬ ਕੱਲ ਸ਼ਾਮੀ ਜਿਹੜੀ ਉਹ oncologist ਦੀ ਸੁਣ ਕੇ ਤੁਹਾਨੂੰ ਕਮਾਲ ਹੋ ਗਈ ਜੀ, ਧੁਰਤੜੀ ਆ ਗਈ, ਧੁਰਤੜੀ। ਉਹ ਸੁਣਾ ਦਿਓ ਜੀ ਆਪਣੇ ਬੋਲਾਂ ਨਾਲ ਇੱਕ ਵਾਰ। ਦੇਖੋ ਜੀ ਉਹਨਾਂ ਦੇ ਹਿਸਾਬ ਦੇ ਨਾਲ ਉਹਨਾਂ ਕੋਲੇ ਹਰ ਹਫਤੇ ਦੇ ਵਿੱਚ 7 ਪੇਸ਼ੈਂਟ ਮਰਦੇ, ਮਤਲਬ ਉਹਨਾਂ ਦੇ ਹਿਸਾਬ ਨਾਲ ਸਿਰਫ 2% ਪੇਸ਼ੈਂਟ ਆ ਕੈਂਸਰ ਦੇ ਜਿਨ੍ਹਾਂ ਨੂੰ ਇਲਾਜ ਚਾਹੀਦਾ ਤਾਂ ਜਿਨ੍ਹਾਂ ਨੂੰ ਮਿਲ ਰਿਹਾ 2% ਸਿਰਫ। ਦੇਖੋ ਜੀ ਐਜ਼ ਏ ਡਾਕਟਰ ਜਿਹੜੀ ਉਹਨਾਂ ਨੇ ਸਟੋਰੀ ਸੁਣਾਈ ਵੀ ਹਰ ਹਫਤੇ ਦੇ ਵਿੱਚ ਧੁਰਤੜੀ ਆ ਗਈ ਸੁਣ ਕੇ। ਹਾਂਜੀ ਉਹਨਾਂ ਦੇ 7 ਪੇਸ਼ੈਂਟ ਮਰ ਜਾਂਦੇ ਕਿਉਂਕਿ ਉਹਨਾਂ ਤੋਂ ਹਾਲੇ ਉਹਨਾਂ ਦੀ ਸਰਜਰੀ ਨਹੀਂ ਕਰ ਹੁੰਦੀ। ਤਾਂ 7 ਪੇਸ਼ੈਂਟ ਹਫਤੇ ਦੇ ਵਿੱਚ ਉਹ ਜਿਹੜੇ ਸਰਜਰੀ ਕਰਦੇ ਆ ਉਹਨਾਂ ਦੀ ਸਰਜਰੀ ਸਕਸੈਸਫੁਲ ਨਹੀਂ ਹੁੰਦੀ ਕਿਉਂਕਿ ਉਹ ਮੰਨ ਲਓ ਉਹਨੂੰ ਇੰਨਾ ਵੇਟ ਹੋ ਗਈ ਹੁੰਦੀ ਆ, ਉਹ ਕੈਂਸਰ ਜਿਹੜਾ ਅੱਗੇ ਸਪਰੈਡ ਹੋ ਗਿਆ। ਬਿਲਕੁਲ ਠੀਕ। ਹਲੋ ਤੁਸੀਂ ਇਮੈਜਿਨ ਕਰ ਸਕਦੇ ਹੋ, ਤੁਸੀਂ ਉਸ ਦੇਸ਼ 'ਚ ਰਹਿ ਰਹੇ ਜਿਸ ਦੇਸ਼ ਨੂੰ ਆਪਾਂ ਵਨ ਆਫ ਟੌਪ ਮੋਸਟ ਕੰਟਰੀ ਕਹਿੰਦੇ ਆ, ਤਾਂ ਉੱਥੇ ਏਡਾ ਮਾੜਾ ਹਾਲ ਹੈ। ਇਸ ਤੋਂ ਤਾਂ ਵਧੀਆ ਇੰਡੀਆ ਹੈ ਮੇਰੇ ਖਿਆਲ 'ਚ। ਮੈਂ ਤਾਂ ਇਹ ਕਹੂੰਗਾ ਵੀ ਜਿਹਨੂੰ ਕਿਸੇ ਨੂੰ ਕੈਂਸਰ ਹੈ ਚੁੱਪ ਕਰਕੇ ਇੱਥੋਂ ਟਿਕਟ ਲਾਓ ਇੰਡੀਆ, ਜਦੋਂ ਅਫੋਰਡ ਕਰ ਸਕਦੇ ਆ, ਜਦੋਂ ਇੱਥੇ USA ਅਫੋਰਡ ਕਰ ਸਕਦੇ ਆ, ਟ੍ਰੀਟਮੈਂਟ ਕਰਾ ਲਓ। ਇਹਨਾਂ ਨੂੰ ਵੀ ਮਤਲਬ ਮੈਂ ਤਾਂ ਉਹਨਾਂ ਤੇ ਹੀ ਸੀਗਾ ਵੀ ਉਹ ਕਿੰਨੀ ਸਟ੍ਰੈਸ ਹੋਊਗੀ। ਬਿਲਕੁਲ ਜੀ, ਅੱਖਾਂ 'ਚ ਪਾਣੀ ਸੀ ਡਾਕਟਰ ਸਾਹਿਬ ਦੇ, ਉਹਨਾਂ ਦੇ ਅੱਖਾਂ 'ਚ ਪਾਣੀ ਸੀ
ਕਿਉਂਕਿ ਜਦ ਤੁਸੀਂ ਸਵੇਰ ਤੋਂ ਸ਼ਾਮ ਤਾਈਂ ਤੁਸੀਂ ਜਿਹਨੂੰ ਤੁਸੀਂ ਦੱਸਦੇ ਹੋ ਭਾਈ ਹੁਣ ਮੈਂ ਤੇਰਾ ਕੁਝ ਨਹੀਂ ਕਰ ਸਕਦਾ, ਵੀ ਸ਼ਾਮ ਨੂੰ ਸੌਂਦੇ ਕਿੱਦਾਂ ਹੋਵੋਗੇ ਘਰੇ ਆ? ਬਿਲਕੁਲ, ਥੈਂਕ ਯੂ। ਬਹੁਤ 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 ਟੈਰੀਬਲ ਸੀਗੀ ਜਿਹੜੀ ਉਹਨਾਂ ਨੇ ਸਟੋਰੀਆਂ ਸੁਣਾਈਆਂ। ਚਲੋ ਪੀਅਰ ਮਤਲਬ ਆਪੋਜੀਸ਼ਨ ਲੀਡਰ ਨੇ ਵਧੀਆ ਜਵਾਬ ਦਿੱਤੇ ਸਾਰਿਆਂ ਦੇ ਕੁਐਸਚਨਾਂ ਦੇ, ਜਿਹੜੇ ਟਫ ਕੁਐਸਚਨ ਸੀ ਉਹ ਵੀ ਉਹਨੇ ਆਨਸਰ ਕੀਤੇ। ਜਿਹੜੀ ਮਿਸ ਇਨਫੋਰਮੇਸ਼ਨ ਫੈਲਾਈ ਜਾ ਰਹੀ ਆ ਵੀ ਅਬੋਰਸ਼ਨ ਵਾਲੀ, ਉਹ ਵੀ ਉਹਨੇ ਕਲੀਅਰ ਕੀਤਾ ਵੀ ਏਦਾਂ ਦਾ ਕੋਈ ਰੌਲਾ ਨਹੀਂ। ਮਤਲਬ ਹਰ ਇੱਕ ਚੀਜ਼ ਉਹਨੇ ਕਲੀਅਰ ਕੀਤੀ। ਇਟ ਵਾਸ ਗੁੱਡ, ਥੈਂਕ ਯੂ। ਵਧੀਆ ਸੀ ਮੀਟਿੰਗ, ਥੈਂਕ ਯੂ। ਇੱਕ ਰਾਊਂਡ ਟੇਬਲ ਡਿਸਕਸ਼ਨ ਸੀ ਜੀ ਪੀਅਰ ਪੋਲੀਐਵ ਉਹਨਾਂ ਦੇ ਨਾਲ, ਜਿਸ 'ਚ ਵੈਟਰਨੇਰੀਅਨ, ਡਾਕਟਰ, ਸਰਜਨ ਐਂਡੋਕਰਾਈਨੋਲੋਜਿਸਟ ਜਿਨ੍ਹਾਂ ਬਾਰੇ ਡਾਕਟਰ ਬਰਾੜ ਦੱਸ ਕੇ ਗਏ ਨੇ, ਜਿਹੜੇ ਕਹਿੰਦੇ ਵੀ 7 ਬੰਦੇ ਉਡੀਕ ਦੇ ਮਰ ਜਾਂਦੇ ਨੇ, ਕੋਈ ਸਰਜਰੀ ਨਹੀਂ ਹੁੰਦੀ, 2% ਬੰਦਿਆਂ ਨੂੰ। ਹੁਣ ਲੈ ਕੇ ਆਊਂ ਮੈਂ ਡਾਕਟਰ ਬਰਾੜ ਨੂੰ, ਮੈਂ ਤਾਂ ਸੁਣ ਕੇ ਹੈਰਾਨ ਹੋ ਗਿਆ। ਲੋਇਰਸ ਸਨ, ਯੰਗ ਫਾਰਮਰ ਸੀ, ਰਾਸਬੇਰੀ ਕੌਂਸਲ ਸੀ, ਟਰੱਕਰ ਸੀ ਵੱਡੀਆਂ ਕੰਪਨੀਆਂ ਵਾਲੇ, ਅਤੇ ਲੈਂਡ ਡਿਵੈਲਪਰ ਸੀ, ਬਹੁਤ ਟੌਪ ਨੋਚ 50 ਪ੍ਰੋਫੈਸ਼ਨਲ ਬੰਦੇ ਇਕੱਠੇ ਹੋਏ ਸੀ। ਅਤੇ ਉਹਨਾਂ ਨੇ ਸਵਾਲ ਪੁੱਛੇ, 2 ਘੰਟੇ ਪੀਅਰ ਪੋਲੀਐਵ ਨੇ ਜਵਾਬ ਦਿੱਤਾ। ਅਤੇ ਸਵਾਲ ਮੁੰਡਿਆਂ ਨੇ, ਨੌਜਵਾਨਾਂ ਨੇ, ਡਾਕਟਰਾਂ ਨੇ, ਵੈਟਰਨੇਰੀਅਨਸ ਨੇ, ਸਰਜਨਸ ਨੇ, ਨਰਸਿਸ ਨੇ, ਫਾਰਮਾਸਿਸਟ ਨੇ, ਲੋਇਰਸ ਨੇ, ਖਾਸ ਤੌਰ 'ਤੇ ਹਰਵੀਰ ਸਿੰਘ ਗਰੇਵਾਲ ਉਹਨਾਂ ਨੇ ਬਹੁਤ ਟਫ ਸਵਾਲ ਕੀਤੇ। ਬਈ ਕਿਵੇਂ LMIA ਵਿਕ ਰਹੀਆਂ ਨੇ, ਕੀ ਵਿਕ ਰਿਹਾ, ਇਮੀਗ੍ਰੇਸ਼ਨ ਸੇਲ 'ਤੇ ਆ, ਮਤਲਬ ਪੂਰੀ ਜੁਰਕੇ ਦੇ ਨਾਲ ਉਹਨਾਂ ਨੇ ਜਵਾਬ ਦਿੱਤੇ, ਅਤੇ ਜੁਰਕੇ ਨਾਲ ਹੀ ਲੋਕਾਂ ਨੇ ਪੁੱਛੇ ਪ੍ਰੋਫੈਸ਼ਨਲ ਨੇ ਸਵਾਲ। ਰਾਊਂਡ ਟੇਬਲ ਸੀ ਉਹ ਬਹੁਤ ਜ਼ਿਆਦਾ ਵਧੀਆ। ਮੈਨੀ ਢਿੱਲੋਂ ਉਹਨਾਂ ਨੇ ਔਰਗੇਨਾਈਜ਼ ਕੀਤਾ ਸੀ, ਪੁਰਾਣੇ ਕੰਜ਼ਰਵੇਟਿਵ ਨੇ, ਅਤੇ ਉਹਨਾਂ ਨੇ ਇਸ ਨੂੰ ਵਧੀਆ ਤਰੀਕੇ ਨਾਲ ਔਰਗੇਨਾਈਜ਼ ਕੀਤਾ ਸੀ। ਇੱਕ ਸੁਨੇਹਾ ਚਰਨਜੀਤ ਸਿੰਘ ਉਹਨਾਂ ਨੇ ਦਿੱਤਾ। ਉਹ ਕਹਿੰਦੇ ਯਾਰ ਇੱਕ ਬੇਨਤੀਆਂ ਕਰਿਓ, ਜਿਹੜੇ ਵਿਆਹ ਦੇ ਵਿੱਚ ਰਾਤ ਨੂੰ ਆਤਿਸ਼ਬਾਜ਼ੀਆਂ ਚਲਾਉਂਦੇ ਆ, ਸਾਨੂੰ ਸੇਵਾ ਮਿਲੀ ਹੋਈ ਆ, ਅਸੀਂ ਦਰਵੇਸ਼ ਰੱਖੇ ਹੋਏ ਨੇ ਘਰਾਂ ਦੇ ਵਿੱਚ, ਉਹ ਡਰਦੇ ਆ, ਰਾਤ ਨੂੰ ਕੰਬਦੇ ਆ, ਸਵੇਰੇ ਰੋਟੀ ਖਾਣਾ ਨਹੀਂ ਖਾਂਦੇ। ਬਈ ਬਹੁਤ ਆਤਿਸ਼ਬਾਜ਼ੀਆਂ ਤਾਂ ਮੁੜ ਕੇ ਸਾਰੀ ਜ਼ਿੰਦਗੀ ਚੱਲੀ ਜਾਣੀਆਂ ਨੇ ਵਿਆਹ ਤੋਂ ਬਾਅਦ ਵੀ, ਅਤੇ ਮਤਲਬ ਤੁਹਾਡਾ ਸ਼ੌਕ ਤਾਂ ਪੂਰਾ ਹੋ ਹੀ ਜਾਣਾ, ਬਾਅਦ 'ਚ ਵੀ ਤੁਸੀਂ ਦਿਨ ਮਨਾਈ ਜਾਣੇ ਨੇ, ਐਨਵਰਸਰੀ ਆ ਗਈ, ਜਵਾਕ ਹੋ ਜਾਣੇ ਨੇ, ਉਦੋਂ ਥੋੜ੍ਹੀਆਂ ਚਲਾ ਲਿਆ ਕਰੋ। ਅਤੇ ਇਹ ਜਿਹੜਾ ਇੱਕ ਸੁਨੇਹਾ ਆਇਆ। ਰੰਧਾਵਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਲਾਈਨ ਨੰਬਰ 1। ਸੋ ਇਹ ਤੁਹਾਡੇ ਸਵਾਲ ਸਨ ਜੀ। ਜ਼ਿਆਦਾਤਰ ਜਦ ਵੀ ਕੋਈ ਗੱਲ ਹੁੰਦੀ ਹੈ ਅਨਸਰਟਨਟੀ ਦੀ, ਬੜੀ ਅਰਾਜਕਤਾ ਦੀ ਬੜੀ ਗੱਲ ਹੁੰਦੀ ਹੈ, ਪਰ ਇਹਦੇ ਨਾਲ ਸਰਕਾਰਾਂ ਦਾ ਜਿਹੜਾ ਕੰਮ ਆ ਉਹ ਕਰੀ ਜਾਣ। ਆਪਾਂ ਜਿਹੜਾ ਹੈ ਉਹ ਬਹੁਤ ਜ਼ਰੂਰੀ ਆ ਕਿ ਅਸੀਂ ਆਪਣਾ ਜ਼ਰੂਰ ਸਿੱਧੇ ਹੋਈਏ, ਜਿੱਥੇ ਸਹੀ ਆ ਗੱਲ ਉਹਨੂੰ ਸਹੀ ਕਰੀਏ, ਜਿੱਥੇ ਆਪਾਂ ਵਧੀਆ ਸਿਟੀਜ਼ਨ ਬਣ ਕੇ ਇਸ ਦੇਸ਼ ਨੂੰ ਵਧੀਆ ਬਣਾ ਸਕਦੇ ਹਾਂ, ਵਧੀਆ ਬਣਾਉਣ ਦਾ ਯਤਨ ਕਰੀਏ, ਗਲਤ ਕੰਮ ਨਾ ਕਰੀਏ। ਗਲਤ ਕਹਿੰਦੇ ਨੇ ਉਰਦੂ ਵਾਲੇ, ਗੱਗੇ 'ਤੇ ਜ਼ੋਰ ਪਾਉਂਦੇ ਨੇ। ਅਤੇ ਸੋ ਇਹ ਕੁਛ ਕੁ ਚੀਜ਼ਾਂ ਜਿਹੜੀਆਂ ਆਪਣੇ ਹੱਥ ਨੇ, ਆਪਾਂ ਤਾਂ ਠੀਕ ਕਰੀਏ, ਬਾਕੀ ਜਿਹੜਾ ਕੁਛ ਹੋਰ ਚੱਲਦਾ ਹੋਰ ਚੱਲੀ ਜਾਵੇ। ਸਰਕਾਰਾਂ ਆਪਣੇ ਕਹੇ 'ਤੇ ਨਹੀਂ ਹਿਲਦੀਆਂ, ਜੇ ਵੱਧ ਆਪਾਂ ਜ਼ੋਰ ਪਾਵਾਂਗੇ ਹੋ ਸਕਦਾ ਹਿਲ ਵੀ ਜਾਣ। ਰੰਧਾਵਾ ਜੀ, ਤੁਹਾਨੂੰ ਮੈਂ ਹਾਕਾ ਮਾਰਦਾ ਰਿਹਾ ਜੀ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ। ਹਾਂਜੀ, ਮੇਰਾ ਕੁਐਸਚਨ ਬਸ ਇੰਨਾ ਕਿਸੇ ਵੀ ਸਾਨੂੰ ਜ਼ਿੰਮੇਵਾਰੀ ਕਿੱਥੋਂ ਕੁ ਤੱਕ ਲੈਣੀ ਚਾਹੀਦੀ ਆ? ਜਿੱਦਾਂ ਕਈ ਕੰਮ ਕਹਿੰਦੇ ਨੇ ਫਲਾਨਾ ਕੰਮ ਮੈਂ ਕਰਤਾ ਜੀ, ਐਂ ਕਰਤਾ। ਹਾਂ, ਇਹ ਸਾਨੂੰ ਜ਼ਿੰਮੇਵਾਰੀ ਕਿੱਥੋਂ ਕੁ ਤੱਕ ਲੈਣੀ ਚਾਹੀਦੀ? ਜਿੱਦਾਂ ਕਈ ਕੰਮ ਅਸੀਂ ਕਰਨੇ ਵੀ ਨਹੀਂ ਹੁੰਦੇ, ਅਸੀਂ ਉਹਦਾ ਵੀ ਕਹਿ ਦਿੰਦੇ ਵੀ ਐਂ ਕਰ ਦਿਆਂਗੇ, ਆਹ ਦੇਖ ਲਿਓ ਏਦਾਂ ਦੇ ਓਦਾਂ। ਇਹ ਜ਼ਿੰਮੇਵਾਰੀਆਂ ਨੇ ਸਾਨੂੰ ਪਿੱਛੇ 84 ਦੇ ਦੌਰ 'ਚ ਵੀ ਬੜਾ ਰਗੜਿਆ, ਤੇ ਅਸੀਂ ਹੁਣ ਵੀ ਨਹੀਂ ਸਿੱਖ ਰਹੇ ਉਦੋਂ ਤੋਂ ਜ਼ਿੰਮੇਦਾਰੀਆਂ ਅਜੇ ਵੀ ਅਸੀਂ ਲਈ ਜਾਂਦੇ। ਕਿਸੇ ਦਿਨ ਗੱਲ ਕਰਿਓ ਵੀ ਜਿੱਦਾਂ ਹੁਣ ਪੰਨੂ ਸਾਹਿਬ ਵੀ ਰੌਲਾ ਪਾਈ ਜਾਂਦੇ ਵੀ ਜੇ ਕਰ ਦਾਂਗੇ ਉਹ ਕਰ ਦਾਂਗੇ, ਕਰਨਾ ਕੁਛ ਨਹੀਂ, ਗੱਲ ਸਾਡੇ ਤੇ ਆ ਜਾਣੀ ਹੈ ਜੀ। ਖਿਆਲ ਰੱਖਣ ਦੀ ਲੋੜ ਹੈ, ਜਦ ਸਮਾਂ ਔਖਾ ਚੱਲਦਾ ਹੋਵੇ, ਕੌਮੀਅਤ ਤੌਰ 'ਤੇ ਨਿਗਾਹ ਰੱਖਣ ਦੀ ਗੱਲ ਹੈ, ਬਹੁਤ ਜ਼ਰੂਰੀ, ਕਿ ਕਿਹੜੀ ਗੱਲ ਅਸੀਂ ਕਰਨੀ ਹੈ, ਕਿੰਨੀ ਕੁ ਅਸੀਂ ਗੱਲ ਕਰਨੀ ਹੈ, ਕਿੱਥੇ ਕੁ ਤੱਕ ਸਾਡੇ ਪੈਰ ਝੱਲਣਗੇ, ਕਿੱਥੇ ਕੁ ਤੱਕ ਸਾਡੀਆਂ ਲੱਤਾਂ ਵਜ਼ਨ ਝੱਲਣਗੀਆਂ, ਓਨੀ ਕੁ ਗੱਲ। ਅਤੇ ਹਰ ਵਕਤ ਆਪਣਾ ਅਗਰੈਸ਼ਨ ਦੇ ਵਿੱਚ ਕੀਤੀਆਂ ਗੱਲਾਂ ਜਿਹੜੀਆਂ ਨੇ ਉਹਦਾ ਫਾਇਦਾ ਨਹੀਂ ਹੈ। ਇਹ ਗੱਲ ਠੀਕ ਹੈ। ਸੁਖ ਬਰਾੜ ਜੀ, ਲਾਈਨ ਨੰਬਰ 2। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਮੈਂ 2-3 ਗੱਲਾਂ ਕਰਨੀਆਂ ਚਾਹਾਂਗਾ। ਕਰੋ ਜੀ। ਇੱਕ ਤਾਂ ਜੀ ਪਹਿਲੀ ਗੱਲ ਤਾਂ ਇਹ ਹੈ ਜੀ, ਮੈਂ ਹੈਰਾਨੀ ਦੀ ਗੱਲ ਇਹ ਹੈ ਵੀ ਜਦੋਂ ਅਸੀਂ ਆਪਦੀ ਪੁਲਿਸ ਦੀ ਮੰਗ ਕਰਦੇ ਹਾਂ ਤੇ ਸਾਨੂੰ ਸਾਡੇ ਹੀ ਸਿਟੀ ਦੀ ਮੇਅਰ ਸਾਨੂੰ ਇਹ ਪਤਾ ਨਹੀਂ ਹੁਣ ਇਹਨੂੰ ਐਸਾ ਧਮਕੀ ਲਈਏ ਅਸੀਂ ਇਹਨੂੰ ਕੀ ਲਈਏ ਕਿ ਆਉਂਦੇ ਸਾਲਾਂ ਨੂੰ ਇੰਨੇ % ਤੁਹਾਡਾ ਟੈਕਸ ਵੱਧ ਜਾਊਗਾ। ਹੁਣ ਆਪਦੀ ਸੇਫਟੀ ਵਾਸਤੇ ਵੀ ਸਾਨੂੰ ਫੇਰ ਡਰਨਾ ਪੈ ਰਿਹਾ। ਦੂਜੀ ਗੱਲ ਹੈ ਜੀ ਇਮੀਗ੍ਰੇਸ਼ਨ ਦੀ ਜਿਹੜੀ ਹੈਗੀ ਹੈ ਵੀ ਹੁਣ ਮੈਂ ਪਰਸੋਂ ਚੌਥੇ ਸਰਵੇ ਭਰ ਕੇ ਹਟਿਆ ਸਿਟੀ ਦਾ 2050 ਵਿਜ਼ਨ ਆ ਉਹਨਾਂ ਦਾ ਵੀ ਅਸੀਂ ਹੋਰ ਬੱਸ ਸਟਾਪਸ ਬਣਾਉਣੀਆਂ, ਹੋਰ ਟ੍ਰਾਂਜ਼ਿਟ ਬਣਾਉਣੇ। ਮੈਨੂੰ ਨਹੀਂ ਇਹ ਸਮਝ ਆ ਰਹੀ ਵੀ 2050 ਦਾ ਤੁਹਾਡਾ ਵਿਜ਼ਨ ਆ, ਪਾਪੂਲੇਸ਼ਨ ਤਾਂ ਤੁਹਾਡੀ 2050 ਵਾਲੀ ਤਾਂ ਹੁਣ ਬਣ ਗਈ ਹੈ ਤੇ ਤੁਸੀਂ ਟੈਕਲ ਕਿਵੇਂ ਕਰੋਗੇ? ਟੈਕਲ ਅਸਲ 'ਚ ਜਦੋਂ ਇਨਫਰਾਸਟ੍ਰਕਚਰ ਦੀ ਕਮੀ ਕਰਕੇ ਤਾਂ ਸਾਰੇ ਲੋਕ ਸਿਟੀ ਇੱਕੋ 'ਚ ਹੀ ਰਹਿ ਰਹੇ ਆ, ਸਰੀ 'ਚ ਹੀ ਰਹਿ ਰਹੇ, ਮੂਵ ਹੀ ਨਹੀਂ ਹੋ ਰਹੇ। ਕੰਜੈਸ਼ਨ ਹੋ ਰਿਹਾ, ਕੰਜੈਸ਼ਨ ਤਾਂ ਹੀ ਹੋ ਰਿਹਾ ਕਿਉਂਕਿ ਸਿਟੀ ਦੇ ਵਿੱਚ ਕਨੈਕਟੀਵਿਟੀ ਹੈ ਨਹੀਂ। ਹੁਣ ਤੁਸੀਂ ਸਰੀ ਨੂੰ ਐਬਸਫੋਰਡ ਨਾਲ ਕਿਵੇਂ ਜੋੜਦੇ ਆ? ਬਸ ਇੱਕੋ ਰੋਡ ਹੀ ਆ, ਉਹ ਇੱਕੋ ਹਾਈਵੇ ਆ ਜਿਹੜਾ ਦੁਪਹਿਰ ਨੂੰ ਜਾ ਕੇ ਟ੍ਰੈਫਿਕ ਜੈਮ ਹੋ ਜਾਂਦਾ ਕਿਉਂਕਿ ਲੋਕੀ ਮੁੜਦੇ ਆ ਘਰਾਂ ਨੂੰ। ਜਦੋਂ ਤੁਹਾਡੇ ਕੋਲ ਆਲਰੇਡੀ ਰੇਲਵੇ ਲਾਈਨ ਹੈਗੀ ਆ, ਤੁਸੀਂ ਕਾਹਤੋਂ ਨਹੀਂ ਚਲਾ ਰਹੇ ਹਨਾ? ਜਦੋਂ ਤੱਕ ਤੁਹਾਡਾ ਸਕਾਈ ਟ੍ਰੇਨ ਬਣਨੀ ਹੈ ਉਹ ਤਾਂ ਪਤਾ ਨਹੀਂ ਕਦੋਂ ਬਣਨੀ ਹੈ। ਤੀਜੀ ਗੱਲ ਹੈ ਜੀ, ਮੈਂ ਇਨਫਰਾਸਟ੍ਰਕਚਰ ਦੇ ਨਾਲ ਮੈਂ ਤੀਜੀ ਗੱਲ ਇਹ ਕਰਨਾ ਚਾਹੁੰਦਾ ਵੀ ਜੇ ਇਮੀਗ੍ਰੇਸ਼ਨ ਸੱਦੀ ਸੀਗੀ ਤੇ ਉਹ ਪਾਈਪਲਾਈਨ ਦੇ ਵਿੱਚ ਸਹੀ ਨਹੀਂ ਗਈ। ਇੱਥੇ ਜਿਹੜੇ ਕਾਲਜਸ ਨੂੰ ਇਹ ਬਚਾਉਣਾ ਚਾਹੁੰਦੇ ਸੀ ਉਹ ਕਾਲਜਸ ਕੁਛ ਨਹੀਂ ਕਰਦੇਗੇ, ਬਸ ਤੁਹਾਨੂੰ ਇੰਨੇ ਕੁ ਜੋਗਾ ਬਣਾਉਂਦੇ ਕਿ ਤੁਸੀਂ PR ਲੈ ਲਓ। ਇੱਥੇ ਨਾ ਕੋਈ ਗੱਲ ਕਰਦਾ ਵੀ ਕਿਸੇ ਵੀ ਆਪਾਂ ਵੱਧ ਤੋਂ ਵੱਧ ਇੱਥੇ ਇੰਜੀਨੀਅਰ ਬਣਾਈਏ, ਜਿਹੜੇ ਸਟੂਡੈਂਟ ਉੱਥੋਂ ਆਉਂਦੇ ਆ ਵੱਧ ਤੋਂ ਵੱਧ ਟੈਕਨੀਸ਼ੀਅਨ ਬਣਨ ਤਾਂ ਕਿ ਇਸੇ ਕੰਟਰੀ ਦਾ ਭਲਾ ਹੋਵੇ। ਪਰ ਉਹਦੇ ਨਾਂ ਤੇ ਇਮੀਗ੍ਰੇਸ਼ਨ ਹੋ ਜਾਂਦੀ ਹੈ ਪਰ ਉਹ ਚੀਜ਼ਾਂ ਨਹੀਂ ਹੁੰਦੀਆਂ। ਇਮੀਗ੍ਰੇਸ਼ਨ ਮਤਲਬ ਸਿਰਫ ਹੋਰ ਕੋਈ ਰੀਜ਼ਨ ਕਰਕੇ ਹੋ ਰਹੀ ਹੈ ਪਰ ਜਦੋਂ ਉਹਨੂੰ ਪੁੱਛੀਏ ਵੀ ਇਹ ਕਾਹਤੋਂ ਹੋ ਰਹੀ ਹੈ ਫਿਰ ਉਹਨੂੰ ਇਹ ਨਾਮ ਦੇ ਦੇਣਾ ਜੀ ਇਹ ਤਾਂ ਕੰਟਰੀ ਦੀ ਪ੍ਰੋਗਰੈਸ ਹੈ, ਜਿਹੜੇ ਕੰਟਰੀ ਜਾ ਰਹੇ ਕੰਟਰੀ ਲਈ ਕੰਮ ਕਰਨਗੇ, ਕੰਟਰੀ ਨੂੰ ਅੱਗੇ ਲੈ ਕੇ ਜਾਣਗੇ। ਪਰ ਤੁਸੀਂ ਆਪ ਦੇਖੋ, ਤੁਸੀਂ ਆਪ ਇੱਕ ਇੰਜੀਨੀਅਰ ਆ, ਮੈਂ ਵੀ ਇੱਕ ਇੰਜੀਨੀਅਰ ਆ ਜਿਹੜਾ ਇਸ ਟਾਈਮ ਟਰੱਕ ਚਲਾ ਰਿਹਾ। ਸੋ ਬਿਕਾਜ਼ ਇਹ ਸਿਸਟਮ ਹੈ, ਹੁਣ ਸਿਸਟਮ ਦੇ ਅਧੀਨ ਅਸੀਂ ਕੁਛ ਕਰ ਨਹੀਂ ਸਕਦੇ ਕਿ ਰੋਟੀ ਸਾਨੂੰ ਹੁਣ ਆਏ ਆ ਵੀ ਢਿੱਡ ਤਾਂ ਕਿਵੇਂ ਪਾਲਣਾ ਹੀ ਪੈਣਾ। ਬਹੁਤ ਔਖੀ ਗੱਲ ਆ ਤੇ ਅਸਲ ਗੱਲ ਕੀਤੀ ਇੱਕ ਜਿਹੜੇ ਇੰਟਰਨੈਸ਼ਨਲ ਮੈਡੀਕਲ ਗ੍ਰੈਜੂਏਟਸ ਨੇ IMGs ਦੀ ਤਾਂ ਬਹੁਤ ਗੱਲ ਹੋ ਗਈ ਹੈ ਪਰ ਜਿਹੜੇ ਹੋਰ ਪ੍ਰੋਫੈਸ਼ਨਲ ਵੀ ਨੇ ਜਿਨ੍ਹਾਂ ਦੇ ਬਾਹਰੋਂ ਡਿਗਰੀਆਂ ਕੀਤੀਆਂ ਨੇ ਤੇ ਇੱਥੇ ਉਹਨਾਂ ਨੂੰ ਕੰਮ ਨਹੀਂ ਮਿਲੇ, ਐਸੋਸੀਏਸ਼ਨਸ ਦੀ ਸਰਟੀਫਿਕੇਸ਼ਨ ਦੇ ਚੱਕਰਾਂ 'ਚ ਫਸ ਗਏ ਆ ਕੇ, ਉਹ ਕਿੱਧਰ ਨੂੰ ਜਾਣਗੇ, ਉਹ ਕੀ ਕਰਨਗੇ? ਟਾਂਡੀ ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਠੀਕ ਹੋ? ਹਾਂਜੀ ਵਧੀਆ ਜੀ। ਹਾਂਜੀ ਔਰ ਦੇਖੋ ਜੀ ਜਿੱਦਾਂ ਨਾ ਕੱਲ ਦੀ ਗੱਲ ਆ ਜਿੱਦਾਂ ਤੁਸੀਂ ਆ ਗੱਲਾਂ ਕਰਦੇ ਆ ਉਹ ਕਹਿੰਦੇ ਆਪਣਾ ਟਰੱਕ ਪਿੱਛੇ ਠਾਲਾ ਤੇ ਮੈਂ ਟਰੱਕ ਬੈਕ ਲਾਉਣਾ ਆ। ਜਿੱਦਾਂ ਵੀ ਆਪਣਾ ਕੰਮ ਕੱਢਣਾ ਵੀ ਮੈਂ ਕਿਹਾ ਵੀ ਜਿਹੜਾ ਆ ਲੱਗਾ ਆ ਟਰੱਕ ਜਿਹੜਾ ਅਸੀਂ ਲਾ ਆ ਇਹ ਨਹੀਂ ਆਪਾਂ ਬੈਕ ਪਹਿਲਾਂ ਕਰੀਏ। ਕਹਿੰਦਾ ਨਹੀਂ ਸਾਨੂੰ ਕਾਹਲੀ ਆ ਬਈ ਅਸੀਂ ਜਿੱਦਾਂ ਮੈਂ ਕਿਹਾ ਵੀ ਜਦ ਆਪਾਂ ਲਵਾ ਦਿੰਨੇ ਤੁਹਾਡਾ ਪਰ ਥੈਂਕ ਯੂ ਕਰਕੇ ਜਾਣਾ ਵੀ ਕੱਟਿਆ ਸੀਗਾ ਥੋੜਾ ਜਿਹਾ ਤੇ ਉਹ ਕਹਿੰਦਾ ਵੀ ਆਪਾਂ ਨਾ ਜਿੱਦਾਂ ਗੱਲ ਮੈਂ ਕਿਹਾ ਵੀ ਤੁਸੀਂ ਤਾਂ ਧੰਨਵਾਦ ਵੀ ਨਹੀਂ ਕਰਕੇ ਜਾਣਾ, ਤੁਸੀਂ ਉੱਥੇ ਤੁਰ ਜਾਣਾ ਦੇ ਦੇਣਾ, ਚੱਲ ਬਈ ਸਾਡਾ ਕੰਮ ਬਣ ਗਿਆ, ਇਹ ਆਪੇ ਧੱਕੇ ਖਾਂਦੇ ਰਹਿਣਗੇ, ਆਪੇ ਬੈਕ ਲਾਉਂਦੇ ਰਹਿਣਗੇ। ਉਹ ਕਹਿੰਦਾ ਫੇਰ ਨਾ ਉਹਦਾ ਆਪਾਂ ਕਰ ਦਿੱਤਾ ਪਿਛਾ ਨੂੰ। ਉਹ ਫਿਰ ਸਰਦਾਰ ਸੀਗਾ ਤੇ ਉਹਦਾ ਥੈਂਕ ਯੂ ਆ ਵੀ ਉਹਨੇ ਥੈਂਕ ਯੂ ਆਣ ਕੇ ਕੀਤਾ ਫਿਰ ਬਈ ਹਾਂ ਬਈ ਤੂੰ ਏਦਾਂ ਗੱਲ ਕਹੀ ਸੀਗੀ। ਮੈਂ ਕਿਹਾ ਬਈ ਆਪਾਂ ਜੇ ਸਾਰੇ ਏਦਾਂ ਹੀ ਕਰਨ ਲੱਗ ਪਏ ਫਿਰ ਤਾਂ ਬਸ ਹਨਾ ਥੈਂਕ ਯੂ ਕਰਨਾ ਜ਼ਰੂਰੀ ਹੈ। ਬਾਕੀ ਗੱਲ ਇਹ ਆ ਬਈ ਆ ਜਿਹੜੀ ਜੇ ਤਾਂ ਲੋਕ ਹੁਣੇ ਹੀ ਚੱਲ ਜਾਣਗੇ ਤੇ ਚੰਗੇ ਰਹਿਣਗੇ। ਆ ਜਿਹੜਾ ਨਾ ਜਿਹੜੀ ਆਹ ਯੰਗ ਜਿੱਦਾਂ ਆਪਾਂ ਮੀਟ ਨਹੀਂ ਨਾ ਖਾਂਦੇ ਹੁੰਦੇ ਸੀਗੇ ਉੱਥੇ ਵੀ ਦੀਵਾਲੀ ਦੁਸਹਿਰੇ ਤੇ ਖਾਂਦੇ ਹੁੰਦੇ ਸੀ, ਇੱਥੇ ਵੀ ਉਹੀ ਹਿਸਾਬ ਹੋ ਜਾਣਾ ਵੀ ਜਿੱਦਾਂ ਬਈ ਮੈਕਡੋਨਲਡ ਵਗੈਰਾ ਤਾਂ ਅਮੀਰਾਂ ਦਾ ਹੀ ਖਾਣਾ ਹੋਊਗਾ, ਵੀ ਕੰਟੱਕੀ ਚਿਕਨ ਉਹਦੇ ਵੱਲ ਨੂੰ ਦੇਖਣਾ ਵੀ ਨਹੀਂ ਆਪਾਂ ਲੋਕ ਦੇਖਣੋਂ ਵੀ ਹਟ ਗਏ ਹੁਣ ਕਿਉਂਕਿ $50-60 ਲੱਗ ਜਾਂਦੇ ਆ ਜੇ ਤੁਸੀਂ ਫੈਮਿਲੀ ਲਈ ਖਾਣਾ ਲਿਆਉਣਾ। ਕਹਿੰਦਾ ਇੱਕ ਦਿਨ ਵੀਡੀਓ ਪਾਈ ਸੀ ਬੀਅਰ ਖੋਲੀ ਹੋਈ ਸੀ ਨਾਲ ਮੈਕਡੋਨਲਡ ਕਹਿੰਦਾ ਵੀ ਆਹ ਪਿਆ ਮੇਰੀ ਬੀਅਰ, ਆਹ ਪਿਆ ਮੇਰਾ ਮੈਕਡੋਨਲਡ ਨਾਲ, ਉਹ ਵੀ ਦਿਖਾਇਆ ਸੀ ਆਪਾਂ ਇੱਕ ਵਾਰ ਹਨਾ। ਹਾਂਜੀ ਉਹ ਵੀ ਦਿਖਾਇਆ ਸੀ। ਮੈਂ ਤਾਂ ਨਵਿਆਂ ਨੂੰ ਕਹਿੰਦਾ ਵੀ ਇਹ ਜੇ ਹੁਣ ਚੱਲ ਜਾਣਗੇ ਤਾਂ ਵਧੀਆ ਆ, ਇਹ 5-7 ਸਾਲਾਂ ਨੂੰ ਵੀ ਤਾਂ ਜਾਣਾ ਹੀ ਆ ਵੀ ਹੁਣ ਇਹਨਾਂ ਨੇ ਜਗਾੜ ਉੱਥੇ ਵੀ ਖਰਾਬ ਕਰ ਲੈਣਾ। ਤਾਂ ਮੈਂ ਕਹਿੰਦਾ ਵੀ ਚੱਲ ਜਾਣ
ਓਕੇ ਨਹੀਂ ਭੇਜਣੇ ਨਹੀਂ ਆਪਾਂ ਬੀਅਰ ਪੀ ਕੇ ਟਾਂਡੀਓ ਨਹੀਂ ਕਹਿੰਦੇ ਆ ਬੀਅਰ ਆ ਮਕਡਾਨਾ ਪਿਆ ਨਾਲ ਲਓ ਜੀ ਵਪਾਰਕ ਸੰਦੇਸ਼ਾਂ ਤੋਂ ਬਾਅਦ ਪੀਅਰ ਪੋਲੀਐਵ ਦੇ ਨਾਲ ਕਰਦੇ ਹਾਂ ਗੱਲ ਜਿਸ ਤਰ੍ਹਾਂ ਪਹਿਲਾਂ ਦੱਸਿਆ ਸੀ ਕਿ ਕੰਜ਼ਰਵੇਟਿਵ ਪਾਰਟੀ ਕੈਨੇਡਾ ਦੇ ਲੀਡਰ ਤੇ ਲੀਡਰ ਆਫ ਅਫੀਸ਼ੀਅਲ ਆਪੋਜੀਸ਼ਨ ਆਨਰੇਬਲ ਪੀਅਰ ਪੋਲੀਐਵ ਜਿਵੇਂ ਅੱਗੇ ਵੀ ਆਉਂਦੇ ਨੇ ਅੱਜ ਗੱਲਬਾਤ ਕਰਨ ਲਈ ਆਏ ਨੇ ਆਈ ਐਮ ਸੋ ਡਿਲਾਈਟਡ ਐਂਡ ਆਨਰਡ ਟੂ ਹੈਵ ਮਿਸਟਰ Polyev in studio, and we have a special guest today in studio. Mrs. Polyev, Anada Polyev, is also in studio, so she can have a taste how the ethnic media is working, what are the open line talk show. It is a hot seat. It's not simple. So that's why she's sitting along, and we will start conversation with Pierre. Pierre, welcome to show again. Thank you. Thanks, Harjit. Great to be with you. How is the trip going so far from South Okanagan to BC? And I saw you today morning at a grocery store. What were the concerns there? They're the same everywhere, Harjit. After 8 years of Trudeau, life costs more. Work doesn't pay. Housing costs have doubled. Crime, chaos, drugs and disorder are common in our street. And Trudeau divides us to distract from this terrible record that he has caused. But the good news is, Harjit, it wasn't like this in Canada before Trudeau, and it won't be like this after he's gone. We're going to turn the hurt that Trudeau has caused to the hope that Canadians need. And that's the message I've been bringing to British Columbians over the last several days. A few days earlier, I saw a video on Bloomberg, and there was economists were sitting. They were saying the inflation in Canada is not real inflation; it's the mortgage payments, and raising interest rates. It doesn't help for the inflation. What did you say on that latest increase in interest? Well, it's interesting. The best summary I've heard from anyone is the former Liberal finance minister John Manley, who said that Justin Trudeau is pressing his foot on the inflationary gas pedal with all of his spending, while the Bank of Canada is pressing its foot on the brakes with higher interest rates. So you have the same government simultaneously pushing interest rates higher and inflation higher. Here's my common sense plan. We need to cap government spending with a law requiring Ottawa find $1 of savings for every new dollar of spending, because all that spending drives up the cost. Second, I'm going to axe the carbon tax. As you know, Trudeau and the NDP have brought in a carbon tax. In British Columbia, it's one of the highest in the country, but Trudeau wants to force BC to raise that tax to 61 cents a litre. Think of our truckers, how they'll have to pay. Think of our seniors, all the increases in food prices, because when you tax the farmer who makes the food and the trucker who ships the food, you tax everyone who buys the food. I'll axe the tax to bring home lower prices. That's my common sense plan to get costs down and interest rates low. Once in month, in Friday, I just allocated 1 hour to all my listeners, whatever they want to say. Because there are some talk shows they couldn't get time to get on air. Yes. Today I have about 30 calls. Most of them are accusing Jagmeet Singh for getting downside or downward of Canada, and they are planning to demonstrate on his constituency office. Yes. And our own people. Rajveer Singh was the first caller. He wanted to organize a demonstration. Yes. So how he is responsible, or how he can bring down this government? Is there any public can do? Yes, keep the pressure on. Jagmeet Singh is keeping Trudeau in power. They have a costly coalition that are making things more expensive for Canadians. Jagmeet Singh has voted for Justin Trudeau's carbon tax on your gas, heat, and groceries. Jagmeet Singh has voted for higher income tax on your paycheck. Jagmeet Singh has voted for the policies that have doubled housing costs, doubled the rent, doubled the mortgage payments, doubled the down payment you need.
That's 8 years of Trudeau, but Trudeau could not have done all this damage without the help of Jagmeet Singh. So keep the pressure on him to end the coalition and let Canadians elect a new common sense conservative government that will bring home lower prices and affordable homes. Last night's round table, the doctor, that surgeon, yes, once he said that the people are dying without surgery. And other day I met my friend from old time when we were driving taxi. He went for glaucoma surgery without anesthesia. Without anesthesia. If he have to wait for anesthesiologist, he have to wait 6 months more. Literally cut on an eye and surgery. And once he was telling me outside of gym, I was just shivering. I was feeling that pain. How we can fix this health care crisis? What you have in your mind? Incredible how badly healthcare has gotten after 8 years of Trudeau. Yesterday, you introduced me to a surgeon oncologist, yes, a cancer surgeon, yes, really. And he said that only 2% of his patients are getting treated in the acceptable time frame. That in the last month alone, 6 of his patients have died before even getting a chance to see him for one appointment. Another 6 have died before the first surgery. Yes. And in 10 cases, he did the operation, opened them up, and found that the cancer had spread so far because of the long wait time that he just sewed them back up and didn't bother proceeding with the procedure. Yes. He said it was just too late. And so people are dying because our health care is not fast enough. So the solution is to remove the government gatekeepers that prevent doctors from getting into the system. We have 20,000 immigrant doctors and 32,000 immigrant nurses banned from working in our hospitals, not because they're unqualified, but because there's no direct way for them to test their qualifications. Now, what I'm proposing is that we bring in a Blue Seal exam that vigorous, high standards that would allow immigrant professionals to take a test, prove they are qualified, and get to work. They have this in the States. In Canada, 11% of Filipino nurses are allowed to work. In the States, they can take an internationally recognized nursing exam and get to work in a few weeks. Why don't we have that in Canada? A Blue Seal exam to prove qualifications, and if you pass, you get that seal, you could work anywhere in Canada. That would free up thousands of doctors and nurses. I want to remove the gatekeeping and the red tape within the system that prevents our doctors and nurses from doing more work. Most of them are spending hours filling out paperwork that could be done by administrators. We could allow our nurse practitioners to do more of the jobs of prescribing and treating our patients, and leave the doctors to do only the things that they are uniquely qualified to do. By removing all that waste and administration, we could speed up and deliver faster, better service for our patients. Further to this question, IMG and other professionals, lawyers, going to Australia, going to New Zealand for the degrees. They are taxpayers. Yes. They put their half of money for infrastructure of this country, living here from 30, 40 years. Yes. And their dear ones, loved ones, going away at 22, 23 years teenage, staying there 4 years and spending $400,000 on a degree. If you have 2 kids, you need $800,000. Once they are coming back, they can't fit in. They end up south. So, to fix this education crisis, what do you have in mind? A couple of things. One, we need to make Canada a more attractive place. Our taxes are so high that a lot of people, they graduate and they say, forget it, I'm going to go somewhere else. They can go to the States, to Ireland, to Australia, New Zealand, and they pay a lot less tax. If we have high income tax, our greatest minds are going to want to leave to go and enjoy more of their paycheck in other countries. So I want to bring home our people by reducing income tax to make success pay again. Secondly, we need our universities need to deliver more for less. They're bloating themselves up with back office bureaucracy instead of frontline cutting edge education. So we need to take the money from the back office to the front line. Common sense. Farmers, young farmers, there was last night, and
I was shocked when they called open line. We are raspberry, blueberry capital of Canada, the Abbotsford, Fraser Valley. Once we got this season, they get berry from Peru, which is coming here, and they are selling their berry for $1 a pound. Cost it about $50, $60 to get in the market. So how we can stop this importing the berry? Well, because in Peru they are doing all year long, but we have 3-month season. We can stop on that time. They can't import berry in Canada. No, I understand, and it's very uncompetitive. We also need to have more grocery chain competition so that the farmer gets more and the consumer pays less. We need to remove the carbon tax on our farmers. When you tax the fuel of our farmers and the fuel of our truckers who ship the food, you tax the food. And the farmers in Peru and other places don't pay the carbon tax. I have a tomato farm in my riding where they pay carbon tax on the CO2 released into the greenhouse, even though it goes into the plant life. It doesn't go into the atmosphere. So why are they paying a tax on that? And that makes the Manotick tomato, the Canadian tomato, more expensive in Canada than the Mexican tomato. Let's get rid of all these taxes and bring home lower food prices. And in Surrey, we did talk other time of killing off our president of our temple, Sikh temple, right in the premises. Yes. This is sad story in city. There is a shooting after assassins get away. They will burn the car in 5 blocks away. That is the set protocol. And every day there is shooting, a killing. They get away in the car. That is stolen car. And they get away and burn that car. There's no DNA. They can't find anyone. And crime is skyrocketing. Yes. Here. And you were telling story of Pentington other day, the lone wolf, and how that community is so threatened. Yeah. So about the crime, what do you want to say? Well, after 8 years of Trudeau, crime, chaos, drugs, and disorder reign in our streets. We've had a 32% increase in violent crime, 92% increase in gangland killings. In Vancouver, because of the catch and release bail system that Trudeau and the NDP have brought in, the same 40 violent offenders were arrested 6,000 times. 6,000 times. 6,000 arrests for 40 people. That's 150 arrests per person per year. This is a decision by Trudeau to let these criminals out again and again. I'm going to bring jail, not bail. Jail, not bail for repeat violent offenders. So I'll pass a law that says if someone has been convicted multiple times for violent crimes and they're newly arrested, they will be denied bail. They will stay behind bars until their trial and sentence are complete. If you just took 40 of those 40 criminals off the street, you'd have 6,000 fewer crimes. So let's put them back behind bars where they belong and keep our communities safe. On foreign affairs, on foreign policies all over the world, and NATO lately they have a meeting, and Wall Street Journal. Yes. They put an editorial. They said, "Hey, put Trudeau on that junior table." This is insult for our nation. Just like when she met with him and she just cornered our president. In order to get our name on international stage and get the respect as we had previous, what do you have in mind? It is what an embarrassment that Trudeau has. He's made our country into a laughing stock. He's not respected in the world. He's weakened our military, and that has left us disrespected by our allies. To think that there are credible commentators suggesting that Canada should not be at the G7. That shows how much influence we have lost after 8 years of Justin Trudeau. We need to rebuild our armed forces. Stop giving Canadian tax dollars to foreign dictatorships. Bring our money home to reinvest it in our Coast Guard, our Air Force, our Army, and our Navy. That will allow us to bolster our own defenses, prepare for natural disasters, or God forbid, any kind of military conflict, and it will also give us more influence and power in the world. In other words, let's bring it home.
foreign interference. Yes. CSIS and government, they are playing just like good cop, bad cop. There, CSIS is fingering to the minister saying to CSIS. And we had very bad experience in 1985 when Air India bombing happened. CSIS deleted the tapes, and it is on the record. So our spy agency, we have only one. As we have only one, I always laugh about our Trans-Canada. We have only one highway in country. And how to fix this CSIS and government dramas? They are intervening each other. They are blaming each other, and to stop foreign interference. Well, CSIS is very. Excuse me, I've got a cough. CSIS is very worried about the fact that Trudeau has allowed interference by Beijing in our democracy. Beijing interfered twice in two separate elections to help Trudeau win. They gave $140,000 to the Trudeau Foundation. This is the same foundation whose donors pay for Justin Trudeau's vacations. And yet, despite knowing about all of this interference, our Prime Minister has done nothing. So I'm calling for a full public inquiry into foreign state interference, particularly from Beijing, a foreign agent registry that would require anyone who's paid by a foreign dictatorship to influence our politics to be exposed. So we all know who they are, and they no longer can operate in the shadows. These are among the ideas we have to bring home control of our democracy back into the hands of Canadians. About infrastructure. Yes. Our long-haul truckers, they are complaining on the show that they don't have rest areas. They have only single-lane highways, and there was very bad accident a few days earlier in Manitoba. 16 senior citizens have died because it was not proper control. And there's some negligence also of a driver. For our aged infrastructure, you have something that you wanted to tell our truckers? They are our lifeline. Yes, absolutely. Listen, there's no question the governments are spending more than ever on what they call infrastructure, but the problem is that this money is being gobbled up by bureaucracy. Billions and billions and billions of new infrastructure dollars, they just go into paying for more bureaucracy. Our bureaucracy has grown by 40% under Trudeau in 8 years. More bureaucrats, poorer roads and worse transportation. I'm going to take the money from back office bureaucracy to frontline infrastructure where the rubber meets the road. We're going to build more economic infrastructure. That includes highways, bridges, rail links, and connections to our ports so that we can turn those dollars into powerful paychecks for our people. Suggestion from callers that tell Mr. Pierre to meet oftenly community at grassroots level and round table, meet and greet and get back before you get in. That's what they said. Before you get in the office and serve as a Prime Minister, before that, get each and every Canadian's concerns and get in the community. Well, that's what we were doing yesterday. You were kind enough to arrange a meeting with doctors from the South Asian community. And I understand we're going to be meeting with some of the truck drivers as well. So they are going to have a chance to thank me for fighting for them to keep their trucks after Trudeau was trying to take away their trucks by banning any 12-year-old vehicle from the Port of Vancouver. We're not going to let that happen. We're going to keep defending our truck drivers. Thank you so much again. That's what we have today. And I was very blessed to have my lovely wife Anna here. Do you want to give them a nice greeting, Anna? Sure. Yeah, come on over. Come on. Send. Here we got Anna Polyev. Well, thank you. It's been a great experience to be with my husband. And we've been, as you know, he's from Western Canada. So we've been sharing a lot of good childhood memories. And he was telling me what it was growing up like in Alberta, vacationing here in BC. And I share with him what it was like growing up as an immigrant, in Quebec. So
Here we go. It's been a pleasure to be here with you. Thank you so much. Thank you so much. And now you see him how hard it is to be in community and running again, one to another meetings. And once he get back from this leg, he's so tired. Now you are noticing him. He's already tired. It's teamwork. We're going strong. Yes. We're going to go get some coffee and re-energize. Yes. Thank you so much. Excellent. Again. Thank you for Great to be with you, Harjit. Thank Thanks you. for having us on the show. Thank you so Let's much. bring it home. You're always accessible. And Mr. Polyev, ਉਹਨਾਂ ਨਾਲ ਗੱਲਬਾਤ ਕਰ ਰਹੇ ਸੀ ਐਨਾ ਪੋਲੀਐਵ, ਉਹਨਾਂ ਦੇ ਮਿਸੇਜ ਨਾਲ ਸਨ। ਵੈਨਜ਼ੂਏਲਾ ਤੋਂ ਇੱਕ ਪਰਿਵਾਰ ਆਉਂਦਾ ਰਿਫਿਊਜੀ ਫੈਮਿਲੀ, ਉਹਦੇ ਵਿੱਚੋਂ ਐਨਾ ਵੱਡੇ ਹੋਏ। ਤੇ ਜਿਸ ਤਰ੍ਹਾਂ ਮਿਸਟਰ ਪੋਲੀਐਵ 16 ਸਾਲ ਦੀ ਅਨਵੈਡਡ ਮਦਰ ਦੇ ਤੋਂ ਪੈਦਾ ਹੋ ਕੇ ਦੇਖੋ ਅੱਜ ਲੁੱਕ ਵੇਅਰ ਹੀ ਇਜ਼ ਹੈਡਿੰਗ ਟੂ। ਜਦ ਤੁਸੀਂ ਮਿਹਨਤ ਕਰਦੇ ਹੋ, ਯੂ ਆਰ ਵਰਕਿੰਗ ਹਾਰਡ ਐਂਡ ਯੂ ਹੈਵ ਸਮਥਿੰਗ ਟੂ ਅਚੀਵ, ਦੈਟ ਇਜ਼ ਅਚੀਵੇਬਲ। ਮਿਸਟਰ ਪੋਲੀਐਵ ਗੱਲਬਾਤ ਪੀਅਰ ਪੋਲੀਐਵ ਨਾਲ ਗੱਲਬਾਤ ਤੁਸੀਂ ਸੁਣ ਰਹੇ ਸੀ ਜੀ। ਥੋੜ੍ਹਾ ਜਿਹਾ ਮਿਜ਼ਾਜ ਉਹਨਾਂ ਦਾ ਢਿੱਲਾ ਸੀ। ਕਈ ਵਾਰ ਠੰਡ ਲੱਗ ਜਾਂਦੀ ਹੈ ਕਿ ਕੋਟਨੀ ਦੇ ਵਿੱਚ ਅਤੇ ਟ੍ਰੇਲ ਦੇ ਏਰੀਆ ਅਤੇ ਡਰਾਈਵਿੰਗ ਫਲਾਈਂਗ। ਸਵਾਲ ਤੁਹਾਡੇ ਲੈਣੇ ਸੀ ਪਰ ਉਹਨਾਂ ਨੇ ਵਾਅਦਾ ਕੀਤਾ, ਕਹਿੰਦੇ ਨੈਕਸਟ ਟਾਈਮ ਮੈਂ ਜ਼ਰੂਰ ਉਸ ਤਰ੍ਹਾਂ ਹੀ ਕਿਤੇ ਜਦ ਵੀ ਸਮਰ ਹੈ ਇੱਕ ਦਿਨ ਫੇਰ ਲੈ ਆਵਾਂਗੇ। 15-20 ਦਿਨ ਤਾਂ ਤੁਹਾਡੇ ਸਵਾਲਾਂ ਲਈ ਅੱਧਾ ਘੰਟਾ ਕੱਢਾਂਗੇ, ਜਿਹੜਾ ਕੁਛ ਮਰਜ਼ੀ ਪੁੱਛ ਲਿਓ। ਸੋ ਅੱਜ ਉਹਨਾਂ ਨੇ ਥੋੜ੍ਹੀ ਜਿਹੀ ਬੇਨਤੀ ਕੀਤੀ ਸੀ, ਹੀ ਵਾਜ਼ ਨਾਟ ਫੀਲਿੰਗ ਵੈਲ, ਸੋ ਉਹਦੇ ਕਰਕੇ। ਤੇ ਰੱਬ ਰਾਖਾ ਸੋਮਵਾਰ ਨੂੰ ਆਉਣੇ ਆ ਮੁੜ ਕੇ।